ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। आठ धाम को शिपरो होयो लाखीना। आठ धाम को शिपरो होयो लाखीना। ए बिद सुन के जाट रो, सुन के जाट रो उठ भगती लगा। उठ भगती लगा मिले पर तक गोसाइया तन्ना वड पागा। मिले पर तक गोसाइया तन्ना वड पागा। ये बिद सुन के जाट रो, ये बिद सुन के जाट रो, ये बिद सुन के जाट रो उठ भगती लगा। उठ भगती लगा मिले पर तक गोसाइया तन्ना वड पागा। मिले पर तक गोसाइया तन्ना वड पागा। बुन न तन न त्याग के प्रीत चरण कबीरा। बुन न तन न त्याग के प्रीत चरण कबीरा। नीच कुला जो लाहरा पयो गुणी गहीरा। नीच कुला जो लाहरा पयो गुणी गहीरा। ए बिद सुन के जाट रो, ये बिद सुन के जाट रो, ये बिद सुन के जाट रो उठ भगती लगा। उठ भगती लगा मिले पर तक गोसाइया तन्ना वड पागा। मिले पर तक गोसाइया तन्ना वड पागा। रविदास टवंता टोर नीत तिन ते आगी माया। रविदास रविदास
ਰਵਿਦਾਸ ਟਵੰਤਾ ਟੋਰ ਨੀਤ, ਤਿਨ ਤਿਆਗੀ ਮਾਇਆ। ਰਵਿਦਾਸ ਟਵੰਤਾ ਰਵਿਦਾਸ ਟਵੰਤਾ ਟੋਰ ਨੀਤ, ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ, ਦਰਸ਼ਨ ਪਾਇਆ। ਰਵਿਦਾਸ ਟਵੰਤਾ ਟੋਰ ਨੀਤ, ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ, ਹਰ ਦਰਸ਼ਨ ਪਾਇਆ। ਇਹ ਬਿਦ ਸੁਣ ਕੇ ਜਾਟ ਰੋ, ਇਹ ਬਿਦ ਸੁਣ ਕੇ ਜਾਟ ਰੋ, ਇਹ ਬਿਦ ਸੁਣ ਕੇ ਜਾਟ ਰੋ। ਉਠ ਭਗਤੀ ਲਾਗਾ, ਉਠ ਭਗਤੀ ਲਾਗਾ। ਮਿਲੇ ਪਰਤਖ ਗੁਸਾਈਆਂ, ਤਨਾ ਵਡ ਭਾਗਾ। ਮਿਲੇ ਪਰਤਖ ਗੁਸਾਈਆਂ, ਤਨਾ ਵਡ ਭਾਗਾ। ਇਹ ਬਿਦ ਸੁਣ ਕੇ ਜਾਟ ਰੋ, ਇਹ ਬਿਦ ਸੁਣ ਕੇ ਜਾਟ ਰੋ। ਉਠ ਭਗਤੀ ਲਗਾ, ਉਠ ਭਗਤੀ ਲਗਾ। ਮਿਲੇ ਪਰਤਖ ਗੁਸਾਈਆਂ, ਤਨਾ ਵਡ ਭਾਗਾ। ਮਿਲੇ ਪਰਤਖ ਗੁਸਾਈਆਂ, ਤਨਾ ਵਡ ਭਾਗਾ। ਸੈਨਾਈ ਬੁੱਧਕਾਰੀਆ, ਉਹ ਘਰ ਘਰ ਸੁਣਿਆ। ਸੈਨਾਈ ਬੁੱਧਕਾਰੀਆ, ਉਹ ਘਰ ਘਰ ਸੁਣਿਆ। ਹਿਰਦੈ ਵਸਿਆ ਪਾਰ ਬ੍ਰਹਮ, ਭਗਤਾਂ ਮੈਂ ਗਣਿਆ। ਹਿਰਦੈ ਵਸਿਆ ਪਾਰ ਬ੍ਰਹਮ, ਭਗਤਾਂ ਮੈਂ ਗਣਿਆ। ਇਹ ਬਿਦ ਸੁਣ ਕੇ ਜਾਟ ਰੋ, ਇਹ ਬਿਦ ਸੁਣ ਕੇ ਜਾਟ ਰੋ, ਇਹ ਬਿਦ ਸੁਣ ਕੇ ਜਾਟ ਰੋ। ਉਠ ਭਗਤੀ ਲਾਗਾ, ਲਾਗਾ। ਉਠ ਭਗਤੀ ਲਾਗਾ। ਮਿਲੇ ਪਰਤਖ ਗੁਸਾਈਆਂ, ਤਨਾ ਵਡ ਭਾਗਾ। ਮਿਲੇ ਪਰਤਖ ਗੁਸਾਈਆਂ, ਤਨਾ ਵਡ ਭਾਗਾ। ਇਹ ਬਿਦ ਸੁਣ ਕੇ ਜਾਟ ਰੋ, ਇਹ ਬਿਦ ਸੁਣ ਕੇ ਜਾਟ ਰੋ, ਇਹ ਬਿਦ ਸੁਣ ਕੇ ਜਾਟ ਰੋ। ਉਠ ਭਗਤੀ ਲਾਗਾ, ਲਾਗਾ। ਉਠ ਭਗਤੀ ਲਾਗਾ। ਮਿਲੇ ਪਰਤਖ ਗੁਸਾਈਆਂ, ਤਨਾ ਵਡ ਭਾਗਾ। ਮਿਲੇ ਪਰਤਖ ਗੁਸਾਈਆਂ,
ਧੰਨਾ ਵਡ ਭਾਗਾ। ਮਿਲੇ ਪ੍ਰਤੱਖ ਗੋਸਾਈਆਂ ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਡ ਦਾਮ ਕੋ ਸ਼ਿਪਰੋ ਹੋਇਓ ਲਖੀਣਾ, ਹੋਇਓ ਲਖੀਣਾ। ਮੁਨਨਾ ਤਰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾਂ ਜੋ ਲਾਹਰਾ ਪਇਓ ਗੁਣੀ ਗਹੀਰਾ, ਧੰਨਾ ਵਡ ਭਾਗਾ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੇ, ਮਾਥੇ ਛਤਰ ਧਰੇ। ਜਾ ਕੀ ਸ਼ੋਤ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਠਰੇ, ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂੰ ਤੇ ਨਾ ਡਰੇ। ਨਾਮਦੇਵ ਕਬੀਰ ਤੇ ਲੋਚਨ, ਸਦਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਜੇ ਸੰਤੋ, ਹਰ ਜੀਉ ਤੇ ਸਭੈ ਸਰੇ, ਹਰ ਜੀਉ ਤੇ ਸਭੈ ਸਰੇ, ਹਰ ਜੀਉ ਤੇ ਸਭੈ ਸਰੇ, ਧੰਨਾ ਵਡ ਭਾਗਾ। ਜਿਨੈ ਤੋਹੇ ਧਿਆਇਓ ਤਿਨੈ ਪੂਰਨ ਪ੍ਰਤਾਪ ਪਾਇਓ, ਸਰਬ ਧਨ ਧਾਮ ਫਲ ਫੂਲ ਸੋ ਫਲਤ ਹੈ, ਧੰਨਾ ਵਡ ਭਾਗਾ। ਇਹ ਬਿਦ ਸੁਣ ਕੇ ਜਾਟ ਰੋ, ਇਹ ਬਿਦ ਸੁਣ ਕੇ ਜਾਟ ਰੋ, ਇਹ ਬਿਦ ਸੁਣ ਕੇ ਜਾਟ ਰੋ, ਉਠ ਭਗਤੀ ਲਾਗਾ ਲਾਗਾ, ਉਠ ਭਗਤੀ ਲਾਗਾ। ਮਿਲੇ ਪਰਤਾਕ ਗੋਸਾਈਆਂ, ਧੰਨਾ ਵਡ ਭਾਗਾ। ਮਿਲੇ ਪਰਤਾਕ ਗੋਸਾਈਆਂ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ। ਮਿਲੇ ਪਰਤਾਕ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ। ਮਿਲੇ ਪਰਤਾਖ ਗੋਸਾਈਆਂ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ। ਵਾਹਿਗੁਰੂ। ਇੰਨੀ ਹਾਜ਼ਰੀ ਪ੍ਰਵਾਨ ਕਰਨੀ ਭੁੱਲਾਂ ਚੁੱਕਾਂ ਦੀ ਖਿਮਾ ਜੀ। ਅਗਲਾ ਜੋ ਵੀ ਪ੍ਰੋਗਰਾਮ ਹੈ ਉਹ ਗੁਰੂ ਸਵਾਰੇ ਸੈਕਟਰੀ ਸਾਹਿਬਾਨ ਆਪ ਜੀ ਨੂੰ ਸਰਵਣ ਕਰਾਉਂਦੇ ਆ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਹਜ਼ੂਰੀ ਰਾਗੀ ਭਾਈ ਬਲਵਿੰਦਰ ਸਿੰਘ ਲੋਪੋਕੇ ਵਾਲੇ, ਜਿਨ੍ਹਾਂ ਨੇ ਕਿ ਰਸ ਪਿੰਨਾ ਕੀਰਤਨ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਹੁਣ ਆਪਣੇ ਪਾਸ ਹਜ਼ੂਰੀ ਰਾਗੀ ਭਾਈ ਬਲਵਿੰਦਰ ਸਿੰਘ
ਭਾਈ ਗੁਰਕੀਰਤ ਸਿੰਘ ਜੀ, ਉਹ ਹੁਣ 7:30 ਵਜੇ ਤੱਕ ਕੀਰਤਨ ਹਾਜ਼ਰੀ ਭਰਨਗੇ। ਅਤੇ ਉਹਨਾਂ ਤੋਂ ਬਾਅਦ ਭਾਈ ਹਰਪਾਲ ਸਿੰਘ ਜੀ ਸਿੰਘ ਸਾਹਿਬ 8:15 ਤੱਕ, ਅਤੇ ਭਾਈ ਮਹਿਲ ਸਿੰਘ ਜੀ 9 ਵਜੇ ਤੱਕ ਵਿਚਰਵਾਰਾਂ ਨਾਲ ਨਿਹਾਲ ਕਰਨਗੇ। ਆਪਣੇ 27ਵਾਂ ਵਿਸਾਖੀ ਨਗਰ ਕੀਰਤਨ ਆਪਾਂ ਮਨਾ ਰਹੇ ਹਾਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਰਾਤ ਦਿਨ ਇੱਕ ਕਰਕੇ ਸੇਵਾ ਕਰ ਰਹੇ ਆ। ਅਤੇ ਆਪਣੇ ਅੰਮ੍ਰਿਤ ਸੰਚਾਰ ਜਿਹੜਾ 18 ਅਪ੍ਰੈਲ ਨੂੰ ਹੋ ਰਿਹਾ, ਅਤੇ ਕਕਾਰ ਜਿਹੜੇ ਆ 15, 16, 17 ਨੂੰ ਦਿੱਤੇ ਜਾਣਗੇ। ਔਰ ਲੰਗਰ ਵਿੱਚ ਕਿਹੋ ਦੀ ਲੋੜ ਆ, ਜਿਹਨਾਂ ਸੰਗਤਾਂ ਨੇ ਵੀ ਸੇਵਾ ਕਰ ਸਕਦੇ ਆ ਦੇਸੀ ਘੀ ਤਾਂ ਉਹ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਆਦਿ ਗੁਰ ਏ ਨਮਹਿ ਜੁਗਾਦ ਗੁਰ ਏ ਨਮਹਿ ਸਤਿਗੁਰ ਏ ਨਮਹਿ ਸ੍ਰੀ ਗੁਰਦੇਵ ਏ ਨਮਹਿ ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ ਤੂੰ ਸਾਹਿਬ ਗੁਣੀ ਨਿਦਾਨਾ ਤੁਮਰੀ ਮਹਿਮਾ ਬਰਨ ਨਾ ਸਾਕੂੰ ਤੂੰ
ठाकुर ऊच भगवाना। तुम्हारी शरण तुम्हारी आशा, तुम ही सजन सुहेले। राखो राखन हार दयाला, नानक करके गोले। निमाणियों के मान निताणियों के ताण, न्योटियों की ओर आसरियों का आसरा। गुरु गरीब निवाज गरीब निवाज गरीब निवाज। जागत जोत जपै निस्बासर, जागत जोत जपै निस्बासर। जागत जोत जपै निस्बासर, जागत जोत जपै निस्बासर। एक बिना मन नैक न आनै, एक बिना मन नैक न आनै। जागत जोत जपै निस्बासर, जागत जोत जपै निस्बासर। एक बिना मन नैक न आनै, एक बिना मन नैक न आनै। एक बिना मन नैक न आनै। जागत जोत जपै निस्बासर, जागत जोत जपै। पूरन प्रेम परतीत सजै, पूरन प्रेम परतीत सजै। व्रत गोर मड़ी मठ फूल न मानै। गोर मड़ी मठ फूल न मानै। जागत जोत जपै निस्बासर, जागत जोत जपै निस्बासर। एक बिना मन नैक न आनै, एक बिना मन नैक न मानै। जागत जोत जपै निस्बासर, जागत जोत जपै। तीर्थ दान दया तप संजम, तीर्थ दान तीर्थ दान। दया तप संजम,
ਦਇਆ ਦਪ ਸੰਜਮ ਤੀਰਥ ਦਾਨ ਦਇਆ ਤਪ ਸੰਜਮ ਏਕ ਬਿਨਾ ਨਹਿ ਏਕ ਪਛਾਨੈ ਏਕ ਬਿਨਾ ਨਹਿ ਏਕ ਪਛਾਨੈ ਜਾਗਤ ਜੋਤ ਜਪੈ ਨਿਸਬਾਸਰ ਜਾਗਤ ਜੋਤ ਜਪੈ ਨਿਸਬਾਸਰ ਏਕ ਬਿਨਾ ਮਨ ਨੈਕ ਨ ਆਨੈ ਏਕ ਬਿਨਾ ਮਨ ਨੈਕ ਨਾਨੈ ਜਾਗਤ ਜੋਤ ਜਪੈ ਨਿਸਬਾਸਰ ਜਾਗਤ ਜੋਤ ਜਪੈ ਨਿਸਬਾਸਰ ਪੂਰਨ ਜੋਤ ਜਗੈ ਘਟ ਮੈਂ ਪੂਰਨ ਜੋਤ ਜਗੈ ਘਟ ਮੈਂ ਪੂਰਨ ਜੋਤ ਜਗੈ ਪੂਰਨ ਜੋਤ ਜਗੈ ਘਟ ਮੈਂ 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 ਤਬ ਖਾਲਸ ਤਾਹਿ ਨੇ ਖਾਲਸ ਜਾਣੈ ਤਬ ਖਾਲਸ ਤਾਹਿ ਨੇ ਖਾਲਸ ਜਾਣੈ ਜਾਗਤ ਜੋਤ ਜਪੈ ਨਿਸਬਾਸਰ ਜਾਗਤ ਜੋਤ ਜਪੈ ਨਿਸਬਾਸਰ ਏਕ ਬਿਨਾ ਮਨ ਨੈਕ ਨ ਆਨੈ ਏਕ ਬਿਨਾ ਮਨ ਨੈਕ ਨ ਆਨੈ ਜਾਗਤ ਜੋਤ ਜਪੈ ਨਿਸਬਾਸਰ ਜਾਗਤ ਜੋਤ ਜਪੈ ਜਾਗਤ ਜੋਤ ਜਪੈ ਜਾਗਤ ਜੋਤ ਜਪੈ ਨਿਸਬਾਸਰ ਹਮ ਧਨਵੰਤ ਪਾਗਠ ਸਚ ਨਾਏ ਹਮ ਧਨਵੰਤ ਹਮ ਧਨਵੰਤ ਪਾਗਠ ਸਚ ਨਾਏ ਹਮ ਧਨਵੰਤ ਪਾਗਠ ਸਚ ਨਾਏ
ਹਰ ਗੁਣ ਗਾਵੇ, ਹਰ ਗੁਣ ਗਾਵੇ, ਸਹਿਜ ਸੁਪਾਏ, ਅਨ ਤਨਵੰਤ ਪਾਗਠ ਸਚ ਨਾਏ, ਹਮ ਤਨਵੰਤ ਪਾਗਠ ਸਚ ਨਾਏ, ਹਰ ਗੁਣ ਗਾਵੇ, ਹਰ ਗੁਣ ਗਾਵੇ, ਸਹਿਜ ਸੁਪਾਏ, ਹਮ ਤਨਵੰਤ ਪਾਗਠ ਸਚ ਨਾਏ, ਹਮ ਤਨਵੰਤ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ, ਤਾਂ ਮੇਰੇ ਮਨ ਭਇਆ ਨਿਧਾਨਾ, ਤਾਂ ਮੇਰੇ ਮਨ, ਤਾਂ ਮੇਰੇ ਮਨ ਭਇਆ ਨਿਧਾਨਾ, ਹਮ ਤਨਵੰਤ ਪਾਗਠ ਸਚ ਨਾਏ, ਹਮ ਤਨਵੰਤ ਪਾਗਠ ਸਚ ਨਾਏ, ਹਰ ਗੁਣ ਗਾਵੇ, ਹਮ ਗੁਣ ਗਾਵੇ, ਸਹਿਜ ਸੁਪਾਏ, ਹਮ ਤਨਵੰਤ ਪਾਗਠ ਸਚ ਨਾਏ, ਹਮ ਤਨਵੰਤ। रतन लाल जाका कछु न मोल, रतन लाल, रतन लाल, जाका कछु न मोल, जाका कछु न मोल, रतन लाल जाका कछु न मोल, भरे भंडार अखूट अतोल, भरे भंडार, भरे भंडार
ਅਖੂਟ ਅਤੋਲ ਹਮ ਧਨਵੰਤ ਪਾਗਠ ਸਚ ਨਾਏ ਹਮ ਧਨਵੰਤ ਪਾਗਠ ਸਚ ਨਾਏ ਹਰ ਗੁਣ ਗਾਵੇ ਹਰ ਗੁਣ ਗਾਵੇ ਸਹਿਜ ਸੁਪਾਏ ਹਮ ਧਨਵੰਤ ਪਾਗਠ ਸਚ ਨਾਏ ਹਮ ਧਨਵੰਤ ਖਾਵੇ ਖਰਚੇ ਰਲ ਮਿਲ ਪਾਈ ਖਾਵੇ ਖਰਚੇ ਰਲ ਮਿਲ ਪਾਈ ਟੋਟ ਨ ਆਵੇ ਵਧ ਦੋ ਜਾਈ ਟੋਟ ਨ ਆਵੇ ਟੋਟ ਨ ਆਵੇ ਵਧ ਦੋ ਜਾਈ ਹਮ ਧਨਵੰਤ ਪਾਗਠ ਸਚ ਨਾਏ ਹਮ ਧਨਵੰਤ ਪਾਗਠ ਸਚ ਨਾਏ ਹਰ ਗੁਣ ਗਾਵੇ ਹਰ ਗੁਣ ਗਾਵੇ ਸਹਿਜ ਸੁਪਾਏ ਹਮ ਧਨਵੰਤ ਪਾਗਠ ਸਚ ਨਾਏ ਹਮ ਧਨਵੰਤ ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ ਸੋ ਏਤ ਖਜ਼ਾਨੇ ਲੈ ਆਰ ਲਾਏ ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ ਲੇਖ ਲਿਖਾਏ ਲੇਖ ਲਿਖਾਏ ਕਹੋ ਨਾਨਕ ਕਹੋ ਨਾਨਕ ਕਹੋ ਨਾਨਕ ਨਾਨਕ ਜਿਸ ਮਸਤਕ ਲੇਖ ਲਿਖਾਏ ਜਿਸ ਮਸਤਕ ਲੇਖ ਲਿਖਾ ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ ਸੋ ਏਤ ਖਜ਼ਾਨੇ ਲੈ ਆਰ ਲਾਏ ਸੋ ਏਤ ਖਜ਼ਾਨੇ ਸੋ ਏਤ ਖਜ਼ਾਨੇ ਲੈ ਆਰ ਲਾਏ ਹਮ
ਹਮ ਧਨਵੰਤ ਭਗਤ ਸਚ ਨਾਏ, ਹਮ ਧਨਵੰਤ ਭਗਤ ਸਚ ਨਾਏ। ਹਰ ਗੁਣ ਗਾਵੇ, ਹਰ ਗੁਣ ਗਾਵੇ ਸਹਿਜ ਸੁਭਾਏ, ਹਮ ਧਨਵੰਤ ਭਗਤ ਸਚ ਨਾਏ, ਹਮ ਧਨਵੰਤ ਭਗਤ ਸਚ ਨਾਏ, ਹਮ ਧਨਵੰਤ। ਪਿਉ ਦਾ ਦੇਖਾ ਖੋਲ ਡਿਠਾ ਖਜ਼ਾਨਾ, ਪਿਉ ਦਾ ਦੇਖਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਦਾਨ, ਤਾਂ ਮੇਰੇ ਮਨ ਭਇਆ ਨਿਧਾਨ, ਤਾਂ ਮੇਰੇ ਮਨ, ਤਾਂ ਮੇਰੇ ਮਨ ਭਇਆ ਨਿਦਾਨ, ਹਮ ਧਨਵੰਤ ਭਗਤ ਸਚ ਨਾਏ, ਹਮ ਧਨਵੰਤ ਭਗਤ ਸਚ ਨਾਏ, ਹਮ ਧਨਵੰਤ, ਹਮ ਧਨਵੰਤ, ਹਮ ਧਨਵੰਤ। ਇੱਕ ਵਾਰੀ ਸਾਰੇ ਮਿਲ ਕੇ ਪੜੋ ਜੀ, ਸਭ ਦੀ ਰਸਨਾ ਪਵਿੱਤਰ ਹੋਵੇ। ਹਮ ਧਨਵੰਤ ਭਗਤ ਸਚ ਨਾਏ, ਪੜੋ ਹਮ ਧਨਵੰਤ ਭਗਤ ਸਚ ਨਾਏ। ਹਰ ਗੁਣ ਗਾਵੇ, ਹਰ ਗੁਣ ਗਾਵੇ ਸਹਿਜ ਸੁਭਾਏ, ਹਮ ਧਨਵੰਤ ਭਗਤ ਸਚ ਨਾਏ, ਹਮ ਧਨਵੰਤ। ਧਨਵੰਤ ਨਾਮ ਕੇ ਵਣਜਾਰੇ, ਧਨਵੰਤ ਨਾਮ ਕੇ ਵਣਜਾਰੇ, ਧਨਵੰਤ ਨਾਮ ਕੇ ਵਣਜਾਰੇ, ਵਣਜਾਰੇ ਧਨਵੰਤ ਨਾਮ ਕੇ ਵਣਜਾਰੇ। ਸਾਂਝੀ ਕਰੋ ਨਾਮ ਧਨ ਖਾਟੋ, ਸਾਂਝੀ ਕਰੋ ਨਾਮ ਧਨ ਖਾਟੋ, ਗੁਰ ਕਾ ਸ਼ਬਦ ਵਿਚਾਰੇ, ਗੁਰ ਕਾ ਸ਼ਬਦ ਵਿਚਾਰੇ, ਵਿਚਾਰੇ ਧਨਵੰਤ ਨਾਮ ਕੇ ਵਣਜਾਰੇ, ਵਣਜਾਰੇ ਧਨਵੰਤ
ਨਾਮ ਕੇ ਵਣਜਾਰੇ ਸਾਂਝੀ ਕਰੋ ਨਾਮ ਤਨ ਖਾਟੋ ਸਾਂਝੀ ਕਰੋ ਨਾਮ ਤਨ ਖਾਟੋ ਗੁਰ ਕਾ ਸ਼ਬਦ ਵਿਚਾਰੇ ਗੁਰ ਕਾ ਸ਼ਬਦ ਵਿਚਾਰੇ ਵਿਚਾਰੇ ਧਨਵੰਤ ਨਾਮ ਕੇ ਵਣਜਾਰੇ ਵਣਜਾਰੇ ਧਨਵੰਤ ਨਾਮ ਕੇ ਵਣਜਾਰੇ ਛੋਡੋ ਕਪਟ ਹੋਏ ਨਿਰਵੈਰਾ ਛੋਡੋ ਕਪਟ ਹੋਏ ਨਿਰਵੈਰਾ ਛੋਡੋ ਕਪਟ ਹੋਏ ਨਿਰਵੈਰਾ ਛੋਡੋ ਕਪਟ ਹੋਏ ਨਿਰਵੈਰਾ ਸੋ ਪ੍ਰਭ ਸੰਗ ਨਿਹਾਰੇ ਸੋ ਪ੍ਰਭ ਸੰਗ ਨਿਹਾਰੇ ਛੋਡੋ ਕਪਟ ਹੋਏ ਨਿਰਵੈਰਾ ਛੋਡੋ ਕਪਟ ਹੋਏ ਨਿਰਵੈਰਾ ਸੋ ਪ੍ਰਭ ਸੰਗ ਨਿਹਾਰੇ ਸੋ ਪ੍ਰਭ ਸੰਗ ਨਿਹਾਰੇ ਸਚ ਤਨ ਵਣਜੋ ਸਚ ਤਨ ਸਣਚੋ ਸਚ ਤਨ ਵਣਜੋ ਸਚ ਤਨ ਸੰਚੋ ਕਬਹੁ ਨਾ ਆਵੋ ਹਾਰੇ ਕਬਹੁ ਨਾ ਆਵੋ ਹਾਰੇ ਵਣਜਾਰੇ ਧਨਵੰਤ ਨਾਮ ਕੇ ਵਣਜਾਰੇ ਵਣਜਾਰੇ ਧਨਵੰਤ ਨਾਮ ਕੇ ਵਣਜਾਰੇ ਸਾਂਝੀ ਕਰੋ ਨਾਮ ਤਨ ਖਾਟੋ ਸਾਂਝੀ ਕਰੋ ਨਾਮ ਤਨ ਖਾਟੋ ਗੁਰ ਕਾ ਸ਼ਬਦ ਵਿਚਾਰੇ ਗੁਰ ਕਾ ਸ਼ਬਦ ਵਿਚਾਰੇ ਵਿਚਾਰੇ ਧਨਵੰਤ ਨਾਮ ਕੇ ਵਣਜਾਰੇ ਵਣਜਾਰੇ ਧਨਵੰਤ ਨਾਮ ਕੇ ਵਣਜਾਰੇ ਖਾਤ ਖਰਚਤ ਕੇਛ ਨਿਖੁੱਟਤ ਨਾਹੀ ਖਾਤ ਖਰਚਤ ਕੇਛ ਨਿਖੁੱਟਤ ਨਾਹੀ ਅਗਣਤ ਪਰੇ ਭੰਡਾਰੇ ਅਗਨਿਤ
ਪੰਡਾਰੇ ਅਗਨਿਤ ਭਰੇ ਪੰਡਾਰੇ ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਅਗਣਤ ਭਰੇ ਭੰਡਾਰੇ, ਅਗਣਤ ਭਰੇ ਭੰਡਾਰੇ। ਕਹੋ ਨਾਨਕ ਸੋਭਾ ਸੰਗ ਜਾਵੋ, ਕਹੋ ਨਾਨਕ ਸੋਭਾ ਸੰਗ ਜਾਵੋ, ਪਾਰ ਬ੍ਰਹਮ ਕੈ ਦੁਆਰੇ, ਪਾਰ ਬ੍ਰਹਮ ਕੈ ਦੁਆਰੇ। ਧਨਵੰਤ ਨਾਮ ਕੇ ਵਣਜਾਰੇ, ਵਣਜਾਰੇ ਧਨਵੰਤ ਨਾਮ ਕੇ ਵਣਜਾਰੇ, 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 ਨਾਮ ਕੇ ਵਣਜਾਰੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ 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 ਜਪ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ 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 ਜਪ ਵਾਹਿਗੁਰੂ, ਵਾਹਿਗੁਰੂ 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 ਜਪ ਲਓ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ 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 ਜਪ ਲਓ ਵਾਹਿਗੁਰੂ ਵਾਹਿਗੁਰੂ। ਸਾਰੇ ਮਿਲ ਕੇ ਪੜੋ ਜੀ। ਧਨਵੰਤ ਨਾਮ ਕੇ ਵਣਜਾਰੇ, ਧਨਵੰਤ ਸਾਂਝੀ ਕਰੋ ਨਾਮ ਤਨ ਖਾਟੋ, ਸਾਂਝੀ ਕਰੋ ਨਾਮ ਤਨ ਖਾਟੋ, ਗੁਰ ਕਾ ਸ਼ਬਦ ਵਿਚਾਰੇ, ਗੁਰ ਕਾ ਸ਼ਬਦ ਵਿਚਾਰ ਧਨਵੰਤ ਨਾਮ ਕੇ ਵਣਜਾਰੇ, ਵਣਜਾਰੇ ਧਨਵੰਤ ਨਾਮ ਕੇ ਵਣਜਾਰੇ। ਫਰੀਦਾ ਤਿਨਾ ਮੁਖ ਡਰਾਵਣੇ,
ਜਿਨਾ ਵਿਸਾਰਿਓਨ ਨਾਉ, ਐਥੈ ਦੁਖ ਕਣੇਰਿਆ, ਅੱਗੇ ਠਾਉਰ ਨਾ ਠਾਓ, ਅੱਗੇ ਠੌਰ ਨਾ ਠਾਓ। ਜੋ ਨ ਭਜੰਤੇ ਨਾਰਾਇਣਾ, ਜੋ ਨ ਭਜੰਤੇ ਨਾਰਾਇਣਾ, ਜੋ ਨ ਭਜੰਤੇ ਨਾਰਾਇਣਾ, ਤਿਨਕਾ ਮੈਂ ਨਾ ਕਰੂੰ, ਮੈਂ ਨਾ ਕਰੂੰ, ਤਿਨਕਾ ਮੈਂ ਨਾ ਕਰੂੰ ਦਰਸ਼ਨਾ। ਜੋ ਨ ਭਜੰਤੇ ਨਾਰਾਇਣਾ, ਜੋ ਨ ਭਜੰਤੇ ਨਾਰਾਇਣਾ, ਤਿਨਕਾ ਮੈਂ ਨਾ ਕਰੂੰ, ਮੈਂ ਨਾ ਕਰੂੰ, ਤਿਨਕਾ ਮੈਂ ਨਾ ਕਰੂੰ ਦਰਸ਼ਨਾ। ਜੋ ਨ ਭਜੰਤੇ ਨਾਰਾਇਣਾ, ਜੋ ਨ ਭਜੰਤੇ ਨਾਰਾਇਣਾ। ਪਰ ਧਨ ਪਰ ਦਾਰਾ ਪਰ ਹਰੀ, ਹਾਂ ਪਰ ਧਨ ਪਰ ਦਾਰਾ ਪਰ ਹਰੀ। ਤਾਕੈ ਨਿਕਟ ਵਸੈ ਨਰ ਹਰੀ, ਤਾਕੈ ਨਿਕਟ ਵਸੈ ਨਰ ਹਰੀ। ਜੋ ਨ ਭਜੰਤੇ ਨਾਰਾਇਣਾ, ਜੋ ਨ ਭਜੰਤੇ ਨਾਰਾਇਣਾ, ਤਿਨਕਾ ਮੈਂ ਨਾ ਕਰੂੰ, ਮੈਂ ਨਾ ਕਰੂੰ, ਤਿਨਕਾ ਮੈਂ ਨਾ ਕਰੂੰ ਦਰਸ਼ਨਾ। ਜੋ ਨ ਭਜੰਤੇ ਨਾਰਾਇਣਾ, ਜੋ ਨ ਭਜੰਤੇ ਨਾਰਾਇਣਾ। जिन कै पीतर है अंतरा, जिन कै पीतर है अंतरा। जिन कै पीतर जिनके भीतर है अंतरा, हाँ जिनके भीतर है अंतरा। जिनके पीतर है अंतरा, जिनके पीतर है अंतरा। जैसे पास तैसे ओए नरा, जैसे पास तैसे ओए नरा। जो न भजन्ते नारायणा, जो न भजन्ते नारायणा। तिनका मैं न करूं, मैं ना करूं, तिनका मैं ना करूं दर्शना।
ਜੋ ਨ ਭਜੰਤੇ ਨਾਰਾਇਣਾ ਜੋ ਨ ਭਜੰਤੇ ਨਾਰਾਇਣਾ ਪਰਣਵਤ ਨਾਮ ਦਿਓ ਨਾ ਕੈ ਬਿਨਾ ਪਰਣਵਤ ਨਾਮ ਦਿਓ ਨਾ ਕੈ ਬਿਨਾ ਨਾਸ ਹੈ 32 ਸੁਲੱਖਣਾ ਨਾਸ ਹੈ 32 ਸੁਲੱਖਣਾ ਜੋ ਨ ਭਜੰਤੇ ਨਾਰਾਇਣਾ ਜੋ ਨ ਭਜੰਤੇ ਨਾਰਾਇਣਾ ਤਿਨਕਾ ਮੈਂ ਨਾ ਕਰੂੰ ਮੈਂ ਨਾ ਕਰੂੰ ਤਿਨਕਾ ਮੈਂ ਨਾ ਕਰੂੰ ਦਰਸ਼ਨਾ ਜੋ ਨ ਭਜੰਤੇ ਨਾਰਾਇਣਾ ਜੋ ਨ ਭਜੰਤੇ ਨਾਰਾਇਣਾ ਤਿਨਕਾ ਮੈਂ ਨਾ ਕਰੂੰ ਮੈਂ ਨਾ ਕਰੂੰ ਤਿਨਕਾ ਮੈਂ ਨਾ ਕਰੂੰ ਦਰਸ਼ਨਾ ਜੋ ਨ ਭਜੰਤੇ ਨਾਰਾਇਣਾ ਜੋ ਨ ਭਜੰਤੇ ਨਾਰਾਇਣਾ ਤਿਨਕਾ ਮੈਂ ਨਾ ਕਰੂੰ ਦਰਸ਼ਨਾ ਤਿਨਕਾ ਮੈਂ ਨਾ ਕਰੂੰ ਦਰਸ਼ਨਾ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਏ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ ਜੋ ਨ ਭਜੰਤੇ ਨਾਰਾਇਣਾ ਤਿਨਕਾ ਮੈਂ ਨਾ ਕਰੂੰ ਦਰਸ਼ਨਾ ਜੋ ਬਨ ਜਾਂਦੇ ਨਾ ਡਰਾਂ ਜੇ ਸਹਿ ਪ੍ਰੀਤ ਨ ਜਾਏ ਫਰੀਦਾ ਕੀਤੀ ਜੋ ਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ ਸੁੱਕ ਗਏ ਕੁਮਲਾਏ ਜੋ ਨ ਭਜੰਤੇ ਨਾਰਾਇਣਾ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ ਜਿਤ ਤਨ ਬਿਰਹੁ ਨ ਉਪਜੈ ਸੋ ਤਨ ਜਾਣ ਮਸਾਣ ਸੋ ਤਨ ਜਾਣ ਮਸਾਣ ਜੋ ਨ ਭਜੰਤੇ ਨਾਰਾਇਣਾ ਦਿਲੋਂ ਮੁਹੱਬਤ ਜਿਨ ਸੇ ਸੱਚਿਆ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ ਰਤੇ ਇਸ਼ਕ ਖੁਦਾਏ ਰੰਗ ਦਿਦਾਰ ਕੇ ਵਿਸਰਿਆ ਜਿਨਾ ਨਾਮ ਤੇ ਪੋਏ ਭਾਰਤੀਏ ਵਿਸਰਿਆ ਜਿਨਾ ਨਾਮ ਤੇ ਪੋਏ ਭਾਰਤੀਏ ਜੋ ਨ ਭਜੰਤੇ ਨਾਰਾਇਣਾ ਜੋ ਨ ਭਜੰਤੇ ਨਾਰਾਇਣਾ ਤਿਨਕਾ ਮੈਂ ਨਾ ਕਰੂੰ ਮੈਂ ਨਾ ਕਰੂੰ ਤਿਨਕਾ ਮੈਂ ਨਾ ਕਰੂੰ ਦਰਸ਼ਨਾ ਜੋ ਨ ਭਜੰਤੇ ਨਾਰਾਇਣਾ ਜੋ ਨ ਭਜੰਤੇ ਨਾਰਾਇਣਾ ਜੋ ਨ ਭਜੰਤੇ ਨਾਰਾਇਣਾ ਵਾਹਿਗੁਰੂ। ਇੱਕ ਵਾਰੀ ਸਾਰੀਆਂ ਸੰਗਤਾਂ ਕਿਰਪਾ ਕਰੋ ਜੀ, ਸਾਰੇ ਮਿਲ ਕੇ ਪੜੋ ਜੀ। ਫਿਰ ਦਾਸਾਂ ਦੇ ਸਮੇਂ ਦੀ ਸਮਾਪਤੀ ਜੀਓ। ਜੋ ਨ ਭਜੰਤੇ ਨਾਰਾਇਣਾ ਪੜੋ, ਜੋ ਨ ਭਜੰਤੇ ਤਿਨਕਾ ਮੈਂ ਨਾ ਕਰੂੰ ਮੈਂ ਨਾ ਕਰੂੰ ਤਿਨਕਾ ਮੈਂ ਨਾ ਕਰੂੰ ਦਰਸ਼ਨਾ
ਜੋ ਨ ਭਜੰਤੇ ਨਾਰਾਇਣਾ ਜੋ ਨ ਭਜੰਤੇ ਨਾਰਾਇਣਾ। ਅਸੀਂ ਗੁਰਾਂ ਦੇ ਦਰਸ਼ਨ ਕਰਦੇ ਹਾਂ ਤੇ ਸਤਿਗੁਰੂ ਸਾਡੇ ਦਰਸ਼ਨ ਕਰਦੇ ਨੇ, ਪਰ ਸਾਰਿਆਂ ਦੇ ਨਹੀਂ ਕਰਦੇ ਮਹਾਰਾਜ ਦਰਸ਼ਨ। ਕਿਹਨਾਂ ਦੇ ਨਹੀਂ ਕਰਦੇ? ਪਾਤਸ਼ਾਹ ਕਹਿੰਦੇ ਜਿਹੜੇ ਆਪਣੇ ਘਰ ਵੀ ਨਹੀਂ ਜਪਦੇ ਵਾਹਿਗੁਰੂ ਦਾ ਨਾਮ, ਇੱਥੇ ਆ ਜਾਂਦੇ ਨੇ ਜ਼ਰੂਰ। ਭਾਈ ਘਰ ਵੀ ਅੰਮ੍ਰਿਤ ਵੇਲਾ ਨਿਤਨੇਮ, ਜੇ ਤੁਸੀਂ ਘਰ ਜਪ ਕੇ ਆਓਗੇ ਗੁਰਦੁਆਰੇ ਵੀ ਮੈਂ ਤੁਹਾਡੇ ਦਰਸ਼ਨ ਕਰਾਂਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਤਨੀ ਕੁ ਹਾਜ਼ਰੀ ਮਨਜ਼ੂਰ ਕਰਨਾ ਜੀ। ਹੋਈਆਂ ਬੇਅੰਤ ਭੁੱਲਾਂ ਗਲਤੀਆਂ ਖਿਮਾ ਕਰਨੀਆਂ ਜੀ। ਕੋਟਾਨ ਕੋਟ ਸ਼ੁਕਰਾਨਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਕਿਰਪਾ ਕਰਕੇ ਆਪ ਸੰਗਤਾਂ ਦੇ ਦਰਸ਼ਨ ਬਖਸ਼ੇ ਹਨ। ਸਾਰਿਆਂ ਸੰਗਤਾਂ ਦਾ ਧੰਨਵਾਦ। ਬੜੇ ਅਦਬ ਨਾਲ ਬਾਣੀ ਸਰਵਣ ਕੀਤੀ, ਨਾਲ ਨਾਲ ਬਾਣੀ ਨੂੰ ਗਾ ਕੇ ਸਮੇਂ ਨੂੰ ਹੋਰ ਵੀ ਸੋਭਨੀਕ ਬਣਾਇਆ। ਗਾਵਿਆ ਸੁਣਿਆ ਮਾਰਿਆ ਥਾਂ ਪਾਵੇ। ਸਾਰਿਆਂ ਦੀ ਹਾਜ਼ਰੀ ਮਾਰੇ ਲੇਖੇ ਲਾਣ ਜਿਓ। ਗੁਰੂ ਕੀ ਬਾਣੀ ਦਾ ਸਤਿਕਾਰ ਕਰਦੇ ਆਪ ਸੰਗਤਾਂ ਵੱਲੋਂ ਬੇਅੰਤ ਕੀਰਤਨ ਭੇਟ ਮਾਇਆ ਅਰਦਾਸ ਹੋਈ। ਸਤਿਗੁਰੂ ਨਾਮ ਆਪ ਜਾਣਦੇ ਹਨ। ਸਭ ਨੂੰ ਚੜ੍ਹਦੀ ਕਲਾ ਖਜ਼ਾਨੇ ਭਰਪੂਰ ਸਿੱਖਣ ਬਖਸ਼ਿਸ਼ ਕਰਨ ਜੀ। ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਜਦੋਂ ਸਹਾਈ ਹੁੰਦਾ ਹੈ ਫਿਰ ਕੀਰਤਨ ਤੇ ਕਥਾ ਦਾ ਆਨੰਦ ਪਾਤਸ਼ਾਹ ਆਪਣੇ ਸਿੱਖ ਨੂੰ ਬਖਸ਼ਿਸ਼ ਕਰਦਾ ਹੈ। ਭਾਈ ਜਿੱਥੇ ਤੁਸੀਂ ਕੀਰਤਨ ਸੁਣਿਆ ਉੱਥੇ ਹੁਣ ਕਥਾ ਵਿਚਾਰਾਂ, ਵਡਮੁੱਲੀਆਂ ਵਿਚਾਰਾਂ ਸੁਣਾਉਣ ਲਈ ਪਹੁੰਚੇ ਹਨ ਸਨਮਾਨਯੋਗ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਤੋਂ। ਉਹਨਾਂ ਦਾ ਸਮਾਂ ਸੈਕਟਰੀ ਸਾਹਿਬ ਜੀ ਅਨਾਉਂਸ ਕਰਨਗੇ। ਆਓ ਇੱਕੋ ਵਾਰੀ ਗੱਜ ਕੇ ਫਤਿਹ ਬੁਲਾਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀਆਂ ਬਹੁਤ ਬਹੁਤ ਹਜ਼ੂਰੀ ਰਾਗੀ ਭਾਈ ਗੁਰਕੀਰਤ ਸਿੰਘ ਹੋਣਾ ਦੇ, ਜਿਨ੍ਹਾਂ ਨੇ ਕਿ ਰਸਪਿੰਨਾ ਕੀਰਤਨ ਸੁਣਾ ਕੇ ਸਾਰੀਆਂ ਸੰਗਤਾਂ ਨੂੰ ਨਿਹਾਲ ਕੀਤਾ। ਹੁਣ ਮੈਂ ਬੇਨਤੀ ਕਰੂੰਗਾ ਸਿੰਘ ਸਾਹਿਬ ਭਾਈ ਹਰਪਾਲ ਸਿੰਘ ਜੀ 8:15 ਵਜੇ ਤੱਕ ਉਹ ਕਥਾ ਨਾਲ ਹਾਜ਼ਰੀ ਭਰਨਗੇ। ਉਹਨਾਂ ਤੋਂ ਬਾਅਦ ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ ਕਵੀਸ਼ਰ, ਉਹ 9 ਵਜੇ ਤੱਕ ਹਾਜ਼ਰੀ ਭਰਨਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਇੱਕ ਥੋੜ੍ਹੇ ਦਿਨ ਹੀ ਪ੍ਰੋਗਰਾਮ ਚੱਲਣਾ, ਕਿਉਂਕਿ ਆਪਾਂ ਨੂੰ ਬਾਅਦ 'ਚ ਮਹਿਸੂਸ ਹੋਣਾ ਕਿ ਹੁਣ ਕੋਈ ਪ੍ਰੋਗਰਾਮ ਹੀ ਨਹੀਂ ਹੋ ਰਿਹਾ, ਅਤੇ ਇੰਨਾ ਕੁ ਦਿਨ ਆਪਾਂ ਲਾਹਾ ਲੈਣਾ। ਇਹ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਪਰਉਪਕਾਰ ਆ ਕਿ ਆਪਾਂ ਅੰਮ੍ਰਿਤ ਸੰਚਾਰ ਲਈ ਇਹ ਦਿਨ ਚੁਣਦੇ ਹਾਂ ਕਿ ਕੋਈ ਵੀ ਗੁਰੂ ਪਿਆਰਾ ਗੁਰੂ ਦੇ ਲੜ ਲੱਗੇ ਅਤੇ ਉਹ ਆਪਣੀ ਜ਼ਿੰਦਗੀ ਸਫਲ ਕਰੇ ਅਤੇ ਗੁਰੂ ਘਰ ਦੀਆਂ ਰੌਣਕਾਂ ਨੂੰ ਵੀ ਵਧਾਵੇ। ਹੁਣ ਮੈਂ ਬੇਨਤੀ ਕਰੂੰਗਾ ਗਿਆਨੀ ਹਰਪਾਲ ਸਿੰਘ ਹੋਣਾ ਨੂੰ 8:15 ਵਜੇ ਤੱਕ ਕਥਾ ਨਾਲ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਵਿਸਰ ਨਾਹੀਂ ਦਾਤਾਰ, ਵਿਸਰ ਨਾਹੀਂ ਦਾਤਾਰ, ਵਿਸਰ ਵਿਸਰ ਨਾਹੀਂ ਦਾਤਾਰ, ਵਿਸਰ ਨਾਹੀਂ ਦਾਤਾਰ। ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ, ਆਪਣਾ ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ, ਗੁਣ
ਨਾਨਕ ਚਾਓ ਇਹੋ, ਨਾਨਕ ਚਾਓ ਇਹੋ, ਨਾਨਕ ਵਿਸਰ ਨਾਹੀਂ ਦਾਤਾਰ, ਵਿਸਰ ਨਾਹੀਂ ਦਾਤਾਰ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਆਦਰਯੋਗ ਹਜ਼ੂਰੀ ਕੀਰਤਨੀਏ ਬੜੇ ਪ੍ਰੇਮ ਵਿੱਚ ਗੁਰੂ ਦਾ ਸੁਨੇਹਾ ਸਾਨੂੰ ਦੇ ਰਹੇ ਸੀ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਨਾਮ ਵਿਸਰ ਜਾਂਦਾ ਹੈ ਉਹ ਚੱਲਦੀਆਂ ਫਿਰਦੀਆਂ ਲਾਸ਼ਾਂ ਬਣ ਜਾਂਦੇ ਆ, ਉਹ ਮੁਰਦਾ ਹੁੰਦੇ ਆ। ਔਰ ਇਹ ਬਚਨ ਸੁਣਦਿਆਂ ਸੁਣਦਿਆਂ ਰੂਹ ਕੰਬ ਰਹੀ ਸੀ ਕਿ ਅਸੀਂ ਮੁਰਦਿਆਂ ਵਿੱਚ ਹਾਂ ਕਿ ਜਿਉਂਦਿਆਂ ਵਿੱਚ ਹਾਂ। ਤਰਲਾ ਲੈ ਕੇ ਸੱਚੇ ਪਾਤਸ਼ਾਹ ਜੀ ਨੂੰ ਇਸ ਲਈ ਜੋਦਰੀ ਕੀਤੀ ਕਿ ਮਾਲਕ ਜੀ ਵਿਸਰੇ ਨਾ, ਇਹ ਤਰਸ ਕਰੋ, ਸਾਡੀ ਝੋਲੀ ਵਿੱਚ ਸਾਡੇ ਹਿਰਦੇ ਵਿੱਚ ਨਾਮ ਦੀ ਦਾਤ ਪਾਓ ਮਹਾਰਾਜ। ਬੜੇ ਪ੍ਰੇਮ 'ਚ ਗੁਰਮੁਖ ਪਿਆਰੇ ਸੁਣਾ ਰਹੇ ਸੀ, ਕਹਿੰਦੇ ਬੰਦਾ ਸ਼ਕਲੋਂ ਸੋਹਣਾ ਲੱਗਦਾ ਹੈ, ਗੱਲਾਂ ਬਾਤਾਂ ਤੋਂ ਵੀ ਚਤਰ ਲੱਗਦਾ ਹੈ, ਬੜਾ ਨਿਪੁੰਨ ਹੈ, ਪੈਸੇ ਚਾਰ ਵੀ ਕਮਾਉਣ ਵਿੱਚ ਬੜੀ ਮੁਹਾਰਤ ਹੈ, ਬੜੀ ਅਕਲ ਹੈ, ਪਰ ਸਤਿਗੁਰੂ ਜੀ ਦੇ ਪੈਮਾਨੇ ਦੇ ਉੱਤੇ ਜਦੋਂ ਪਰਖ ਕੇ ਵੇਖਿਆ ਤੇ ਜਦੋਂ ਵਾਹਿਗੁਰੂ ਭੁੱਲਿਆ ਉਦੋਂ ਲਾਸ਼ ਹੋ ਗਿਆ। ਅਤ ਸੁੰਦਰ। ਮੁਰਦਾ ਸੋਹਣਾ ਨਹੀਂ ਹੁੰਦਾ। ਅਸੀਂ ਚਮੜੀ ਵੇਖ ਕੇ ਕਹਿੰਦੇ ਹਾਂ ਵੀ ਇਹ ਜਿਉਂਦਾ ਜਾਗਦਾ ਮਨੁੱਖ ਹੈ, ਉਹਦੀ ਚਮੜੀ ਤੋਂ ਪਤਾ ਲੱਗ ਜਾਂਦਾ। ਮਹਾਰਾਜ ਜੀ ਕਹਿੰਦੇ ਚਮੜੀ ਸੋਹਣੀ ਹੋ ਸਕਦੀ ਹੈ। ਹੁਣ ਸਾਰਾ ਧਿਆਨ ਤੇ ਸਾਡਾ ਇਸੇ ਪਾਸੇ ਹੈ ਨਾ ਜੀ, ਵੀ ਅਸੀਂ ਚਮੜੀ ਕਰਕੇ ਸੋਹਣੇ ਦਿਸੀਏ, ਅਸੀਂ ਕੱਪੜਿਆਂ ਕਰਕੇ ਸੋਹਣੇ ਦਿਸੀਏ। ਗੁਰੂ ਸਾਹਿਬ ਜੀ ਕਹਿੰਦੇ ਵੀ ਲਾਸ਼ਾਂ ਨੇ ਜਿਹੜੇ ਕੇਵਲ ਕੱਪੜਿਆਂ ਕਰਕੇ ਚਮੜੀ ਕਰਕੇ ਸੋਹਣੇ ਦਿਸਣ ਦਾ ਯਤਨ ਕਰ ਰਹੇ ਆ। ਸਤਿਗੁਰੂ ਜੀ ਕਹਿੰਦੇ ਵੀ ਉਹ ਲਾਸ਼ਾਂ ਨੇ। ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਜਿਵੇਂ ਲਾਸ਼ ਤੇ ਸ਼ਿੰਗਾਰ ਕੀਤਾ ਹੁੰਦਾ ਕਿਹੜੇ ਕੰਮ ਦਾ? ਅੰਦਰ ਤੇ ਲਾਸ਼ ਹੀ ਹੈ ਨਾ, ਭਾਵੇਂ ਰੇਸ਼ਮ ਪਾ ਦਿਓ, ਭਾਵੇਂ ਪਸ਼ਮੀਨਾ ਪਾ ਦਿਓ ਭਾਈ। ਸੋਹਣੇ ਦਿਸਣ ਦਾ ਯਤਨ ਕਰਦੇ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਅਸਲ ਵਿੱਚ ਸੋਹਣੇ ਉਹ ਨਹੀਂ ਜਿਹੜੇ ਚਮੜੀ ਕਰਕੇ ਚਿੱਟੇ ਜਾਪ ਰਹੇ ਆ। ਸੋਹਣੇ ਉਹ ਜਿਨ੍ਹਾਂ ਦੇ ਅੰਦਰ ਤੂੰ ਵਸਿਆ ਹੋਇਆ ਸੱਚੇ ਪਾਤਸ਼ਾਹ। ਵਾਹੋ ਵਾਹੋ ਕਰੈ ਸੇ ਜਨ ਸੋਹਣੇ। ਕੱਪੜਿਆਂ ਕਰਕੇ ਨਹੀਂ ਕਿਹਾ, ਉਹ ਤੇ ਲਾਸ਼ ਦਾ ਸ਼ਿੰਗਾਰ ਹੈ ਨਾ, ਉਹਦੇ ਵਿੱਚੋਂ ਤੇ ਬਦਬੂ ਹੀ ਆਉਣੀ ਹੈ ਸਾਧ ਸੰਗਤ ਲਾਸ਼ ਵਿੱਚੋਂ, ਭਾਵੇਂ ਉਹਨੂੰ ਰੇਸ਼ਮ ਤੇ ਪਸ਼ਮੀਨੇ ਨਾਲ ਢੱਕ ਦਿਓ। ਜਿਨ੍ਹਾਂ ਤੇ ਗੁਰੂ ਸਾਹਿਬ ਨੇ ਮੋਹਰ ਲਾ ਕੇ ਕਿਹਾ ਵੀ ਸੋਹਣੇ ਕੌਣ ਨੇ? ਮਹਾਰਾਜ ਕਹਿੰਦੇ ਜਿਨ੍ਹਾਂ ਦੇ ਅੰਦਰ ਵਾਹਿਗੁਰੂ ਵਸਿਆ ਹੋਇਆ। ਵਾਹੋ ਵਾਹੋ ਕਰੈ ਸੇ ਜਨ ਸੋਹਣੇ, ਤਿਨ ਕੋ ਪਰਜਾ ਪੂਜਣਿਆ। ਉਹ ਇੰਨੇ ਸਨਮਾਨਯੋਗ ਨੇ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਆ ਨਾਨਕਾ, ਜੇ ਪ੍ਰੀਤ ਨਹੀਂ ਭਗਵੰਤ। ਹੁਣ ਜਿੱਥੇ ਮੁਰਦੇ ਹੋਣ ਉਹਨੂੰ ਕੀ ਕਹਿੰਦੇ ਆ ਜੀ? ਇੱਕ ਮੁਰਦਾ, ਦੋ ਮੁਰਦੇ, ਚਾਰ ਮੁਰਦੇ, ਉਹਨੂੰ ਕਹਿੰਦੇ ਮੁਰਦਾ ਘਾਟ। ਜਿੱਥੇ ਮੁਰਦਿਆਂ ਨੂੰ ਛੱਡ ਕੇ ਆਉਂਦੇ ਹੁਣ ਮੁਰਦਿਆਂ ਦਾ ਹੀ ਬਸੇਰਾ ਹੋਵੇ ਉਹਨੂੰ ਕਹਿੰਦੇ ਆ ਮਰਹਟ, ਮੜੀਆਂ, ਕਬਰਸਤਾਨ। ਗੁਰੂ ਸਾਹਿਬ ਜੀ ਕਹਿੰਦੇ ਵੀ ਜੇ ਨਾਮ ਵਿਸਰ ਗਿਆ ਨਾ ਸਾਡੇ ਜੀਵਨ ਚੋਂ
ਤੇ ਸਾਡੇ ਘਰ ਮੁਰਦਾ ਘਾਟ ਬਣ ਜਾਣੇ ਆ, ਮੜੀਆਂ ਬਣ ਜਾਣੇ ਆ। ਤੇ ਫਿਰ ਦੁਨੀਆ ਡਰਦੀ ਆ ਵੀ ਮੜੀਆਂ ਵਿੱਚ ਭੂਤਨੇ ਰਹਿੰਦੇ ਆ। ਉਹ ਤੇ ਕਿਸੇ ਨੇ ਵੇਖੇ ਨਹੀਂ, ਪਰ ਸਾਡੇ ਘਰ ਮੜੀਆਂ ਵਰਗੇ ਤੇ ਬੰਦੇ ਭੂਤਨਿਆਂ ਵਰਗੇ ਹੋ ਜਾਣਗੇ। ਸਾਧ ਸੰਗਤ, ਕੀ ਜ਼ੋਰ ਲੱਗਦਾ ਸਾਡਾ ਜੇ ਅਸੀਂ ਇਸ ਮਨ ਨੂੰ ਪੁੱਛੀਏ ਵੀ ਕੀ ਹੈ ਬੇਵਸੀ ਜਿਹੜਾ ਤੈਨੂੰ ਨਾਮ ਮਿੱਠਾ ਨਹੀਂ ਲੱਗਦਾ। ਤੈਨੂੰ ਆਵਾਜ਼ਾਂ ਮਾਰ ਮਾਰ ਕੇ ਗੁਰੂ ਸਾਹਿਬ ਕਹਿ ਰਹੇ ਨੇ ਵੀ ਜੇ ਪਰਮ ਆਨੰਦ ਚਾਹੁੰਦਾ ਹੈ, ਜੇ ਘਰ 'ਚ ਖੁਸ਼ੀ ਖੇੜਾ ਚਾਹੁੰਦਾ ਹੈ, ਜੇ ਵਿਕਾਸ ਚਾਹੁੰਦਾ ਹੈ, ਜੇ ਚੜ੍ਹਦੀ ਕਲਾ ਚਾਹੁੰਦਾ ਹੈ ਜ਼ਿੰਦਗੀ ਦੇ ਵਿੱਚ, ਤੇ ਫਿਰ ਇੱਕੋ ਹੀ ਇੱਕ ਰਾਹ ਹੈ, ਇੱਕੋ ਹੀ ਇੱਕ ਤਰੀਕਾ ਹੈ ਭਾਈ, ਸ਼ਰਨ ਰਾਮ ਕੀ ਦੇ, ਜੋ ਸੁਖ ਕੋ ਚਾਹ ਹੈ ਸਦਾ ਸ਼ਰਨ ਰਾਮ ਕੀ ਦੇ। ਤੈਨੂੰ ਵਾਹਿਗੁਰੂ ਨਾ ਵਿਸਰੇ ਭਾਈ, ਤੇ ਜੇ ਵਿਸਰ ਗਿਆ ਫਿਰ ਦੁੱਖ ਹੀ ਦੁੱਖ ਨੇ ਭਾਈ। ਦੁਨੀਆ ਦਾ ਕਿਹੜਾ ਮਨੁੱਖ ਹੈ ਵੀ ਭੈਣੋ ਜਿਹੜਾ ਆਪਣੇ ਘਰ ਨੂੰ ਮੜੀਆਂ ਵਰਗਾ ਬਣਾਉਣਾ ਚਾਹੁੰਦਾ ਹੋਵੇ, ਜਿਹੜਾ ਆਪਣੇ ਘਰ ਨੂੰ ਕਬਰਸਤਾਨ ਬਣਾਉਣਾ ਚਾਹੁੰਦਾ ਹੋਵੇ। ਗੁਰੂ ਸਾਹਿਬ ਚਾਹੁੰਦੇ ਆ ਵੀ ਤੇਰਾ ਘਰ ਸੱਚਖੰਡ ਹੋਵੇ, ਤੇਰਾ ਘਰ ਧਰਮਸ਼ਾਲ ਹੋਵੇ, ਘਰ ਘਰ ਅੰਦਰ ਧਰਮਸ਼ਾਲ। ਸਾਰੇ ਰੱਬੀ ਪਿਆਰ ਵਾਲੇ ਤੁਸੀਂ ਹੋਵੋ, ਜਿੰਨੇ ਵੀ ਗੁਰੂ ਦੀ ਸਿੱਖਿਆ ਲੈਣ ਵਾਲੇ ਆ। ਇੱਥੇ ਕੋਈ ਫਿਰਕਿਆਂ ਦੀ ਮਜ਼ਹਬਾਂ ਦੀ ਗੱਲ ਨਹੀਂ ਹੈ ਸਾਧ ਸੰਗਤ। ਜਿਹੜਾ ਜਿਹੜਾ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰੇਗਾ, ਗੁਰੂ ਸਾਹਿਬ ਕਹਿੰਦੇ ਉਹਦਾ ਘਰ ਸੱਚਖੰਡ ਵਰਗਾ ਹੋਵੇ। ਜਿਹੜਾ ਇਸ ਮੱਤ ਨੂੰ ਅਪਣਾ ਲਏਗਾ, ਕੁਦਰਤੀ ਹੈ ਤਹਾਂ ਬੈਕੁੰਠ, ਅਸਮਾਨ ਤੇ ਨਹੀਂ ਗਿਆ ਸਾਧ ਸੰਗਤ, ਇੱਥੇ ਹੈ ਤੇ ਤੁਸੀਂ ਬਣਾਉਣਾ ਹੈ। ਤੇ ਬਣਨਾ ਕਦੋਂ ਹੈ? ਜਦੋਂ ਗੁਰੂ ਦੀ ਗੱਲ ਮੰਨ ਲਵਾਂਗੇ। ਜੇ ਗੁਰੂ ਦੀ ਗੱਲ ਮੰਨ ਲਈ, ਅਸੀਂ ਬਹਿੰਦੇ ਹਾਂ, ਉੱਠਦੇ ਹਾਂ, ਕਮਾਉਂਦੇ ਹਾਂ, ਪਕਾਉਂਦੇ ਹਾਂ, ਖਾਂਦੇ ਹਾਂ, ਪਹਿਨਦੇ ਹਾਂ, ਸੁੱਤਿਆਂ ਜਾਗਦੇ ਹਾਂ, ਕੀ ਜ਼ੋਰ ਲੱਗਦਾ ਵੀ? ਉਠਤ ਬੈਠਤ ਹਰ ਹਰ ਧਿਆਈਐ, ਆਨ ਦਿਨ ਸੁਕਰਤ ਕਰੀਏ। ਸੱਚੀ ਸੁੱਚੀ ਕਿਰਤ ਕਰ, ਬਹਿੰਦਿਆਂ ਉੱਠਦਿਆਂ ਵਾਹਿਗੁਰੂ ਸਿਮਰ। ਕੋਈ ਜ਼ੋਰ ਨਹੀਂ ਲੱਗਦਾ, ਕੋਈ ਸਮਾਧੀਆਂ ਨਹੀਂ, ਤਾੜੀਆਂ ਨਹੀਂ, ਪੁੱਠੇ ਸਿੱਧੇ ਨਹੀਂ ਹੋਣਾ। ਖੇਡ ਕਾਹਦੀ ਹੈ? ਕਲਗੀਆਂ ਵਾਲੇ ਪਾਤਸ਼ਾਹ ਨੂੰ ਪੁੱਛ ਲੈ। ਉਹ ਕਹਿੰਦੇ ਖੇਡ ਸਰੀਰ ਦੇ ਕਿਰਿਆ ਦੀ ਨਹੀਂ ਹੈ ਵੀ ਤੇਰਾ ਸਰੀਰ ਕਿੰਨਾ ਸੁੱਕਿਆ ਕਿ ਨਹੀਂ ਸੁੱਕਿਆ, ਸਾਹ ਲੰਬੇ ਲੈਂਦਾ ਕਿ ਛੋਟੇ ਲੈਂਦਾ। ਖੇਡ ਤੇਰੇ ਹਿਰਦੇ ਦੇ ਪ੍ਰੇਮ ਦੀ ਹੈ। ਔਰ ਸਾਰੀ ਕਾਇਨਾਤ ਨੂੰ ਹੋਕਾ ਦੇ ਕੇ ਮੇਰਾ ਗੁਰੂ ਕਹਿ ਰਿਹਾ ਕਿ ਸਾਚ ਕਹੋ ਸੁਣ ਦੇਹੋ ਸਭੈ। ਕੋਈ ਕੰਨਾਂ ਦਾ ਮੰਤਰ ਥੋੜਾ ਵੀ ਜਿਹੜਾ ਕਿਸੇ ਦੂਜੇ ਨੂੰ ਨਹੀਂ ਦੱਸਣਾ। ਬਾਣੀ ਪ੍ਰਭ ਕੀ ਸਭ ਕੋ ਬੋਲੇ। ਸਾਰੀ ਮਨੁੱਖਤਾ ਦੇ ਭਲੇ ਵਾਸਤੇ ਸੰਦੇਸ਼ ਹੈ ਕਿ ਜੇ ਚਾਹੁੰਦੇ ਹੋ ਵਾਹਿਗੁਰੂ ਜੀ ਦੇ ਰੰਗ ਵਿੱਚ ਰੰਗੇ ਜਾਣਾ, ਤੇ ਇੱਕੋ ਹੀ ਇੱਕ ਤਰੀਕਾ, ਇੱਕੋ ਹੀ ਇੱਕ ਜੁਗਤ ਹੈ। ਆਪਾਂ ਪੁੱਛਦੇ ਫਿਰਦੇ ਹਾਂ ਭਾਈ ਸਾਹਿਬ ਜੀ, ਨਾਮ ਜਪਣ ਦੀ ਜੁਗਤੀ ਕੀ ਹੈ? ਹਿਰਦੇ 'ਚ ਪਰਮੇਸ਼ਰ ਵਸੇ ਜੁਗਤੀ ਕੀ ਹੈ? ਕਪਾਟ ਖੁੱਲ੍ਹ ਜਾਣ ਸਾਡੇ ਅੰਤਸ਼ ਕਰਨ ਦੇ, ਵਾਹਿਗੁਰੂ ਜੀ ਦਾ ਵਾਸਾ ਹੋ ਜੇ, ਜੁਗਤੀ ਕੀ ਹੈ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜੁਗਤੀ ਹੈ ਪਿਆਰ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕੁਛ ਵੀ ਨਹੀਂ ਕਰਨਾ, ਜਿੰਨਾ ਪ੍ਰੇਮ ਗਹਿਰਾ ਹੋਏਗਾ ਉਨਾ ਵਾਹਿਗੁਰੂ ਜੀ ਦਾ ਵਾਸਾ ਹੋਏਗਾ। ਤੇਰਾ ਘਰ ਸੱਚਖੰਡ ਬਣ ਜਾਏਗਾ। ਹਰ ਇੱਕ ਘਰ ਸੱਚਖੰਡ ਬਣ ਜਾਏਗਾ, ਹਰ ਇੱਕ ਘਰ। ਮੇਰੀਓ ਭੈਣੋ, ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਮਾਂ ਗੁਜਰੀ ਜੀ ਦੀਆਂ ਵਾਰਸਾਂ ਬੈਠੀਆਂ ਹੋ। ਮੈਂ ਦੁਨੀਆ ਭਰ ਦੇ ਵਿੱਚ ਫਿਰ ਕੇ ਇੱਕੋ ਹੀ ਹੋਕਾ ਦਿੰਦਾ ਵੀ ਤੁਸੀਂ ਜਦੋਂ ਲੰਘੋ ਪੰਜਾਬ 'ਚ ਦਾਖਲ ਹੁੰਦੇ ਹੋ ਤੇ ਗੇਟਵੇ ਹੈ ਫਤਿਹਗੜ੍ਹ ਸਾਹਿਬ, ਦਰਵਾਜ਼ਾ ਹੈ ਪੰਜਾਬ ਦਾ। ਸਿਰ ਝੁਕਾਉਣ ਤੋਂ ਬਿਨਾਂ, ਮਸਤਕ ਸਰਦਲ ਤੇ ਰੱਖਣ ਤੋਂ ਬਿਨਾਂ, ਸਾਹਿਬਜ਼ਾਦਿਆਂ ਦੇ ਪ੍ਰੇਮ 'ਚ ਭਿੱਜ ਕੇ ਮਾਂ ਗੁਜਰੀ ਜੀ ਦੀ ਗੋਦ 'ਚ ਬੈਠਣ ਤੋਂ ਬਿਨਾਂ ਨਾ ਜਾਇਆ ਕਰੋ। ਸਕੂਨ ਮਿਲੇਗਾ ਤੁਸੀਂ ਜਾ ਕੇ ਨਾ। ਜਦੋਂ ਵੀ ਕਾਹਲੀ ਨਾ, ਉੱਥੇ 5 ਮਿੰਟ ਰੁਕ ਜਾਇਆ ਕਰੋ। ਤੇ ਹੁਣ ਕਰਾਮਾਤ ਕੀ ਵਰਤੀ ਆ ਉੱਥੇ? ਤੁਸੀਂ ਸਾਰੇ ਜੁੜੇ ਹੋਏ ਹੋ ਸਾਹਿਬਜ਼ਾਦਿਆਂ ਦੇ ਸਮਾਗਮਾਂ ਨਾਲ। ਇਸ ਗੁਰੂ ਘਰ ਦੇ ਸਾਰੇ ਪ੍ਰਬੰਧਕ ਸਾਹਿਬਾਨਾਂ ਦਾ ਮੈਂ ਰਿਣੀ ਹਾਂ। ਇਹਨਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਸਹਿਯੋਗ ਮੈਨੂੰ ਇੱਥੋਂ ਮਿਲਦਾ ਹੈ। ਫਿਰ ਉਸ ਸਮਾਗਮਾਂ ਦੇ ਵਿੱਚ ਸਫਲਤਾ ਹੁੰਦੀ ਹੈ। ਹੋ ਸਕਦਾ ਸੀ ਮੈਂ ਇੱਥੋਂ ਜਾ ਹੀ ਨਾ ਸਕਦਾ। ਹੁਣ ਇਸ ਵਾਰੀ ਇੱਕ ਹੋਕਾ ਸੱਚੇ ਪਾਤਸ਼ਾਹ ਜੀ ਨੇ ਦਵਾਇਆ। ਪਹਿਲਾਂ ਤਾਂ ਖੁਸ਼ੀ ਹੋਈ ਵੀ ਕਰਤੇ ਨੇ ਇੱਕ ਸ਼ਬਦ ਝੋਲੀ 'ਚ ਪਾਇਆ, ਸਫਰੇ ਸ਼ਹਾਦਤ, ਤੇ ਸਾਰੀ ਕੌਮ ਨੇ ਉਸ ਸ਼ਬਦ ਨੂੰ ਅਪਣਾ ਲਿਆ। ਸਾਰੀ ਕੌਮ ਨੇ। ਮੈਂ ਕਹਿੰਦਾ ਇੱਕ ਸ਼ਬਦ ਨੇ ਸਾਰੀ ਕੌਮ ਨੂੰ ਸੂਤਰ 'ਚ ਪਰੋ ਦਿੱਤਾ। ਸਾਰੀ ਕੌਮ ਦਾ ਸਾਂਝਾ ਹੋ ਗਿਆ ਉਹ ਸ਼ਬਦ। ਮੈਂ ਦੁਨੀਆ ਦੇ
ਦਰਜਨਾਂ ਦੇਸ਼ਾਂ 'ਚ ਜਾ ਕੇ ਵੇਖਿਆ, ਹਰ ਜਗ੍ਹਾ ਹਰ ਘਰ ਦੇ ਅੰਦਰ ਉਸ ਸਫ਼ਰ ਦੇ ਹਮ ਸਫ਼ਰ ਹੋ ਕੇ ਹਰ ਇੱਕ ਸਿੱਖ ਤੁਰ ਰਿਹਾ। ਇਹ ਸਮਝ ਲਓ ਵੱਡੀ ਅਸੀਸ ਕਲਗੀਧਰ ਪਿਤਾ ਦੀ ਮਿਲੀ। ਤੇ ਇਸ ਵਾਰੀ ਇੱਕ ਨਾ ਫੁਰਨਾ ਹੋਰ ਮਹਾਰਾਜ ਨੇ ਦਿੱਤਾ, ਘਰ ਘਰ ਫਤਿਹਗੜ੍ਹ ਸਾਹਿਬ। ਪਤਾ ਕਿਉਂ ਕਿਹਾ ਸੀ ਘਰ ਘਰ ਫਤਿਹਗੜ੍ਹ ਸਾਹਿਬ? ਫਤਿਹਗੜ੍ਹ ਸਾਹਿਬ ਜਿਹੜੀ ਧਰਤੀ ਸੀ ਨਾ, ਉਹਨੂੰ ਸਰਹੰਦ ਕਹਿੰਦੇ ਸੀ ਪਹਿਲਾਂ। ਇਹ ਵੱਖਰੇ ਵੱਖਰੇ ਨਹੀਂ ਆ, ਕਈ ਵਾਰੀ ਤੇ ਸਿੱਖਾਂ ਨੂੰ ਪਤਾ ਨਹੀਂ ਹੁੰਦਾ ਵੀ ਕਹਿੰਦੇ ਸਰਹੰਦ ਤੇ ਲੰਗੀ ਦਾ, ਫਤਿਹਗੜ੍ਹ ਸਾਹਿਬ ਦਾ ਨਹੀਂ ਪਤਾ। ਸਰਹੰਦ ਨੂੰ ਹੀ ਫਤਿਹਗੜ੍ਹ ਸਾਹਿਬ ਦਾ ਰੂਪ ਦਿੱਤਾ ਸੀ। ਸਰਹੰਦ ਕੀ ਸੀ? ਜ਼ੁਲਮ ਦੀ ਧਰਤੀ, ਸਿਤਮ ਦੀ ਧਰਤੀ, ਪਾਪ ਦੀ ਧਰਤੀ, ਅਤਿਆਚਾਰ ਦੀ ਧਰਤੀ। ਸਰਹੰਦ ਕੀ ਸੀ? ਕਤਲਗਾਹ। ਸਰਹੰਦ 'ਚ ਕੀ ਸੀ? ਕੀਰਨੇ, ਹੌਕੇ, ਹਾਵੇ। ਉੱਥੇ ਮਜਲੂਮਾਂ ਦਾ ਖੂਨ ਡੁੱਲਦਾ ਸੀ, ਉੱਥੇ ਪਾਪ ਤੇ ਅਤਿਆਚਾਰ ਦਾ ਹਨੇਰ ਝੁੱਲਦਾ ਸੀ। ਹੁਣ ਉਹ ਧਰਤੀ ਤੁਸੀਂ ਵੇਖੋ ਵੀ ਜਿਹੜੀ ਧਰਤੀ ਪਾਪਾਂ ਦੀ, ਅਤਿਆਚਾਰ ਦੀ, ਘਿਨਾਉਣੀ, ਨੀਚ ਧਰਤੀ ਹੈ, ਕਿਉਂ ਕਹਿੰਦੇ ਆ ਵੀ ਉਸ ਧਰਤੀ ਦੀ ਧੂੜੀ ਮੱਥੇ ਨੂੰ ਲਾਓ? ਕਿੱਦਾਂ ਉਹ ਧਰਤੀ ਪੂਜਣਯੋਗ ਬਣ ਗਈ? ਕਿਉਂਕਿ ਉੱਥੇ ਬੈਠ ਕੇ ਨਾ ਮਾਂ ਗੁਜਰੀ ਜੀ ਨੇ ਨਾਮ ਜਪਿਆ, ਉੱਥੇ ਬੈਠ ਕੇ ਨਿਤਨੇਮ ਕੀਤਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ। ਉੱਥੇ ਬੈਠ ਕੇ ਸਤ ਸੰਗ ਕੀਤੀ ਦਾਦੀ ਨੇ ਪੋਤਿਆਂ ਦੇ ਨਾਲ। ਤੇ ਜਿਹੜੀ ਕਤਲਗਾਹ ਸੀ ਨਾ, ਉਹ ਸਾਡੇ ਵਾਸਤੇ ਸੱਚਖੰਡ ਦੀ ਨਿਆਈ ਹੋ ਗਈ। ਜਿਹੜੀ ਪਾਪ ਤੇ ਸਿਤਮ ਜ਼ੁਲਮ ਦੀ ਧਰਤੀ ਸੀ ਨਾ, ਉਹ ਸਾਡੇ ਵਾਸਤੇ ਪੂਜਣਯੋਗ ਹੋ ਗਈ। ਤੇ ਜੇ ਦਾਦੀ ਮਾਂ ਪੋਤਿਆਂ ਨੂੰ ਗੋਦੀ 'ਚ ਲੈ ਕੇ ਨਾਮ ਜਪਦੀ ਹੈ, ਨਿਤਨੇਮ ਕਰਦੀ ਹੈ, ਤੇ ਉਹ ਕਤਲਗਾਹ ਸਤਿਕਾਰ ਤੇ ਸਨਮਾਨ ਦੀ ਪਾਤਰ ਬਣ ਜਾਂਦੀ ਹੈ। ਤੁਹਾਡੇ ਘਰਾਂ ਵਿੱਚ ਵੀ ਉਹੀ ਨਾਮ ਹੈ ਬਈ। ਇਹੀ ਸਿਖਾਇਆ ਸੀ ਉਸ ਦਾਦੀ ਨੇ, ਉਸ ਮਾਂ ਨੇ ਇਹੀ ਸਿਖਾਇਆ ਸੀ। ਤੇ ਜੇ ਅੱਜ ਦੀਆਂ ਮਾਵਾਂ ਵੀ ਉਹ ਸਿੱਖ ਲੈਣ, ਤੇ ਜੇ ਉਹ ਕਤਲਗਾਹ ਪੂਜਣਯੋਗ ਹੋ ਸਕਦੀ ਹੈ, ਤੁਹਾਡੇ ਘਰ ਸੱਚਖੰਡ ਕਿਉਂ ਨਹੀਂ ਹੋ ਸਕਦੇ? ਬਸ ਇਹੀ ਸੁਪਨਾ, ਘਰ ਘਰ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਕੀ ਹੋਇਆ ਸੀ? 3 ਰਾਤਾਂ ਨਿਤਨੇਮ ਹੋਇਆ ਸੀ ਉੱਥੇ। 3 ਰਾਤਾਂ ਸਬਰ ਹੋਇਆ ਸੀ, ਸ਼ੁਕਰ ਹੋਇਆ ਸੀ, ਸ਼ਿਕਵੇ ਨਹੀਂ ਸੀ ਹੋਏ। ਹਾਏ ਕੀ ਦਿੱਤਾ, ਹਾਏ ਦੁੱਖ ਆ ਗਏ, ਇਹ ਨਹੀਂ ਸੀ ਕਿਹਾ। ਅਸੀਂ ਆਪਣੇ ਘਰਾਂ 'ਚ ਹਾਏ ਦੁੱਖ ਤੇ ਹਾਏ ਸ਼ਿਕਵਿਆਂ ਤੋਂ ਬਿਨਾਂ ਕੱਖ ਵੀ ਨਹੀਂ ਲੈ ਕੇ ਗਏ, ਹੌਕਿਆਂ ਤੋਂ ਬਿਨਾਂ ਕੱਖ ਵੀ ਨਹੀਂ ਲੈ ਕੇ ਗਏ। ਉੱਥੇ ਕਤਲਗਾਹ 'ਚ ਬੈਠ ਕੇ, ਦੁੱਖਾਂ 'ਚ ਬੈਠ ਕੇ ਸ਼ੁਕਰਾਨਾ ਸੀ। ਤੇ ਸ਼ੁਕਰਾਨਾ ਕਰਕੇ ਮਾਂ ਕਹਿ ਰਹੀ ਸੀ, ਦਾਤ ਤੇਰੀ ਦਾਤਾਰ, ਇਹ ਭੇ ਦਾਤ ਤੇਰੀ ਦਾਤਾਰ, ਦਾਤ ਤੇਰੀ ਦਾਤਾਰ, ਇਹ ਭੇ ਦਾਤ ਤੇਰੀ ਦਾਤਾਰ, ਦਾਤ। ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਭੇ ਤੇਰੀ ਬਖਸ਼ਿਸ਼। ਤੇ ਜਿੱਥੇ ਸਬਰ ਤੇ ਸ਼ੁਕਰ ਹੁੰਦਾ ਨਾ, ਉੱਥੇ ਪਰਮ ਆਨੰਦ ਹੁੰਦਾ। ਜਿੱਥੇ ਸੋਨੇ ਦੇ ਮਹਿਲਾਂ 'ਚ ਵਸ ਕੇ ਵੀ ਸ਼ਿਕਵੇ ਹੁੰਦੇ ਆ ਨਾ, ਉੱਥੇ ਹੌਕਿਆਂ ਤੇ ਹਾਵਿਆਂ ਤੋਂ ਬਿਨਾਂ ਕੱਖ ਨਹੀਂ ਹੁੰਦਾ। ਤੁਹਾਡੇ ਹੱਥ 'ਚ ਹੈ, ਤੁਸੀਂ ਆਪਣੇ ਘਰ ਨੂੰ ਸੱਚਖੰਡ ਬਣਾਉਣਾ। ਤੁਹਾਡੇ ਕੋਈ ਫਰਕ ਨਹੀਂ ਪੈਂਦਾ ਵੀ ਚੁਬਾਰੇ ਉੱਚੇ ਨੇ ਕਿ ਛੋਟੇ ਨੇ, ਘਰ ਵੱਡੇ ਨੇ ਕਿ ਨਿੱਕੇ ਨੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ। ਉਹ ਬਾਬੇ ਕੁੰਮੇ ਮਾਸ਼ਕੀ ਦੀ ਸ਼ਾਨ ਨੂੰ ਮੱਥੇ ਟੇਕਦੇ ਆ ਜਾ ਕੇ। ਕੱਖਾਂ ਦੀ ਕੁੱਲੀ ਖਾਣ ਨੂੰ ਰੋਟੀ ਨਹੀਂ, ਤਨ ਤੇ ਲੈਣ ਵਾਸਤੇ ਕੱਪੜੇ ਨਹੀਂ, ਪਰ ਉਹ ਕਿਉਂ ਧਰਤੀ ਮਿੱਟੀ ਨਖੇਧਾ ਸੀ ਜਿਹਨੂੰ ਕਹਿੰਦੇ ਆ ਪੈਰਾਂ 'ਚ ਰੋਲਣ ਵਾਲੀ, ਉਹਨੂੰ ਵੀ ਚੁੱਕ ਕੇ ਮੱਥੇ ਨਾਲ ਲਾਉਂਦੇ ਆ ਨਾ। ਉਹ ਛੱਪਰ ਸੁਭਾਗੀ ਹੋ ਗਈ। ਜਿਹੜੇ ਰੋਟੀਆਂ ਮੁਥਾਜ ਸੀ, ਉੱਥੇ ਅੱਜ ਅਸੀਂ ਮੰਗਤੇ ਬਣ ਕੇ ਝੋਲੀ ਅੱਡ ਕੇ ਖੜੇ ਆ ਵੀ ਸਾਨੂੰ ਵੀ ਪਿਆਰ ਦੀ ਦਾਤ ਮਿਲ ਜਾਏ। ਇਹ ਨਾਮ ਦੀਆਂ ਬਰਕਤਾਂ ਨੇ ਸਾਧ ਸੰਗਤ। ਤੁਸੀਂ ਬਹੁਤ ਪ੍ਰੇਮ 'ਚ ਸੁਣ ਰਹੇ ਸੀ ਔਰ ਬੜੀ ਰੂਹ ਨਾਲ ਗੁਰੂ ਕੇ ਕੀਰਤਨੀਆਂ ਗਾ ਰਹੇ ਸੀ ਭਾਈ ਗੁਰਕੀਰਤ ਸਿੰਘ ਜੀ। ਕ੍ਰਿਸ਼ਮੇ ਵਰਤਦੇ ਨੇ, ਕਲਾ ਵਰਤਣੀਆਂ। ਤੁਸੀਂ ਕਿਤੇ ਅਭਿਆਸ ਕਰਕੇ ਵੇਖਿਓ, ਅਜਮਾ ਕੇ ਵੇਖਿਓ। ਮੈਂ ਤਾਂ ਇੱਥੋਂ ਤੱਕ ਕਹਿੰਦਾ ਤੁਸੀਂ ਸ਼ੱਕ ਕਰਕੇ ਵੇਖੋ ਗੁਰੂ ਤੇ, ਵੀ ਗੁਰੂ ਨੇ ਐਵੇਂ ਤਾਂ ਨਹੀਂ ਕਹਿ ਦਿੱਤਾ ਕਿਤੇ। ਫਿਰ ਤੁਹਾਨੂੰ ਨਿਸ਼ਚਾ ਹੋਣਾ ਵੀ ਕਲਾ ਵਰਤ ਰਹੀ ਹੈ। ਕਿੱਦਾਂ ਬਦਲ ਗਿਆ ਸਾਰਾ ਕੁਝ। ਜਿੱਥੈ ਨਾਮ ਜਪੀਆ ਪ੍ਰਭ ਪਿਆਰੇ, ਇਹ ਹੁਣ ਸਾਡੇ ਵਾਸਤੇ ਹੈ ਜੀ। ਤੁਹਾਡੇ ਸੋਹਣੇ ਸੋਹਣੇ ਡਰਾਇੰਗ ਰੂਮ, ਬੈੱਡਰੂਮ, ਸੋਹਣੀਆਂ ਸੋਹਣੀਆਂ ਰਸੋਈਆਂ, ਵਾਹਿਗੁਰੂ ਦੁਨੀਆ ਭਰ ਦੇ ਸੁੱਖ ਤੁਹਾਡੀ ਝੋਲੀ 'ਚ ਪਾਉਣ।
ਕੋਈ ਕਾਇਨਾਤ ਦੀ ਐਸੀ ਬਖਸ਼ਿਸ਼ ਨਾ ਹੋਵੇ ਜਿਹੜੀ ਤੁਹਾਡੀ ਝੋਲੀ 'ਚ ਨਾ ਪਵੇ। ਮੈਂ ਅਰਦਾਸ ਕਰਦਾ, ਪਰ ਮੇਰਾ ਗੁਰੂ ਕਹਿੰਦਾ ਮਹਿਲ ਭਾਵੇਂ ਸੋਨੇ ਦੇ ਬਣਾ ਲੈ, ਇੱਕ ਗੱਲ ਦਾ ਖਿਆਲ ਰੱਖੀ, ਦਾਤਾ ਨਾ ਵਿਸਰ ਜਾਏ। ਜਿੱਦਣ ਦਾਤਾ ਵਿਸਰ ਗਿਆ ਉਦਣ ਉਹ ਮੜੀਆਂ ਬਣ ਜਾਣੇ ਆ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ। ਤੂੰ ਇੱਟਾਂ ਪੱਥਰਾਂ ਲੱਕੜ ਦੀਆਂ ਗੱਲਾਂ ਕਰਦਾ। ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਮਨ ਇਛੇ ਸੁਖ ਮਾਣਦਾ ਕਿਛ ਨਾਹੀ ਵਿਸੂਰੇ, ਸੋ ਪ੍ਰਭ ਚੇਤਨਾ ਆਵਈ ਵਿਸਟਾ ਕੇ ਕੀੜੇ। ਬੰਦੇ ਸੁੱਖ ਨਹੀਂ ਭੋਗ ਰਹੇ, ਜਿਵੇਂ ਗੰਦਗੀ 'ਚ ਪਿਆ ਹੋਇਆ ਗਟਰ ਦਾ ਕੀੜਾ ਗੰਦਗੀ ਖਾ ਰਿਹਾ ਨਾ, ਇੱਦਾਂ ਉਹ ਨਰਕ ਦੀ ਜ਼ਿੰਦਗੀ ਭੋਗ ਰਹੇ ਆ। ਤੇ ਕਿਹਦੇ ਹੱਥ ਵਿੱਚ ਹੈ ਜੀ? ਕੀ ਕਹਿੰਦੇ ਸਾਨੂੰ ਮਹਾਰਾਜ? ਦੋਸ਼ ਕਰਮਾਂ ਆਪਣਿਆ, ਦੋਸ਼ ਕਰਮਾਂ ਆਪਣਿਆ, ਦੋਸ਼ ਦੱਦਾ ਦੋਸ਼ ਨਾ ਦੇਹੁ ਕਿਸੈ, ਦੱਦਾ ਦੋਸ਼ ਨਾ ਦੇਹੁ ਕਿਸੈ। ਦੋਸ਼ ਕਰਮਾਂ ਆਪਣਿਆ, ਦੋਸ਼ ਕਰਮਾਂ ਆਪਣਿਆ, ਦੋਸ਼ ਹੁਣ ਵੇਖੋ, ਇਹ ਤੇਰੇ ਹੱਥ 'ਚ। ਅਮੀਰੀ ਗਰੀਬੀ ਨਾਲ ਕੋਈ ਫਰਕ ਹੀ ਨਹੀਂ ਹੈ ਸੁੱਖ ਦਾ ਜੀ। ਜਿਹਨੂੰ ਅਸੀਂ ਸੁੱਖ ਤੇ ਪਰਮ ਆਨੰਦ ਕਹਿੰਦੇ ਆ ਨਾ, ਗੁਰਸਿੱਖੋ, ਮਤ ਸੋਚਣਾ ਵੀ ਅਸੀਂ ਹੌਕੇ ਲਈਏ ਅਮੀਰ ਹੋਵਾਂਗੇ ਤੇ ਸੁਖੀ ਹੋਵਾਂਗੇ। ਨਾ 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 ਨਾ। ਸੋਨੇ ਦੇ ਮਹਿਲਾਂ 'ਚ ਪਏ ਹੋਏ ਬੰਦੇ ਵੀ ਇੱਦਾਂ ਜਿਵੇਂ ਗੰਦਗੀ ਦੇ ਕੀੜੇ, ਵਿਸਟਾ ਦੇ ਕੀੜੇ। ਵਾਹਿਗੁਰੂ ਕਰੇ ਦੁਨੀਆ ਭਰ ਦਾ ਰਿਜ਼ਕ ਮਿਲੇ ਤੁਹਾਨੂੰ, ਪਰ ਭਾਗਾਂ ਵਾਲਿਓ, ਮੇਰਾ ਸਾਹਿਬ ਇੱਕ ਹੋਰ ਗੱਲ ਕਹਿੰਦਾ, ਕਹਿੰਦੇ ਜੇ ਕਿਤੇ ਉਹਦਾ ਸ਼ੁਕਰ ਤੇ ਸਹਿਜ ਆ ਜੇ ਨਾ, ਤੇ ਫਿਰ ਬਸਤਾ ਟੁੱਟੀ ਝੌਂਪੜੀ, ਚੀਰ ਕਹਿੰਦੇ ਕੱਪੜਿਆਂ ਨੂੰ, ਵਾਸਾ ਕੱਖਾਂ ਦੀ ਛੱਪਰ 'ਚ, ਵਸਤਰ ਫਟੇ ਹੋਏ, ਬਸਤਾ ਟੁੱਟੀ ਝੌਂਪੜੀ, ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਧਨ ਰੂਪ ਹੀਣ, ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਭਿੰਨਾ। ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ, ਪਾਤਸ਼ਾਹ ਹੀ ਪਾਤਸ਼ਾਹ। ਕਦੀ ਪੁੱਛੋ ਮਾਂ ਤਾਬੋ ਨੂੰ, ਜਿਹਦੀ ਕੁੱਲੀ ਦੇ ਸਾਹਮਣੇ ਮੰਗ ਕੇ ਗੁਰੂ ਹਰਿਰਾਏ ਸਾਹਿਬ ਜੀ ਕਹਿੰਦੇ ਨੇ, ਮਾਂ ਕੀ ਪੱਕਿਆ ਲਿਆ, ਖਾਈਏ, ਭੁੱਖ ਲੱਗੀ ਹੋਈ ਹੈ। ਉਹ ਕਿੱਡੇ ਵੱਡੇ ਸ਼ਹਿਨਸ਼ਾਹ ਹੋਣਗੇ ਜੀ, ਕਿਉਂਕਿ ਉਹਨਾਂ ਦੇ ਹਿਰਦੇ 'ਚ ਗੁਰੂ ਦਾ ਪਿਆਰ ਵਸਿਆ ਹੋਇਆ ਹੈ। ਉਹ ਦਿਨ ਰਾਤ ਕੱਖਾਂ ਦੀ ਕੁੱਲੀ 'ਚ ਰਹਿਣ ਵਾਲੀ ਮਾਂ ਦਿਨ ਰਾਤ ਯਾਦ ਕਰਕੇ ਕਹਿੰਦੀ ਹੈ, ਹੇ ਸੱਚੇ ਪਾਤਸ਼ਾਹ, ਇਹ ਅੱਖਾਂ ਸਦਾ ਲਈ ਬੰਦ ਹੋਣ, ਉਸ ਤੋਂ ਪਹਿਲਾਂ ਕਿਤੇ ਇੱਕ ਵਾਰੀ ਤੇਰੇ ਦੀਦ ਹੋ ਜਾਣ। ਅੰਤਾਂ ਦੀ ਗੁਰਬਤ ਹੈ, ਸਰੀਰ ਵਿੱਚ ਤਾਣ ਨਹੀਂ, ਸੱਤਿਆ ਨਹੀਂ, ਪਰ ਗੁਰੂ ਦੀ ਯਾਦ ਵਿੱਚ ਇੱਕ ਇੱਕ ਸਾਹ ਗੁਜ਼ਰਦਾ। ਤੇ ਮੇਰੇ ਸਾਹਿਬ ਦੀਨ ਦੁਨੀ ਦੇ ਮਾਲਕ 2200 ਘੋੜ ਸਵਾਰਾਂ ਦੇ ਸਰਦਾਰ ਜਦੋਂ ਲੈ ਕੇ ਘੋੜੇ ਤੁਰੇ ਨਾ, ਤੇ ਘੋੜ ਸਵਾਰ ਸਾਰੇ ਪਿੱਛੇ ਰਹਿ ਗਏ। ਮਹਾਰਾਜ ਸਰਪੱਟ ਘੋੜਾ ਭਜਾ ਕੇ ਜਦੋਂ ਉਹਨੂੰ ਸਿੱਖ ਪਹੁੰਚਦੇ, ਕੀ ਵੇਖਦੇ ਆ? ਕੱਖਾਂ ਦੀ ਕੁੱਲੀ ਦੇ ਸਾਹਮਣੇ ਘੋੜੇ ਤੇ ਸਵਾਰ ਸਤਿਗੁਰੂ ਜੀ, ਜਿਹੜੇ ਨਿਤ ਇਸ਼ਨਾਨ ਕਰਕੇ, ਵਸਤਰ ਬਦਲ ਕੇ, ਚੌਂਕੜਾ ਮਾਰ ਕੇ ਭੋਜਨ ਛਕਦੇ ਸੀ, ਉਹ ਘੋੜੇ ਤੇ ਸਵਾਰ ਮਾਂ ਕੋਲੋਂ ਮੰਗ ਕੇ ਗੁੜ ਦੀ ਰੋੜੀ, ਗੁੜ ਦੀ ਢੇਲੀ ਤੇ ਸੁੱਕਾ ਪ੍ਰਸ਼ਾਦਾ ਟੱਕੀ ਟੱਕੀ ਵੱਢ ਵੱਢ ਇੰਨੇ ਰਸ 'ਚ ਛਕ ਰਿਹਾ ਜਿਵੇਂ ਅੰਤਾਂ ਦੇ ਭੁੱਖੇ ਹੋਣ। ਭੋਜਨ ਸਤਿਗੁਰੂ ਛਕ ਰਹੇ ਨੇ ਤੇ ਭੁੱਖ ਮਾਤਾ ਤਾਬੋ ਦੀ ਮਿਟ ਰਹੀ ਹੈ। ਸਾਧ ਸੰਗਤ, ਤ੍ਰਿਪਤੀ ਮਾਂ ਤਾਬੋ ਦੀ ਹੋ ਰਹੀ ਹੈ। ਕੀ ਹੈ ਯਾਦ? ਗੁਰੂ ਨੂੰ ਵਸ 'ਚ ਕਰ ਲੈਣਾ। ਇੰਨੀ ਤਾਕਤ ਉਹਨਾਂ ਦਾ ਬਲ ਵੇਖੋ, ਜਿਨ੍ਹਾਂ ਨੇ ਭਗਤੀ ਕੀਤੀ। ਕਹਿੰਦੇ ਤੇਰੀ ਸਮਰੱਥਾ ਕੀ ਹੈ? ਤੂੰ ਤੇ ਮਗਰ ਮਗਰ ਤੁਰਿਆ ਫਿਰੇਂਗਾ, ਅਸੀਂ ਤੇ ਛੁੱਟ ਗਏ ਸੀ, ਸਾਡੇ ਕੋਲ ਤੇਰੀ ਯਾਦ ਸੀ, ਤੂੰ ਕਿੱਦਾਂ ਛੁੱਟੇਂਗਾ? ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਅਸੀਂ ਤੈਨੂੰ ਪਿਆਰ ਦੇ ਬੰਧਨ 'ਚ ਬੰਨ੍ਹਿਆ, ਹੁਣ ਛੁੱਟ ਕੇ ਦਿਖਾ। ਆਪਣੇ ਛੁੱਟਣ ਕੋ ਯਤਨ ਕਰਾਂ, ਹਮ ਛੁੱਟਾ ਤੋ, ਅਸੀਂ ਤੇ ਤੈਨੂੰ ਯਾਦ ਕਰਕੇ ਛੁਡਾ ਲਿਆ ਆਪਣੇ ਆਪ ਨੂੰ, ਤੂੰ ਕਿੱਦਾਂ ਛੁੱਟੇਂਗਾ ਪਿਆਰ ਦੇ ਬੰਧਨ 'ਚ? ਉਹ ਕਹਿੰਦੇ ਉਹ ਤੇ ਮਗਰ ਮਗਰ ਤੁਰਿਆ ਫਿਰੇਗਾ। ਸਿੱਖਾਂ ਨੇ ਅਗਲੇ ਦਿਨ ਨਾ ਪ੍ਰਸ਼ਾਦਾ ਫੇਰ
ਤਿਆਰ ਕੀਤਾ ਤੇ ਮਹਾਰਾਜ ਦੇ ਨਾਲ ਬੰਨ੍ਹ ਕੇ ਤੇ ਫਿਰ ਜੰਗਲ ਨੂੰ ਤੁਰ ਪਏ ਸ਼ਿਕਾਰ ਲਈ। ਤੇ ਜਦੋਂ ਉਹ ਵਕਤ ਹੋਇਆ ਕਹਿੰਦੇ ਮਹਾਰਾਜ ਜੀ ਪ੍ਰਸ਼ਾਦਾ ਛਕ ਲਓ। ਸੱਚੇ ਪਾਤਸ਼ਾਹ ਜੀ ਕਹਿੰਦੇ ਤੁਹਾਨੂੰ ਪਤਾ ਸਾਡਾ ਨੇਮ ਹੈ ਵੀ ਸ਼ਿਕਾਰ ਤੋਂ ਜਾਣਾ ਹੈ, ਇਸ਼ਨਾਨ ਕਰਨਾ ਹੈ, ਵਸਤਰ ਬਦਲਨੇ ਹੈ, ਫਿਰ ਭੋਜਨ ਛਕਣਾ। ਕਹਿੰਦੇ ਜੀ ਕੱਲ੍ਹ ਇੰਨੀ ਭੁੱਖ ਲੱਗੀ ਸੀ, ਤੁਸੀਂ ਉਹ ਘੋੜੇ 'ਤੇ ਸਵਾਰ, ਰਕਾਬਾਂ 'ਚ ਚਰਨ, ਲਗਾਮਾਂ ਹੱਥ 'ਚ, ਕੱਲ੍ਹ ਤੇ ਤੁਸੀਂ ਇਸ਼ਨਾਨ ਨਹੀਂ ਕੀਤਾ, ਮੰਗ ਕੇ ਪ੍ਰਸ਼ਾਦਾ ਛਕਿਆ। ਮਹਾਰਾਜ ਕਹਿੰਦੇ ਕੱਲ੍ਹ ਜਿਹੜੀ ਭੁੱਖ ਲੱਗੀ ਸੀ ਨਾ, ਉਹ ਭੋਜਨ ਦੀ ਨਹੀਂ ਸੀ ਲੱਗੀ, ਉਹ ਪਿਆਰ ਦੀ ਲੱਗੀ ਸੀ। ਕਹਿੰਦੇ ਸਤਿਗੁਰੂ ਜੀ ਫਿਰ ਇਹ ਨੇਮ, ਤੇ ਮਹਾਰਾਜ ਕਹਿੰਦੇ ਜਿੱਥੇ ਪ੍ਰੇਮ ਦਾ ਬਲ ਹੁੰਦਾ ਨਾ, ਪ੍ਰੇਮ ਦੀ ਸੱਤਿਆ ਹੁੰਦੀ ਆ, ਉੱਥੇ ਨੇਮ ਟੁੱਟ ਜਾਂਦੇ ਆ। ਕਈ ਵਾਰੀ ਕੋਰੇ ਨੇਮ ਸਾਡੇ ਸੁੱਕੇ ਸੱਖਣੇ ਰਹਿ ਜਾਂਦੇ, ਖੁਸ਼ਕ। ਇੰਨੀ ਤਾਕਤ ਹੈ ਉਹਨਾਂ ਦੇ ਅੰਦਰ, ਪਿਆਰ ਦੀ ਤਾਕਤ। ਜਿਨ ਪ੍ਰੇਮ ਕੀਓ ਤਿਨ ਹੀ ਪਾਇਓ, ਇੰਨੀ ਸੱਤਿਆ, ਇੰਨਾ ਬਲ ਹੈ। ਉਹਨਾਂ ਨੂੰ ਗੁਰੂ ਸਾਹਿਬ ਕਹਿੰਦੇ ਜੂੰਦਿਆਂ 'ਚ ਨੇ। ਤੁਸੀਂ ਬੜੇ ਪ੍ਰੇਮ 'ਚ ਸ਼ਬਦ ਪੜ੍ਹ ਰਹੇ ਸੀ। ਇੱਥੋਂ ਤੱਕ ਸੱਚੇ ਸਾਹਿਬ ਜੀ ਕਹਿੰਦੇ ਵੀ ਮਾਂ ਮੈਨੂੰ ਤੇਰੇ ਤੇ ਤਰਸ ਬੜਾ ਹੁੰਦਾ। ਮੈਂ ਜਦੋਂ ਇਹ ਪੰਕਤੀਆਂ ਪਹਿਲੇ ਪਹਿਲ ਪੜ੍ਹੀਆਂ ਤੇ ਮੈਨੂੰ ਐਂ ਲੱਗਿਆ ਵੀ ਗੁਰੂ ਰਾਮਦਾਸ ਮਹਾਰਾਜ ਜੀ ਸਦਾ ਮਿੱਠੇ ਬੋਲ ਬੋਲਣ ਵਾਲੇ, ਉਹ ਕਿਸੇ ਨੂੰ ਇੰਨਾ ਖੁਸ਼ਕ ਬੋਲ ਰਹੇ ਨੇ ਕਿ ਕਿਸੇ ਨੂੰ ਬਾਂਝ ਕਹਿ ਰਹੇ। ਕਿਸੇ ਨੂੰ ਬਾਂਝ ਕਹਿ ਦੇਣਾ ਇਹ ਤੇ ਬਹੁਤ ਰੁੱਖਾ ਸ਼ਬਦ ਹੈ। ਮੈਨੂੰ ਤਾਂ ਐਂ ਲੱਗਦਾ ਕਿ ਗ੍ਰਸਤੀ ਜੀਵਨ 'ਚ ਇਹਦੇ ਤੋਂ ਵੱਡੀ ਗਾਲ ਹੀ ਕੋਈ ਨਹੀਂ ਹੋਏਗੀ। ਪਰ ਮੈਂ ਹੈਰਾਨ ਹੋਇਆ ਵੀ ਗੁਰੂ ਰਾਮਦਾਸ ਜੀ ਕਹਿ ਰਹੇ ਨੇ ਤਿਨ ਮਾਤ ਕੀਚੈ ਹਰ ਬਾਂਝਾ। ਪਰ ਜਦੋਂ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ, ਉਹਨੇ ਸੋਝੀ ਦਿੱਤੀ ਤੇ ਸਮਝ ਆਈ ਵੀ ਮਹਾਰਾਜ ਜੀ ਖੁਸ਼ਕ ਨਹੀਂ ਕਹਿ ਰਹੇ, ਤਰਸ ਕਰ ਰਹੇ ਨੇ, ਤਰਸ। ਕਹਿੰਦੇ ਮਾਂ ਤੇਰੀ ਬਹੁਤ ਵੱਡੀ ਦੇਣ ਹੈ, ਤੂੰ ਜ਼ਿੰਦਗੀ ਨੂੰ ਜੋਖਮ 'ਚ ਪਾ ਲੈਂਦੀਆਂ, ਤੂੰ ਸਾਹਾਂ ਨੂੰ ਦਾਅ 'ਤੇ ਲਾ ਦਿੰਦੀਆਂ, ਤੂੰ ਆਪਣਾ ਹੁਸਨ, ਸੁੰਦਰਤਾ, ਤਾਣ, ਸੱਤਿਆ ਸਭ ਕੁਝ ਕੁਰਬਾਨ ਕਰ ਦਿੰਦੀਆਂ ਇੱਕ ਔਲਾਦ ਨੂੰ ਜਨਮ ਦੇਣ ਵਾਸਤੇ। ਤੇਰੇ ਖੂਨ ਦੀਆਂ ਬੋਟੀਆਂ ਤੋਂ ਉਸ ਬੱਚੇ ਦਾ ਜਿਸਮ ਬਣਦਾ ਤੇ ਤੂੰ ਦੁੱਧ ਵਿੱਚ ਘੋਲ ਘੋਲ ਆਪਣੀ ਜਵਾਨੀ, ਸੁੰਦਰਤਾ ਸਭ ਕੁਝ ਪਿਆ ਦਿੰਦੀਆਂ। ਆਪਣੀ ਜ਼ਿੰਦਗੀ ਦੀ ਆਖਰੀ ਸਿਖਰ ਦੀ ਪੀੜਾ ਨੂੰ ਸਹਿੰਦੀ ਆ ਮਾਂ ਜਨਮ ਦੇਣ ਲੱਗਿਆਂ। ਤੇ ਮਹਾਰਾਜ ਗੁਰੂ ਰਾਮਦਾਸ ਜੀ ਨੂੰ ਤਰਸ ਆਇਆ। ਕਹਿੰਦੇ ਜੇ ਇੰਨੀ ਪੀੜਾ ਸਹਿ ਕੇ ਜਿਹਨੂੰ ਤੂੰ ਧਰਤੀ 'ਤੇ ਲਿਆਂਦਾ, ਨਾ ਉਹਨੇ ਤੇਰਾ ਸ਼ੁਕਰ ਕੀਤਾ ਤੇ ਨਾ ਦੁਨੀਆ 'ਤੇ ਭੇਜਣ ਵਾਲੇ ਦਾ ਸ਼ੁਕਰ ਕੀਤਾ, ਇਹਦੇ ਨਾਲੋਂ ਬਿਹਤਰ ਸੀ ਤੂੰ ਬਾਂਝ ਹੀ ਹੋ ਜਾਂਦੀ, ਨਾ ਹੀ ਆਉਂਦਾ ਧਰਤੀ 'ਤੇ, ਚੰਗਾ ਸੀ। ਕੀ ਹਸ਼ਰ ਕੀ ਹੈ ਨਾਮ ਤੋਂ ਬਿਨਾਂ ਸਾਧ ਸੰਗਤ। ਜਿਨ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਚੈ ਹਰ ਬਾਂਝਾ, ਤਿਨ ਸੁਈਂ ਦੇ ਫਿਰੈ ਬਿਨ ਨਾਮੈ, ਉਹ ਖੱਪ ਖੱਪ ਮੂਏ ਕਰਾਂਝਾ। ਆਪ ਦੀਏ ਲੜ ਲਾਏ ਦਰ ਦਰਵੇਸ਼ ਸੇ, ਤਿਨਾ ਧਨ ਜਣੇਂਦੀ ਮਾਓ ਆਏ। ਇਹ ਵੇਖੋ ਕਿੱਡਾ ਕਮਾਲ ਦੀ ਗੱਲ ਹੈ। ਉੱਥੇ ਮਾਂ ਦਾ ਕਿੰਨਾ ਸਨਮਾਨ ਕੀਤਾ ਤੇ ਇੱਥੇ ਮਾਂ ਤੇ ਤਰਸ ਕਰਕੇ ਮਹਾਰਾਜ ਕਹਿੰਦੇ ਕੀ ਸੰਸਾਰ ਤੇ ਬੋਝ ਪੈਦਾ ਕੀਤਾ। ਇਹਦਾ ਮਤਲਬ ਉਹ ਔਲਾਦ ਵੀ ਦੁਨੀਆ ਤੇ ਬੋਝ ਹੈ। ਕਿੰਨੇ ਪ੍ਰੇਮ 'ਚ ਗਾ ਰਹੇ ਸੀ ਗੁਰਮੁਖ, ਜੋ ਨਾ ਭਜੰਤੇ ਨਾਰਾਇਣਾ। ਮਹਾਰਾਜ ਜੀ ਮੈਨੂੰ ਉਹਨਾਂ ਦੇ ਮੱਥੇ ਹੀ ਨਾ ਲਾਇਓ ਸੱਚੇ ਪਾਤਸ਼ਾਹ, ਉਹਨਾਂ ਦੇ ਦਰਸ਼ਨ ਹੀ ਨਾ ਹੋਣ ਕਿਤੇ ਜ਼ਿੰਦਗੀ 'ਚ, ਜਿਨ੍ਹਾਂ ਨੂੰ ਵਾਹਿਗੁਰੂ ਚੇਤੇ ਨਹੀਂ ਆਉਂਦਾ, ਜਿਨ੍ਹਾਂ ਨੂੰ ਸ਼ੁਕਰ ਕਰਨਾ ਨਹੀਂ ਆਉਂਦਾ, ਜਿਹੜੇ ਤੇਰੇ ਪ੍ਰੇਮ ਦੇ ਰੰਗ ਵਿੱਚ ਨਹੀਂ ਰੰਗੇ ਹੋਏ। ਮੇਰੇ ਤੇ ਤਰਸ ਕਰੀ, ਮੈਨੂੰ ਉਹਨਾਂ ਦੇ ਮੱਥੇ ਹੀ ਨਾ ਲਾਈ ਮਹਾਰਾਜ। ਸੇਈ ਪਿਆਰੇ ਮਿਲਨੇ ਜਿਨ੍ਹਾਂ ਮਿਲਿਆ ਤੇਰਾ, ਜੋ ਨਾ ਭਜੰਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰੂੰ ਦਰਸ਼ਨ। ਮਹਾਰਾਜ ਨੇ ਕੁੰਜੀ ਸਾਨੂੰ ਫੜਾ ਦਿੱਤੀ ਜੀ। ਕਹਿੰਦੇ ਤੂੰ ਖਜ਼ਾਨੇ ਦਾ ਮਾਲਕ ਹੈ। ਕਿ ਕਿੱਡੀ ਬੁੱਧ ਭ੍ਰਿਸ਼ਟ ਹੋਏਗੀ ਕਿ ਅਸੀਂ ਕੁੰਜੀ ਸੁੱਟ ਕੇ ਤੇ ਠੂਠਾ ਫੜ ਕੇ ਸੁੱਖ ਮੰਗਣ ਤੁਰ ਪਈਏ। ਜਦੋਂ ਕੁੰਜੀ ਸੁੱਟ ਦਿੱਤੀ ਫਿਰ ਸੁੱਖਾਂ ਦੀ ਆਸ ਕਿੱਥੇ ਪਈ। ਜਿਹੜੀ ਕੋਠੜੀ ਸੁੱਖਾਂ ਨਾਲ ਭਰੀ ਪਈ ਸੀ ਉਹਦੀ ਕੁੰਜੀ ਨਾਮ ਸੀ, ਤੇ ਜੇ ਨਾਮ ਛੁੱਟ ਗਿਆ ਤੇ ਫਿਰ ਨਾਮ ਬਿਨਾ ਦੁੱਖ ਪਾਵੈ, ਹਰ ਕੇ ਨਾਮ ਬਿਨਾ ਦੁੱਖ ਪਾਵੈ। ਨਾਮ ਬਿਨਾ ਦੁੱਖ ਪਾਵੈ, ਹਰ ਕੇ ਨਾਮ ਬਿਨਾ ਦੁੱਖ ਪਾਵੈ।
ਭਗਤ ਬਿਨਾ ਸਹਸਾ ਨਹੀਂ ਚੁਕੈ, ਭਗਤ ਬਿਨਾ ਸਹਸਾ ਨਹੀਂ ਚੁਕੈ। ਗੁਰ ਇਹ ਭੇਦ ਬਤਾਵੈ, ਹਰ ਕੇ ਨਾਮ ਬਿਨਾ ਦੁਖ ਪਾਵੈ। ਨਾਮ ਬਿਨਾ ਦੁਖ ਪਾਵੈ, ਹਰ ਕੇ ਨਾਮ ਬਿਨਾ ਦੁਖ ਪਾਵੈ। ਬਸੰਤ ਸਵਰਗ ਲੋਕ ਹੈ। ਕੀ ਹੋਏਗਾ ਜੇ ਦੁਨੀਆ ਦੇ ਸੁੱਖ ਵੀ ਛੱਡੋ। ਮਹਾਰਾਜ ਕਹਿੰਦੇ ਜਿਹੜੇ ਇਸ ਲੋਕ ਵਿੱਚ ਸੁੱਖਾਂ ਦੀ ਕਲਪਨਾ ਨਹੀਂ ਨਾ, ਇਸ ਧਰਤੀ ਤੇ ਹੀ ਨਹੀਂ ਹੈਗੇ ਸੁੱਖ, ਤੇ ਕਲਪਨਾ ਕਰਨ ਵਾਲੇ ਕਹਿੰਦੇ ਵੀ ਅਸਮਾਨ ਦੇ ਵਿੱਚ ਸਵਰਗ ਲੋਕ 'ਚ ਉਹ ਸੁੱਖ ਹੈ, ਦੁਨੀਆ ਤੇ ਨਹੀਂ ਹੈਗੇ। ਮੰਨ ਲਓ ਕਹਿੰਦੇ ਵੀ ਤੈਨੂੰ ਜੇ ਉਹ ਵੀ ਪਦਾਰਥ ਮਿਲ ਜਾਣ ਫਿਰ ਸੁਖੀ ਹੋ ਜਾਏਗਾ। ਤੁਹਾਨੂੰ ਬੜੀ ਦੁਨੀਆ ਮਿਲੇਗੀ, ਉਹ 2-2 ਲੱਖ ਦੇ ਬੈੱਡ ਖਰੀਦ ਸਕਦੇ ਆ, ਬੈੱਡ ਰੂਮ ਬਣਾ ਸਕਦੇ ਆ, ਪਰ ਜੇ ਪੁੱਛੋ ਵੀ ਸਕੂਨ ਦੀ ਨੀਂਦ ਆਉਂਦੀ ਹੈ, ਸੁੱਖ ਹੈਗਾ ਘਰ 'ਚ? ਸੁੱਖ ਨਾ ਹੀ ਬਹੁਤਾ ਧਨ ਖਾਟੇ, ਕਹਿਣਾ ਪਿਆ ਮਹਾਰਾਜ। ਰੰਗ ਤਮਾਸ਼ਿਆਂ ਵਿੱਚੋਂ ਅੱਜ ਸੁੱਖ, ਅੱਖਾਂ ਦੇ ਰਸ, ਜੀਭ ਦੇ ਰਸ, ਕੰਨਾਂ ਦੇ, ਨੱਕ ਦੇ, ਇਹ ਰਸਾਂ ਜੋ ਲੱਭਣ ਦਾ ਯਤਨ ਕਰ ਰਹੇ ਸੀ। ਨਹੀਂ ਭਾਈ, ਮਹਾਰਾਜ ਨੇ ਸਾਨੂੰ ਨਾਮ ਰਸ ਦਿੱਤਾ ਸਾਧ ਸੰਗਤ। ਉਹ ਕਹਿੰਦੇ ਬਿਖਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ। ਮਹਾਰਸ ਪੀਓ, ਮਹਾਰਸ। ਕੀ ਹੋਏਗਾ ਵੀ ਜਿਹੜੇ ਧਰਤੀ ਤੇ ਦੁਨੀਆ 'ਚ ਕਿਸੇ ਕੋਲ ਸੁੱਖ ਨਹੀਂ, ਮੰਨ ਲਓ ਉਹ ਵੀ ਤੈਨੂੰ ਮਿਲ ਜਾਣ। ਬਸੰਤ ਸਵਰਗ ਲੋਕ ਹੈ। ਅੱਜ ਜਿੱਤਣ ਦੀ ਦੌੜ ਲੱਗੀ ਹੈ ਨਾ, ਹੰਕਾਰ ਇੱਕ ਦੂਜੇ ਨੂੰ ਜਿੱਤਣ ਦੇ ਪਿੱਛੇ ਦੌੜਿਆ ਹੋਇਆ। ਜਿੱਤ ਤੇ ਪ੍ਰਿਥਵੀ ਨਵ ਖੰਡਣੈ, ਬਿਸਰੰਤ ਹਰ ਗੋਪਾਲੈ, ਨਾਨਕ ਤੇ ਪ੍ਰਾਣੀ ਉਦਿਆਨ। ਉਜੜਿਆ ਪਿਆ, ਉਜੜਿਆ ਹੋਇਆ ਉਹ ਸੁੰਨਾ ਸਖਣਾ ਖੁਸ਼ਕ ਜੀਵਨ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣਾ। ਕੌਤਕ ਕੋਟ ਤਮਾਸਿਆ ਚਿਤਨ ਆਵ ਸੁਨਾਓ, ਨਾਨਕ ਕੋੜੀ ਨਰਕ ਬਰਾਬਰੇ। ਕੀ ਬਣਾਉਣਾ ਚਾਹੁੰਦਾ ਆਪਣੇ ਘਰ ਨੂੰ, ਆਪਣੀ ਜ਼ਿੰਦਗੀ ਨੂੰ? ਸਿੱਖਾ ਤਰਸ ਕੀਤਾ, ਗੁਰੂ ਨੇ ਸਾਨੂੰ ਮੱਤ ਦਿੱਤੀ। ਅਰਜ਼ੋਈ ਕਰੀਏ, ਮਹਾਰਾਜ ਜੀ ਸਾਡੇ ਹਿਰਦੇ 'ਚ ਵਸਾਓ ਨਾਮ, ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ। ਨਾਨਕ ਕੋੜੀ ਨਰਕ ਬਰਾਬਰੇ, ਉਜੜ ਸੇ ਥਾਓ। ਤੁਸੀਂ ਹਿਰਦੇ 'ਚ ਵਸੋ, RAM ਨਾਮ ਔਰ ਮਹਿ ਗਹਿਓ, ਜਾਂ ਕੈ ਸਮ ਨਹੀਂ ਕੋਏ, ਜਿਹ ਸਿਮਰਤ ਸੰਕਟ ਮਿਟੈ। ਸੰਕਟ ਮਿਟੈ, ਦਰਸ ਤੁਹਾਰੋ ਹੋਏ। ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਨਾਮ ਬਿਨਾ ਜੋ ਪਹਿਰਾ ਖਾਏ, ਜਿਉ ਕੂਕਰ ਜੂਠਣ ਮੈਂ ਪਾਏ। ਤੇਰੇ ਭੋਗ ਇੱਦਾਂ ਜਿਵੇਂ ਕੁੱਤਾ ਢਿੱਡ ਭਰਨ ਵਾਸਤੇ ਜੂਠ ਤੇ ਚਪਟ ਰਿਹਾ। ਉਹ ਵੇਖਦਾ ਵੀ ਮੈਂ ਕੀ ਖਾਣਾ ਤੇ ਕੀ ਨਹੀਂ ਖਾਣਾ, ਇੱਕੋ ਹੀ ਮਕਸਦ ਦਾ, ਢਿੱਡ ਭਰਨਾ ਹੀ। ਜੋ ਨਾ ਭਜੰਤੇ ਨਾਰਾਇਣ। ਕਿਉਂ ਤਪ ਕਿਉਂ ਰਿਹਾ ਜੀਵਨ ਸਾਧ ਸੰਗਤ? ਮਹਾਰਾਜ ਕਹਿੰਦੇ ਕਈ ਵਾਰੀ ਇੱਦਾਂ ਹੁੰਦਾ ਸਾਧ ਸੰਗਤ, ਰੁੱਤਾਂ ਠੰਡੀਆਂ, ਘਰ ਠੰਡੇ, ਦੇਸ਼ ਠੰਡੇ, ਪਰ ਬੰਦੇ ਠੰਡੇ ਨਹੀਂ ਹੈਗੇ। ਔਰ ਕਈ ਵਾਰੀ ਤੇ ਇੰਨੀ ਅੱਗ ਨਿਕਲ ਰਹੀ ਹੁੰਦੀ ਨਾ ਅੰਦਰੋਂ, ਅੱਗ ਬੋਲਾਂ ਰਾਹੀਂ ਦੂਜੇ ਦੇ ਦਿਲ ਸਾੜ ਕੇ ਰੱਖ ਦਿੰਦੇ ਆ। ਅੱਖਾਂ ਰਾਹੀਂ ਅੱਗ ਬਰਸ ਰਹੀ ਹੁੰਦੀ ਹੈ ਵੀ ਮੈਂ ਤੈਨੂੰ ਤੱਕਾਂਗਾ ਇੱਦਾਂ ਵੀ ਮੇਰੇ ਅੱਖਾਂ 'ਚੋਂ ਵੀ ਅੱਗ ਬਰਸੇਗੀ, ਮੇਰੇ ਬੋਲਾਂ 'ਚ ਵੀ ਅੱਗ ਬਰਸੇਗੀ। ਔਰ ਕਈ ਵਾਰੀ ਤੇ ਇੱਥੋਂ ਤੱਕ ਨੌਬਤ ਆ ਜਾਂਦੀ ਹੈ ਵੀ ਜਿੱਥੋਂ ਸੀਤਲਤਾ ਮਿਲਣੀ ਹੈ, ਸਾਡੀ ਅੱਗ ਉੱਥੇ ਵੀ ਅਸਰ ਕਰ ਰਹੀ ਹੁੰਦੀ ਹੈ। ਕਿੱਥੋਂ ਘਰਾਂ 'ਚ ਸ਼ਾਂਤੀ ਆ ਜਾਏਗੀ ਭਲਾ? ਵਾਹਿਗੁਰੂ ਜੀ ਪਦਾਰਥ ਥੋੜ੍ਹੇ ਘੱਟ ਦੇ ਦਿਓ, ਸਰ ਜੇਗਾ। ਨਾਮ ਦਿਓ, ਘਰਾਂ 'ਚ ਸੁੱਖ ਆਵੇ। ਇਹ ਮੰਗੋ ਸਾਧ ਸੰਗਤ। ਬਿਸਤਰਾ ਮਹਿੰਗਾ ਨਹੀਂ ਹੋਏਗਾ, ਬੈੱਡ ਜਾਂ ਬੈੱਡਰੂਮ ਮਹਿੰਗਾ ਨਹੀਂ ਹੋਏਗਾ, ਸਰ ਜੇਗਾ। ਗੁਰੂ ਨਾਲੋਂ ਟੁੱਟੇ ਬੰਦੇ, ਸਾਹਿਬ ਕਹਿੰਦੇ ਆ ਕਿ ਜ਼ਿੰਦਗੀ ਦੇ ਵਿੱਚ ਰਾਤ ਆਉਂਦੀ ਹੈ ਵੀ ਚਲੋ ਹੁਣ ਸਾਰਾ ਕੁਝ ਛੱਡ ਛਡਾ ਕੇ, ਭੁਲਾ ਕੇ, ਸਾਰੀ ਦੌੜ ਤੋਂ ਘੜੀ ਚੈਨ ਨਾਲ ਰਾਤ ਸੌਂ ਤੇ ਲਈਏ। ਪਰ ਜੇ ਗੁਰੂ ਤੋਂ ਬੇਮੁਖ ਹੋ ਗਏ ਨਾ, ਤੇ ਰਾਤ ਵੀ ਸਕੂਨ ਨਹੀਂ ਆ ਰਿਹਾ। ਮਨ ਮੁਖ ਭਰਮੈ, ਸਹਿਸਾ ਹੋਵੈ, ਅੰਤਰ ਚਿੰਤਾ, ਨੀਂਦ ਨਾ ਸੋਵੈ।
ਇੰਨੇ ਬੇਚੈਨ, ਔਰ ਸੱਚੀ ਮੁੱਚੀ ਅੱਗ ਲੱਗੀ ਹੋਈ ਅੰਦਰ ਸਾਧ ਸੰਗਤ, ਗੁੱਜੀ ਭਾਈ ਜਿਹਨੂੰ ਕਿਹਾ ਮਹਾਰਾਜ ਨੇ, ਅਣਦਿਸਦੀ ਅੱਗ, ਅਦ੍ਰਿਸ਼ਟ ਅੱਗ ਬਲ ਰਿਹਾ। ਉਹ ਜਦੋਂ ਦੂਜੇ ਕੋਲ ਵੀ ਜਾਂਦਾ ਤੇ ਖਹਿੰਦਾ ਉਹਦੇ ਨਾਲ, ਤੇ ਜਿਵੇਂ ਬਾਂਸ ਖਹਿ ਖਹਿ ਕੇ ਅੱਗ ਬਾਲਦਾ ਨਾ, ਜੰਗਲ ਸਾੜ ਕੇ ਰੱਖ ਦਿੰਦਾ। ਬਿਨ ਸਿਮਰਨ ਜੋ ਜੀਵਨ ਬਲਣਾ, ਬਲਣਾ। ਸੱਪ ਪਾਣੀ 'ਚ ਰਵੇ, ਠੰਡੇ ਥਾਂ ਤੇ ਰਵੇ, ਪਰ ਉਹਦੇ ਆਪਣੇ ਅੰਦਰ ਇੰਨਾ ਜ਼ਹਿਰ ਹੈ ਕਿ ਉਹ ਆਪਣੇ ਜ਼ਹਿਰ 'ਚ ਆਪ ਹੀ ਬਲ ਰਿਹਾ, ਕੋਈ ਨਹੀਂ ਸਾੜ ਰਿਹਾ। ਅਸੀਂ ਕਹੀਏ ਵੀ ਉਹਨੇ ਮੈਨੂੰ ਦੁੱਖ ਦਿੱਤਾ, ਰੱਬ ਨੇ ਮੈਨੂੰ ਦੁੱਖ ਦਿੱਤਾ, ਨਹੀਂ ਮਿੱਤਰਾ, ਤੂੰ ਆਪਣੇ ਜ਼ਹਿਰ 'ਚ ਆਪ ਸੜ ਰਿਹਾ। ਤੂੰ ਆਪਣੇ ਅੰਦਰ ਸੀਤਲਤਾ ਲੈ ਕੇ ਆ। ਇਹ ਸੀਤਲਤਾ ਬਾਹਰਲੀਆਂ ਠੰਡਕਾਂ ਨਾਲ ਨਹੀਂ ਆਉਣੀ। ਬਾਣੀ ਦੀ ਇੱਕ ਇੱਕ ਪੰਕਤੀ ਤੁਹਾਨੂੰ ਯਾਦ ਹੈ, ਮੈਂ ਤੇ ਬਸ ਇਸ਼ਾਰਾ ਹੀ ਕਰ ਰਿਹਾ। ਚੰਦਨ ਸੱਪਾਂ ਨੂੰ ਵੀ ਸੀਤਲਤਾ ਦਿੰਦਾ। ਸੱਪ ਲਿਪਟੇ ਰਹਿੰਦੇ ਵੀ ਜ਼ਹਿਰ 'ਚ ਜਦੋਂ ਉਬਲਦੇ ਆ ਤੇ ਫਿਰ ਉਹ ਚੱਕ ਮਾਰਦੇ ਆ ਤੇ ਘੜੀ ਠੰਡ ਪੈਂਦੀ ਉਹਨਾਂ ਨੂੰ। ਪਰ ਮਿੱਤਰਾ, ਸੱਪਾਂ ਨੂੰ ਤੇ ਚੰਦਨ ਨੇ ਸੀਤਲਤਾ ਦੇ ਦਿੱਤੀ ਸੀ, ਤੈਨੂੰ ਚੰਦਨ ਨੇ ਵੀ ਨਹੀਂ ਦੇਣੀ। ਚੰਦਨ, ਚੰਦ, ਸੂਰਜ ਤਪਿਆ ਹੁੰਦਾ, ਚੰਦ ਠੰਡਾ ਹੁੰਦਾ, ਚਕੋਰ ਚੰਦ ਨੂੰ ਤੱਕਦਾ ਹੀ ਰਹਿੰਦਾ, ਉਹਨੂੰ ਤੇ ਠੰਡ ਪਏਗੀ, ਤੈਨੂੰ ਕਿੱਥੋਂ ਪੈਣੀ ਹੈ। ਚੰਦਨ, ਚੰਦ, ਨਾ ਸਰਦ ਰੁੱਤ, ਸਭ ਕੁਝ ਜੱਖ ਹੋ ਜਾਂਦਾ, ਬਰਫਾਂ ਪੈ ਜਾਂਦੀਆਂ। ਮੂਲ ਨਾ ਮਿਟਈ ਘਾਮ, ਜਰਾ ਜਿੰਨੀ ਤਪਸ਼ ਨਹੀਂ ਵੱਜੀ। ਘਾਮ ਮਤਲਬ ਤਪਸ਼, ਅੱਗ ਲੱਗੀ ਵੀ ਅੰਦਰੋਂ, ਬੇਚੈਨ, ਤਪਿਆ ਹੋਇਆ। ਪਤੀ ਪਤਨੀ ਨਾਲ ਕਿਵੇਂ ਬੋਲ ਰਹੀ ਹੈ, ਮਾਂ ਧੀ ਨਾਲ ਕਿਵੇਂ ਬੋਲ ਰਹੀ ਹੈ, ਪੁੱਤਰ ਪਿਓ ਨਾਲ ਕਿਵੇਂ ਬੋਲ ਰਹੀ ਹੈ, ਸੱਸ ਨੂੰਹ ਨਾਲ, ਨੂੰਹ ਕੀ ਹੋਇਆ ਪਿਆ ਸਾਡੇ ਘਰਾਂ 'ਚ। ਅੱਜ ਦੁਖਾਂਤ ਹੈ, 50% ਤੋਂ ਵੱਧ ਸਾਡੇ ਘਰੇਲੂ ਜੀਵਨ ਜਿਹੜੇ ਨੇ ਨਾ, ਉਹ ਨਰਕ ਬਣੇ ਪਏ ਆ। ਹੱਲ ਕੀ ਹੈ ਸਾਧ ਸੰਗਤ? ਮੂਲ ਨਾ ਮਿਟੇ ਘਾਮ, ਸੀਤਲ ਥੀਵੈ ਨਾਨਕਾ, ਸੀਤਲ ਥੀਵੈ ਨਾਨਕਾ, ਸੀਤਲ। ਜਪੰਦੜੋ ਹਰ ਨਾਮ, ਜਪੰਦੜੋ ਹਰ ਨਾਮ, ਬਿਨ ਸਿਮਰਨ ਜੋ ਜੀਵਨ ਬਲਣਾ। ਕਿੱਦਾਂ ਬਲਦਾ? ਸਰਪ ਜੈਸੇ ਅਰਜਾਰੀ। ਸਾਰੀ ਉਮਰ ਸੱਪ ਬਲਦਾ ਰਹਿੰਦਾ ਆਪਣੇ ਜ਼ਹਿਰ 'ਚ, ਸਾਰੀ ਉਮਰ। ਜਿੰਨੀ ਦੇਰ ਮਰਦਾ ਨਹੀਂ, ਉਹ ਅੰਦਰੇ ਅੰਦਰ ਅੱਗ ਲੱਗੀ ਪਈ ਆ ਉਹਦੇ। ਇਹੀ ਕਾਰਨ ਹੁੰਦਾ ਨਾ, ਕਈ ਵਾਰੀ ਅੱਖਾਂ ਮੀਟ ਕੇ ਵੀ ਬੈਠਾ, ਪਰ ਜਦੋਂ ਮਾੜਾ ਜਿਹਾ ਛੇੜਿਆ, ਅੰਦਰ ਤਪਿਆ ਪਿਆ। ਨਵ ਖੰਡਨ ਕੋ ਰਾਜ ਕਮਾਵੈ, ਅੰਤ ਚਲੈ ਗੋਹਾਰੀ। ਤੇ ਤੂੰ ਬਖਸ਼ਿਸ਼ ਕਰੇ ਮਹਾਰਾਜ, ਤੂੰ ਚਿੱਤੇ ਆਵੇਂ, ਤੇਰੀ ਮਾਇਆ, ਤੇਰੀ ਮਾਇਆ। ਮੇਰਾ ਜ਼ੋਰ ਨਹੀਂ, ਆਖਣ ਜ਼ੋਰ, ਚੁੱਪੈ ਨਾ ਜ਼ੋਰ, ਜ਼ੋਰ ਨਾ ਮੰਗਣ, ਦੇਣ ਨਾ ਜ਼ੋਰ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਜ਼ੋਰ ਨਾ ਰਾਜ ਮਾਲ ਮਨਸੋਰ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ। ਜੋ ਮਰਜ਼ੀ ਜ਼ੋਰ ਲਾ ਲਾਂ, ਮੇਰੀਆਂ ਸੁਰਤਾਂ ਟਿਕ ਜਾਣਗੀਆਂ? ਤੇਰੀ ਮਾਇਆ, ਤੇਰੀ ਬਖਸ਼ਿਸ਼ ਹੋਵੇ ਮਹਾਰਾਜ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾਂ ਕੋ ਕਿਰਪਾ ਧਾਰੀ। ਤਿਸ ਜੇ ਕਿਰਪਾ 'ਚ ਕੀ ਹੈ? ਸੋ ਸੁਖੀਆ ਧਨ ਉਸ ਜਨਮਾ, ਸੋ ਸੁਖੀਆ ਧਨ ਉਸ ਜਨਮਾ, ਨਾਨਕ ਤਿਸ ਬਲਹਾਰੀ। ਉਹਨਾਂ ਤੋਂ ਕੁਰਬਾਨ ਜਾਵਾਂ ਮੈਂ। ਉਹ ਪਰਮ ਆਨੰਦ ਵਿੱਚ ਨੇ ਸਾਧ ਸੰਗਤ। ਉੱਥੇ ਉਹ ਤੱਤੀਆਂ ਤਵੀਆਂ ਤੇ, ਉਹ ਉਬਲਦੀਆਂ ਦੇਗਾਂ 'ਚੋਂ, ਉਹ ਆਰਿਆਂ ਥੱਲੇ ਬੈਠੇ, ਉਹ ਚਰਖੜੀਆਂ ਤੇ ਚੜ੍ਹੇ, ਇੱਕੋ ਹੀ ਤਰਾਨਾ ਗਾ ਰਹੇ, ਨੀਹਾਂ 'ਚ ਖੜ੍ਹਦੇ, ਠੰਡੇ ਬੁਰਜ ਦੇ ਤਸ਼ੱਦਦ ਨੂੰ ਝੱਲਦੇ। ਨਾਨਕ ਭਗਤਾਂ ਸਦਾ ਵਿਗਾਸ, ਨਾਨਕ ਭਗਤਾਂ ਸਦਾ ਵਿਗਾਸ, ਨਾਨਕ। ਸੁਣਿਐ ਦੁਖ ਪਾਪ ਕਾ ਨਾਸ, ਸੁਣਿਐ ਦੁਖ ਪਾਪ ਕਾ ਨਾਸ। ਅੱਜ ਗੁਰੂ ਸਾਹਿਬ ਕਹਿ ਰਹੇ ਆ ਵੀ ਆਪਣੇ ਘਰ ਸੁੱਖ ਲੈ ਜਾ।
ਮਹਾਰਾਜ ਤੇ ਧੱਕੇ ਨਾ ਦੇ ਕੇ ਤੇਰੀ ਝੋਲੀ ਭਰ ਕੇ ਤੋਰਨਾ ਚਾਹੁੰਦੇ ਆ। ਆਪਣੇ ਘਰ ਸ਼ਾਂਤੀ ਲੈ ਜਾ, ਸਕੂਨ ਲੈ ਜਾ, ਸਹਿਜ ਲੈ ਜਾ, ਪਰਮ ਆਨੰਦ ਲੈ ਜਾ। ਗੁਰੂ ਕਿਸੇ ਨੂੰ ਨਹੀਂ ਮਨਾ ਕਰ ਰਿਹਾ ਵੀ ਉਹਨੂੰ ਮੈਂ ਦੇਣਾ ਤੇ ਤੈਨੂੰ ਨਹੀਂ ਦੇਣਾ। ਨਹੀਂ ਭਾਈ, ਉਹ ਤੇ ਸਤਿਗੁਰ ਸਭਨਾਂ ਦਾ ਭਲਾ ਮਨਾਏਗਾ। ਏਕ ਨਦਰ ਕਰ ਵੇਖੈ ਸਭ ਉੱਪਰ, ਉਹਦੀ ਦ੍ਰਿਸ਼ਟੀ 'ਚ ਕੋਈ ਫਰਕ ਨਹੀਂ ਹੋ। ਤੂੰ ਗਾਹਕ ਬਣ ਕੇ ਆ। ਤੂੰ ਦਾਅਵੇ ਨਾਲ ਕਹਿ ਸੱਚੇ ਪਾਤਸ਼ਾਹ ਜੀ ਮੇਰੇ ਘਰ ਨੂੰ ਸੱਚਖੰਡ ਕਿੱਦਾਂ ਬਣਾਓਗੇ? ਤਾਹਾਂ ਬੈਕੁੰਠ ਜਹ ਕੀਰਤਨ ਤੇਰਾ। ਸ਼ਬਦ ਬੜਾ ਕਮਾਲ ਦਾ ਕਿਹਾ ਭਾਈ ਗੁਰਦਾਸ ਜੀ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਚਾਹੁੰਦੇ ਆ ਵੀ ਤੇਰਾ ਘਰ ਗੁਰਦੁਆਰੇ ਵਰਗਾ ਹੋਵੇ। ਗੁਰਦੁਆਰੇ 'ਚ ਕੀ ਹੈ? ਪਿਆਰ। ਗੁਰਦੁਆਰੇ 'ਚ ਕੀ ਹੈ? ਨਿਮਰਤਾ। ਗੁਰਦੁਆਰੇ 'ਚ ਕੀ ਹੈ? ਸਹਿਜ। ਸਿੱਖਦੇ ਆ ਨਾ ਇੱਥੋਂ ਜੀ, ਤੇ ਇੱਥੋਂ ਸਿੱਖ ਕੇ ਘਰ ਲੈ ਜਾਈਏ। ਭੈਣੋ ਇੱਥੇ ਕੀ ਕਰਦੇ ਆ? ਇੱਕ ਦੂਜੇ ਦੇ ਭਾਂਡੇ ਚੁੱਕ ਕੇ ਮਾਂਜਦੇ ਆ, ਇੱਕ ਦੂਜੇ ਦੇ ਜੋੜੇ ਚੁੱਕਦੇ ਆ। ਕਿਤੇ ਘਰ ਵੀ ਇਦਾਂ ਹੀ ਕਰਨ ਲੱਗ ਪਈਏ, ਕੀ ਫਰਕ ਪੈ ਜਾਏਗਾ? ਕਿਹੜੀ ਹਉਮੈ ਹੈ, ਕਿਹੜੀ ਖੁਸ਼ਕੀ? ਘਰ ਨੂੰ ਬਣਾ ਲਓ ਗੁਰਦੁਆਰਾ। ਗੁਰੂ ਸਾਹਿਬ ਦੀ ਸਿੱਖਿਆ ਲੈ ਜਾਓ ਘਰ, ਤੇ ਘਰ ਵੀ ਸਾਰੇ ਵਿਤਕਰੇ ਮਿਟਾ ਕੇ ਕੀ ਬਣ ਜਾਓ? ਸਤ ਸੰਗੀ। ਆਓ ਇਕੱਠੇ ਬਹਿ ਕੇ ਨਿਤਨੇਮ ਕਰੀਏ। ਕਿੰਨਾ ਆਨੰਦ ਆਏ ਸਿੱਖਾਂ ਦੇ ਘਰ 'ਚ। ਚਾਅ ਚੜ੍ਹ ਜੇ ਵੀ ਮੇਰੇ ਕੁੜਮ ਆਏ ਆ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਇਕੱਠੇ ਪੜਾਂਗੇ। ਪਰ ਖਿਮਾ ਕਰਿਓ, ਹਕੀਕਤ ਕੀ ਹੈ ਸਾਡੇ ਘਰਾਂ ਦੀ? ਕੀ ਕਰ ਰਹੇ ਹੁੰਦੇ ਅਸੀਂ? ਅਸੀਂ ਘਰ ਨੂੰ ਸੱਚਖੰਡ ਬਣਾ ਰਹੇ ਹੁੰਦੇ ਹਾਂ ਕਿ ਨਰਕ ਬਣਾ ਰਹੇ ਹੁੰਦੇ ਹਾਂ? ਨਿਰਣਾ ਕਰਿਓ ਸੱਚੀ ਮੁੱਚੀ ਜੀ। ਕੀ ਪ੍ਰਬੰਧ ਕਰ ਰਹੇ ਹੁੰਦੇ ਆ ਵੀ ਕੁੜਮ ਆ ਗਏ ਆ ਤੇ ਕੀ ਪ੍ਰਬੰਧ ਕਰਨਾ? ਤੇ ਬੇਮੁਖ ਹੋਏ ਰਾਮ ਤੇ ਫਿਰ ਧੱਕੇ ਖਾਓ। ਫਿਰ ਤੇ ਚੋਟਾਂ ਹੀ ਆ ਨਾ ਜੀ। ਆਪਣਾ ਭਾਣਾ ਜੋ ਚੱਲਿਆ ਭਾਈ ਵਿਛੜ। ਫਿਰ ਕਹੀਏ ਵੀ ਹਾਏ ਮੈਨੂੰ ਦੁੱਖ ਦੇ ਦਿੱਤਾ। ਜੋ ਉਹ ਤੈਨੂੰ ਕਹਿ ਰਿਹਾ ਵੀ ਅੱਜ ਸਿੱਧਾ ਰਾਹ ਆ, GT ਰੋਡ ਹੈ, ਤੇ ਤੂੰ ਕਹੇ ਨਹੀਂ ਮੈਂ ਖੱਬੇ ਪਾਸੇ ਖੱਡਿਆਂ ਵੱਲ ਤੁਰਨਾ, ਸੱਜੇ ਪਾਸੇ ਟੋਇਆਂ 'ਚ ਤੁਰਨਾ। ਫਿਰ ਕਿਹਦਾ ਦੋਸ਼ ਹੈ? ਵਾਹਿਗੁਰੂ ਇਹ ਨਹੀਂ ਕਹਿ ਰਿਹਾ ਵੀ ਮੈਂ ਤੇਰਾ ਬੁਰਾ ਕਰਨਾ। ਜਦੋਂ ਕਸ਼ਟ ਆ ਰਿਹਾ ਨਾ, ਉਹ ਅਲਰਟ ਕਰ ਰਿਹਾ। ਅਲਰਟ। ਮੈਂ ਇੱਕ ਦਿਨ ਗੱਲ ਕੀਤੀ ਸੀ, ਇੱਥੇ ਹੈ ਨਾ ਰੋਡ ਦੇ ਉੱਤੇ ਉਹ ਪਲਾਸਟਿਕ ਦੇ ਮੋਟੇ ਮੋਟੇ ਠਕ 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 ਕਰਨ ਲੱਗ ਪੈਂਦੀ ਹੈ ਗੱਡੀ। ਵੀ ਮੈਂ ਤੇ ਜੀ ਆਰਾਮ ਨਾਲ ਬੈਠਾ ਸੀ, ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਇੱਕ ਦਿਨ ਮੈਂ ਇੱਦਾਂ ਹੀ ਸਫ਼ਰ ਕਰ ਰਿਹਾ ਸੀ। ਉਹ ਦੁੱਖ ਨਹੀਂ ਦੇ ਰਿਹਾ, ਅਲਰਟ ਕਰ ਰਿਹਾ। ਜਦੋਂ ਸਾਡਾ ਸਿਰ ਕੰਧ ਨਾਲ ਵੱਜਦਾ ਨਾ, ਉਹ ਸਾਨੂੰ ਕਹਿ ਰਿਹਾ ਅੱਖਾਂ ਖੋਲ, ਤੂੰ ਗਲਤ ਰਾਹ ਪੈ ਗਿਆ, ਕੰਧ ਨਾਲ ਟਕਰਾ ਗਿਆ। ਅਜੇ ਵੀ ਗੁਰੂ ਜਗਾ ਰਿਹਾ। ਜੇ ਕਿਤੇ ਦੁੱਖ ਆ ਰਿਹਾ ਨਾ, ਉਹ ਅਜੇ ਵੀ ਜਗਾ ਰਿਹਾ। ਉਹ ਕਹਿ ਰਿਹਾ ਵੀ ਆ ਆਪਣਾ ਘਰ ਸੱਚਖੰਡ ਬਣਾ। ਗੁਰਦੁਆਰੇ ਟ੍ਰੇਨਿੰਗ ਸੈਂਟਰ ਬਣਾਏ ਸਾਡੇ ਲਈ ਵੀ ਇੱਥੋਂ ਤੁਸੀਂ ਪਿਆਰ ਸਿੱਖਣਾ, ਹਲੀਮੀ ਸਿੱਖਣੀ ਹੈ, ਨਿਮਰਤਾ ਸਿੱਖਣੀ ਹੈ, ਸਹਿਜ ਸਿੱਖਣਾ, ਸੇਵਾ ਸਿੱਖਣੀ ਹੈ, ਸਿਮਰਨ ਸਿੱਖਣਾ। ਕਿੰਨਾ ਕੁ ਘਸ ਜਾਵਾਂਗੇ ਭਲਾ ਜੇ ਇੱਥੇ ਭੱਜ ਭੱਜ ਕੇ ਭਾਂਡੇ ਮਾਂਜੀਏ, ਉੱਥੇ ਜਾ ਕੇ ਇੱਕ ਦੂਜੇ ਤੇ ਸ਼ਿਕਵੇ ਕਰੀਏ। ਗੱਲ ਸਿਰਫ ਬਰਤਨ ਮਾਂਜਣ ਦੀ ਨਹੀਂ, ਵਾਹਿਗੁਰੂ ਕਰੇ ਤੁਹਾਨੂੰ ਸੁੱਖ ਸੁਵਿਧਾ ਦੇਵੇ। ਗੱਲ ਤੇ ਅੰਦਰ ਦੀ ਅਵਸਥਾ ਬਣਾਉਣ ਦੀ ਹੈ। ਤੇ ਫਿਰ ਕੀ ਹੋਏਗਾ? ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ। ਤੇ ਅੱਗੇ ਕੀ ਕਿਹਾ ਜੀ? ਸਦਾ ਵਿਸੋਆ। ਵੈਸੇ ਵਿਸੋਆ ਦਾ ਮਤਲਬ ਹੈ ਵਿਸਾਖੀ ਦਾ ਮੇਲਾ। ਮੇਲਾ ਮਤਲਬ ਉਤਸਵ। ਉਤਸਵ ਮਤਲਬ ਚਾਹ ਵਾਲਾ। ਹੁਣ ਤੁਸੀਂ ਜੋੜ ਮੇਲੇ ਕੀ ਸੀ ਸਿੱਖਾਂ ਦੇ? ਸ਼ਬਦ ਨਹੀਂ ਸੀ ਮਾੜੇ। ਮਾਹ ਦੇ ਦਿਨ ਸਿੱਖਾਂ ਨੇ ਜੁੜ ਕੇ ਬੈਠਣਾ, ਚਾਹ ਚੜ੍ਹਨਾ। ਤੁਹਾਡੇ ਘਰ ਰੋਜ਼ ਵਿਸਾਖੀ ਵਰਗਾ ਚਾਹ ਚੜ੍ਹਿਆ ਰਹੇਗਾ ਜੀ, ਜਿੱਦਣ ਘਰ ਨੂੰ ਅਸੀਂ ਧਰਮਸ਼ਾਲਾ ਬਣਾ ਲਿਆ। ਤੇ ਜੇ ਨਾ ਬਣਾ ਸਕੇ ਫਿਰ ਸ਼ਾਮਾਂ ਨੂੰ ਬਹੁਤ ਐਸੇ ਮੈਂ ਵੇਖੇ ਜੀ, ਵਾਹਿਗੁਰੂ ਕਰੇ ਤੁਸੀਂ ਬਚੇ ਹੋਵੋ। ਮੈਂ ਪੰਜਾਬ 'ਚ ਐਸੇ ਘਰ ਵੇਖੇ। ਇੱਕ ਤਾਂ ਹੁੰਦਾ ਨਾ ਵੀ ਬੱਚੇ ਉਡੀਕ ਰਹੇ ਆ, ਪਿਤਾ ਆਏਗਾ ਘਰ, ਇਕੱਠੇ ਬੈਠਾਂਗੇ। ਉਹ ਘਰ ਵੇਖੇ ਬੱਚੇ ਸਹਿਮੇ ਹੋਏ ਆ ਵੀ ਹੁਣ ਸ਼ਾਮਾਂ ਨੂੰ ਪਤਾ ਨਹੀਂ ਪਿਓ ਨੇ ਕਿਹੜੀ ਹਾਲਤ 'ਚ ਆਉਣਾ। ਘਰ ਨਰਕ ਬਣੇ ਪਏ ਆ। ਯਤਨ ਕਰੋ ਆਪਣੇ ਆਪ ਨੂੰ, ਸ਼ੁਰੂਆਤ ਆਪਣੇ ਤੋਂ ਕਰੀਏ ਤੇ ਆਪਣੇ ਆਲੇ ਦੁਆਲੇ ਨੂੰ ਸਵਾਰੀਏ। ਇਹ ਵੱਡੀ, ਜਿਵੇਂ ਤੁਸੀਂ ਲੰਗਰ ਵਰਤਾਉਂਦੇ ਹੋ ਨਾ, ਗੁਰੂ ਦਾ ਸੁਨੇਹਾ ਵੀ ਵਰਤਾਓ। ਭਲਾ ਹੋਏਗਾ। ਕਿਸੇ ਦਾ ਭਲਾ ਮੰਗੋਗੇ, ਸਾਡਾ ਵੀ ਭਲਾ ਹੋਏਗਾ। ਤੇ ਜੇ ਨਾ ਹੋ ਸਕਿਆ, ਕਰ ਸਕੇ, ਤੇ ਫਿਰ ਮਹਾਰਾਜ ਇੱਕ ਗੱਲ ਕਹਿੰਦੇ ਆ, ਜਿਹ ਘਰ ਸਾਧ ਨਾ ਸੇਵਿਓ ਹਰ ਕੀ ਸੇਵਾ ਨਾਹੀ। ਤੇ ਘਰ ਮਰਹਟ ਸਾਰ ਕੇ ਭੂਤ ਵਸੈ ਤਿਸ ਸਮਾਏ। ਬੰਦੇ ਭੂਤ ਨੇ ਹੋ ਗਏ ਤੇ ਘਰ ਮੜੀਆਂ ਵਰਗੇ ਹੋ ਗਏ। ਉੱਥੇ ਕੀ ਹੈ? ਹੋ ਕੇ ਹਾਵੇ ਕੀਰਨੇ। ਉੱਥੇ ਦੁੱਖ ਹੀ ਦੁੱਖ, ਉੱਥੇ ਕਲਾ ਹੀ ਕਲਾ। ਸਾਧ ਸੰਗਤ, ਸੱਚੇ ਪਾਤਸ਼ਾਹ
ਦੁੱਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਬਾਣੀ। ਮਹਾਰਾਜ ਜੀ, ਜੋ ਨਾ ਭਜੰਤੇ ਨਾਰਾਇਣਾ ਤਿਨਕਾ ਮੈਂ ਨਾ ਕਰੂੰ ਦਰਸ਼ਨ। ਮੈਨੂੰ ਤੇ ਸਹੀ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ। ਘਰਾਂ ਵਿੱਚ ਬਹਿੰਦੇ ਹਾਂ, ਆਟਾ ਗੁੰਨਦੇ ਹਾਂ, ਇਹੀ ਤੇ ਸਿਮਰਨ ਹੈ ਸਾਡਾ। ਸਾਧ ਸੰਗਤ ਭੈਣੋ, ਦੁੱਧ ਨਾ ਉਬਲ ਜਾਏ, ਨਿਗਾਹ ਟਿਕੀ ਹੁੰਦੀ ਹੈ ਨਾ, ਤੇ ਜਿੰਨੀ ਦੇਰ ਨਿਗਾਹ ਟਿਕੀ ਹੈ ਉਨੀ ਦੇਰ ਮੂਲ ਮੰਤਰ ਕਰ ਲਓ, ਉਨੀ ਦੇਰ ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਨੇ ਵੀ ਤੇ ਸਤਲੁਜ ਚੋਂ ਜਲ ਲਿਆ ਤੇ ਨਿਗਾਹ ਟਿਕਾ ਕੇ ਜਪ ਜਾਪ ਸਵਈਏ ਚੌਪਈ ਆਨੰਦ ਪੜ੍ਹਿਆ, ਪਾਣੀ ਦੀ ਤਸੀਰ ਬਦਲ ਗਈ। ਤੁਹਾਡੇ ਆਟੇ ਦੀ, ਦੁੱਧ ਦੀ, ਸਬਜ਼ੀ ਦੀ ਤਸੀਰ ਬਦਲ ਜਾਣੀ ਤੇ ਖਾਣ ਵਾਲਿਆਂ ਦੀ ਤਕਦੀਰ ਬਦਲ ਜਾਣੀ। ਆਓ ਸ਼ੁਰੂਆਤ ਕਰੀਏ। ਦਇਆ ਕਰਨ ਜੀ ਮਹਾਰਾਜ, ਮੇਰੇ ਲਈ ਵੀ ਅਰਦਾਸ ਕਰਿਓ, ਭੁੱਲਾਂ ਬਖਸ਼ਣੀਆਂ। ਗੁਰੂ ਕੇ ਪਿਆਰੇ ਆ ਗਏ, ਇਹਨਾਂ ਨੂੰ ਸੁਣਨ ਲਈ ਪੰਜਾਬ ਦੀ ਧਰਤੀ ਤੇ ਪਿੰਡਾਂ ਦੇ ਵੀਰ ਤਰਸਦੇ ਹੁੰਦੇ ਸੀ, ਤੇ ਤੁਹਾਡੇ ਭਾਗ ਨੇ ਇੱਥੇ ਖੁੱਲ੍ਹੇ ਗੱਫੇ ਵਰਤ ਰਹੇ ਆ। ਲਾਹੇ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਧੰਨਵਾਦੀਆਂ ਸਿੰਘ ਸਾਹਿਬ ਹਰਪਾਲ ਸਿੰਘ ਹੋਣਾ ਦੇ, ਜਿਨ੍ਹਾਂ ਨੇ ਕਿ ਕਥਾ ਦੇ ਨਾਲ ਸਾਨੂੰ ਜੀਵਨ ਜਾਤ ਸਿਖਾਈ ਹੈ ਵੀ ਕਿੱਦਾਂ ਆਪਾਂ ਇਸ ਜੀਵਨ ਦੇ ਵਿੱਚ ਗੁਰੂ ਦਾ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰਨਾ। ਬਹੁਤ ਧੰਨਵਾਦੀ ਹਾਂ। ਹੁਣ ਮੈਂ ਭਾਈ ਮਹਿਲ ਸੋਹਣੀ 9 ਵਜੇ ਤੱਕ ਉਹਨਾਂ ਨੇ ਆਪ ਹੀ ਸਮਾਂ ਨਿਯਤ ਕੀਤਾ, ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੰਮ੍ਰਿਤ ਸੰਚਾਰ 18 ਅਪ੍ਰੈਲ ਨੂੰ ਗੁਰੂ ਘਰ ਵਿੱਚ ਹੋ ਰਿਹਾ, ਸਵੇਰੇ 8 ਵਜੇ। ਜਿਨ੍ਹਾਂ ਨੇ ਵੀ ਅੰਮ੍ਰਿਤ ਛਕਣਾ ਹੋਵੇ ਸਵੇਰੇ 8 ਵਜੇ ਇਸ਼ਨਾਨ ਕਰਕੇ ਉੱਥੇ ਪਹੁੰਚੋ। 15, 16, 17 ਨੂੰ ਕਕਾਰ ਦਿੱਤੇ ਜਾਣਗੇ। ਜਿਨ੍ਹਾਂ ਨੂੰ ਵੀ ਕਕਾਰ ਲੈਣੇ ਹੋਰ ਗੁਰੂ ਘਰ ਵੱਲੋਂ ਫ੍ਰੀ ਕਕਾਰ ਦਿੱਤੇ ਜਾਣਗੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਰਾਤ ਦਿਨ ਇੱਕ ਕਰਕੇ ਸੇਵਾ ਕਰ ਰਹੇ ਆ। ਵਾਹਿਗੁਰੂ ਜੀ ਵਾਹਿਗੁਰੂ। ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਵਾਹਿਗੁਰੂ। ਆ ਲਾ ਵਾਹਿਗੁਰੂ ਜੀ ਵਾਹਿਗੁਰੂ। ਧੰਨ ਗੁਰੂ ਨਾਨਕ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ। ਵਾਹਿਗੁਰੂ। ਗੀਤ ਸੁਣਾਵਣ ਵਾਲੀ ਬੁਲਬੁਲ ਗੀਤ ਸੁਣਾ ਕੋਈ ਰੱਬ ਦਾ, ਜੋ ਦੁਨੀਆ ਦਾ ਪਾਲਣਹਾਰਾ। ਉਹ ਮਾਲਕ ਹੈ ਸਭ ਦਾ, ਉਸ ਦੀ ਸਿਫਤ ਸਲਾਹ ਦੇ ਬਾਝੋਂ ਤੇ ਝੂਠੀ ਹੋਰ ਕਹਾਣੀ ਉਸ ਦਾਤੇ ਦੀ ਉਸਤਤ ਬਾਝੋਂ ਤੇ ਹੋਰ ਨਹੀਂ ਕੁਝ ਫੱਬਦਾ, ਤੇ ਹੋਰ ਨਹੀਂ ਕੁਝ ਫੱਬਦਾ। ਪੰਡਤ ਪਉਏ ਮਾਰਕ ਜਾਈ ਤੇ ਭੀਲਣੀ ਇੱਕ ਵਿਚਾਰੀ। ਪਿਓ ਨੇ ਰਜਨੀ ਰੱਜ ਕੇ ਰੋਲੀ ਤੇ ਪਿੰਗਲਾ ਪਾਇਆ ਖਾਰੀ। ਨਾਮਦੇਵ ਨੂੰ
ਧੱਕੇ ਮਾਰੇ ਤੇ ਪੰਡਤ ਬੜੇ ਹੰਕਾਰੀ, ਪਰ ਉਸ ਨੂੰ ਕੀ ਖਤਰਾ ਪੰਛੀ, ਤੇ ਜਿਸ ਦੀ ਨਾਲ ਸਾਹਿਬ ਦੇ ਯਾਰੀ, ਜਿਸ ਦੀ ਨਾਲ ਸਾਹਿਬ ਦੇ ਯਾਰੀ। ਸਿਰਤਾ ਸ਼ਹੀਦਾਂ ਦੇ ਤਕਲੀ ਓਟ ਦਾਸ ਨੇ ਤੇਰੀ, ਵਿੱਚ ਆ ਕੇ ਸੰਗਤ ਦੇ ਰੱਖਣੀ ਲਾਜ ਮਾਲਕਾ ਮੇਰੀ। ਤਾਰਨ ਲਈ ਦੁਖੀਆਂ ਦੇ ਸੋਨਾ ਰਚਿਆ ਅੰਮ੍ਰਿਤ ਸਰੀਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ। ਸਰਤਾ ਸ਼ਹੀਦਾਂ ਦੇ ਤਕਲੀ ਓਟ ਦਾਸ ਨੇ ਤੇਰੀ, ਵਿੱਚ ਆ ਕੇ ਸੰਗਤ ਦੇ ਰੱਖਣੀ ਲਾਜ ਮਾਲਕਾ ਮੇਰੀ। ਤਾਰਨ ਲਈ ਦੁਖੀਆਂ ਦੇ ਸੋਨਾ ਰਚਿਆ ਅੰਮ੍ਰਿਤ ਸਰੀਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ। ਵਿੱਚ ਜਾ ਕੇ ਮੰਡੀ ਦੇ ਕੀਤਾ ਜਦੋਂ ਕਲਿਆਣੇ, ਕਹਿੰਦਾ ਸਿੱਖ ਤੇਰੇ ਤੇ ਸਹਿਬਾ ਅੱਜ ਵਰਤ ਗਏ ਪਾਣੇ। ਵਿੱਚ ਜਾ ਕੇ ਮੰਡੀ ਦੇ ਕੀਤਾ ਯਾਦ ਜਦੋਂ ਕਲਿਆਣੇ, ਕਹਿੰਦਾ ਸਿੱਖ ਤੇਰੇ ਤੇ ਸਹਿਬਾ ਅੱਜ ਵਰਤ ਗਏ ਪਾਣੇ। ਆ ਡਿੱਗਾ ਚਰਨਾ ਤੇ ਰਾਜਾ ਜੋ ਹੈਂਕੜ ਦਾ ਪਰਿਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ। ਬਾਣੀ ਦਾ ਜਹਾਜ਼ ਤੁਸਾਂ ਸੋਹਣਾ ਗੁਰੂ ਗ੍ਰੰਥ ਬਣਾਇਆ, ਜਿਸ ਦੀ ਗੁਰਬਾਣੀ ਨੂੰ ਪੜਦਾ ਸੁਣਦਾ ਗਿਆ ਤਰਾਇਆ। ਹੁਣ ਧੁਰ ਕੀ ਬਾਣੀ ਨੂੰ ਤਪਦੇ ਸੀਨੇ ਜਾਂਦੇ ਠਰਿਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ। ਤੂੰ ਰਾਜੇ ਹਰੀ ਚੰਦ ਦੀ ਕੱਟਦੀ ਸੁਪਨੇ ਵਿੱਚ 84, ਉਹਦੇ ਮੰਦਿਆਂ ਕਰਮਾਂ ਦੀ ਦਿੱਤੀ ਬਦਲ ਪਲਾਂ ਵਿੱਚ ਰਾਸ਼ੀ। ਉਹ ਸੁਪਨੇ ਵਿੱਚ ਰਾਜੇ ਦਾ ਬੀਤਿਆ ਵਕਤ ਜੰਡਾਲਾ ਕਰਿਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ। ਸੱਤਾ ਬਲਵੰਡਾ ਜੋ ਹੋ ਕੇ ਬੇਮੁਖ ਹੋ ਗਏ ਕੋੜੇ, ਲੱਦੇ ਉਪਕਾਰੀ ਨੇ ਚਰਨੀ ਫੇਰ ਤੁਸਾਂ ਦੇ ਜੋੜੇ। ਉਹ ਤਰਲੇ ਕਰਦੀਆਂ ਨੂੰ ਤੂੰ ਹੱਥੋਂ ਵੇਖ ਕੇ ਆਣਾ ਚਰਿਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ, ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ
ਆਸਣ ਲਾ ਕੇ ਮਿੱਠਾ ਮੰਨਿਆ ਪਾਣੇ ਨੂੰ ਤਤਾਰੇ ਤਾਂ ਸੀਸਾ ਪਵਾ ਕੇ ਸ਼ਹੀਦਾਂ ਨੂੰ ਜਨਮ ਦਿੱਤਾ ਤੱਤੀ ਲੋਤ ਆਸਣ ਲਾ ਕੇ ਮਿੱਠਾ ਮੰਨਿਆ ਪਾਣੇ ਨੂੰ ਤਤਾਰੇ ਤਾਂ ਸੀਸ ਪਵਾ ਕੇ ਜਰਨੈਲ ਕਵੀ ਸ਼ਰਨੇ ਤਾਈਓ ਜਸ ਤੁਸਾਂ ਦਾ ਕਰਿਆ ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ ਧੰਨ ਅਰਜਨ ਦੇਵ ਗੁਰੂ ਤੇਰੀ ਸ਼ਰਨ ਪਿਆਸੋ ਤਰਿਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਅੰਦਰ ਸੱਜ ਬੈਠੇ ਪਵਿੱਤਰ ਆਤਮਾ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਦੁਹਰਾਈਏ। ਕੋਈ ਰਸਨਾ ਵਾਜੀ ਨਾ ਰਹਿ, ਪਿਆਰ ਸਹਿਤ ਸਾਹਿਬਾਂ ਨੂੰ ਸੀਸ ਝੁਕਾਓ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ। ਗੁਰੂ ਅਰਜਨ ਸਾਹਿਬ ਮਹਾਰਾਜ ਦਾ ਪਾਵਨ ਬਚਨ ਹੈ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁੱਖ ਲਥਾ। ਗੁਰੂ ਦੀਆਂ ਸੱਚੀਆਂ ਕਥਾ ਕਹਾਣੀਆਂ ਸੁਣਨੀਆਂ ਇਹ ਸਭ ਤੋਂ ਉੱਤਮ ਬਾਤ ਹੈ। ਵਾਹ। ਸੰਗਤਾਂ ਨੇ ਮਹਾਰਾਜ ਨੂੰ ਪੁੱਛਿਆ, ਮਹਾਰਾਜ ਜੀ ਸਭ ਤੋਂ ਦੁਨੀਆ ਵਿੱਚ ਉੱਚਾ ਤੇ ਸੁੱਚਾ ਸਿਰੇ ਦਾ ਕੰਮ ਕਿਹੜਾ? ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲੈਣਾ। ਸਿੱਖੋ ਦੁਨੀਆ ਵਿੱਚ ਸਭ ਤੋਂ ਉੱਚਾ ਤੇ ਸੁੱਚਾ ਸਿਰੇ ਦਾ ਕੰਮ ਹੈ ਸਤ ਸੰਗਤ ਕਰ ਲੈਣੀ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਤੋ ਬੜੇ ਪਿਆਰ ਦੇ ਨਾਲ ਸਿੰਘ ਸਾਹਿਬਾਨ ਅਤੀ ਸਤਿਕਾਰਯੋਗ, ਅਸੀਂ ਤੇ ਉਸ ਯੋਗ ਨਹੀਂ ਜੋ ਸਾਨੂੰ ਉਹ ਮਾਣ ਬਖਸ਼ਦੇ ਆ। ਗੁਰੂ ਕਿਰਪਾ ਕਰੇ, ਬਹੁਤ ਪੰਥ ਵਿੱਚ ਉਹਨਾਂ ਦਾ ਮਾਣ ਹੈ, ਸਤਿਗੁਰੂ ਕਿਰਪਾ ਕਰੇ। ਔਰ ਬੜਾ ਰਸ ਬਣਿਆ, ਜੀ ਕਰਦਾ ਉਹ ਕਈ ਜਾਣ ਤੇ ਅਸੀਂ ਸੁਣੀ ਜਾਈਏ, ਕਿਉਂਕਿ ਬਚਨ ਗੁਰਬਾਣੀ ਦੇ ਸੀ ਤੇ ਸਾਰੀ ਨਾਮ ਦੀ ਪ੍ਰੇਰਨਾ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਨੇ ਸਾਡੇ ਤੇ ਬਖਸ਼ਿਸ਼ ਕੀਤੀ ਆ, ਉਹਦੇ ਉੱਤੇ ਅਮਲ ਕਰਿਓ। ਕਬੀਰ ਏਕ ਘੜੀ ਆਧੀ ਕਰੀ, ਇੱਕ ਘੜੀ ਸੱਜਣੋ 24 ਮਿੰਟਾਂ ਦੀ ਹੁੰਦੀ ਹੈ। ਜੇ ਤੁਸੀਂ ਸਵੇਰੇ ਉੱਠ ਕੇ 24 ਮਿੰਟ ਵਾਹਿਗੁਰੂ ਵਾਹਿਗੁਰੂ ਦਾ ਸਿਮਰ ਨਹੀਂ ਨਾ ਕਰ ਸਕਦੇ ਤੇ ਫਿਰ 12 ਮਿੰਟ ਕਰ ਲਿਓ। ਕਬੀਰ ਏਕ ਘੜੀ ਆਧੀ ਕਰੀ, ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਜੇ 12 ਮਿੰਟ ਨਹੀਂ ਬਹਿ ਸਕਦੇ ਨਾ, ਫਿਰ ਪਰਨ ਕਰੋ ਵੀ ਅੱਜ ਤੋਂ 6 ਮਿੰਟ ਤੇ ਵਾਹਿਗੁਰੂ ਬੋਲਾਂਗੇ ਨਾ। ਇਹ ਪਰਨ ਕਰਕੇ ਜਾਇਓ। ਇਹ ਮੈਂ ਉਹਨਾਂ ਵਾਸਤੇ ਆਖਿਆ ਜਿਨ੍ਹਾਂ ਕਦੇ ਭੁੱਲ ਕੇ ਜ਼ਬਾਨ ਤੋਂ ਵਾਹਿਗੁਰੂ ਨਹੀਂ ਆਖਿਆ ਤੇ ਸਵੇਰੇ ਉੱਠ ਕੇ ਹਫਲੇ ਫੋਨ ਨੂੰ ਹੀ ਪੈਂਦੇ, ਫੋਨ ਨੂੰ ਹੀ, ਸਿਰ ਤੇ ਪੱਗ ਨਹੀਂ ਵਹਿੰਦੇ ਵੀ ਹੈਗੀ ਕਿ ਨਹੀਂ ਹੈਗੀ। ਪਹਿਲਾਂ 6 ਮਿੰਟ, ਫਿਰ 12 ਮਿੰਟ, ਫਿਰ 24 ਮਿੰਟ ਤੇ ਫਿਰ 40 ਮਿੰਟ। ਜਦੋਂ ਤੁਸੀਂ ਸਵੇਰੇ ਉੱਠ ਕੇ 40 ਮਿੰਟ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋਗੇ ਨਾ ਸੱਜਣੋ, ਫਿਰ ਤੁਹਾਨੂੰ ਜਾਗਣਾ ਨਹੀਂ ਪਵੇਗਾ, ਨਾਮ ਤੁਹਾਨੂੰ ਆਪ ਜਗਾਊਗਾ ਵੀ ਉੱਠ ਤੇਰਾ ਜਾਗਣ ਦਾ ਵੇਲਾ ਹੋ ਗਿਆ। ਇਹ ਦਾਤ ਸਾਨੂੰ ਸਾਰਿਆਂ ਨੂੰ ਗੁਰੂ ਚਰਨਾਂ 'ਚੋਂ ਪ੍ਰਾਪਤ ਹੋਵੇ। ਗੁਰੂ ਕਿਰਪਾ ਕਰੇ। ਉਸ ਕਾਦਰ ਨੇ ਆਪਣੀ ਕੁਦਰਤ ਦੇ ਵਿੱਚ ਹਰ ਚੀਜ਼ ਦਾ ਜੋੜਾ ਬਣਾਇਆ। ਜੇ ਉਹਨੇ ਦਿਨ ਬਣਾਇਆ ਤੇ ਰਾਤ ਵੀ ਬਣਾਈ ਆ, ਫੁੱਲ ਪੈਦਾ ਕੀਤੇ ਨਾਲ ਕੰਡੇ ਵੀ ਪੈਦਾ ਕੀਤੇ ਆ। ਜੇ ਉਹਨੇ ਦੇਸ਼ ਭਗਤ ਪੈਦਾ ਕੀਤੇ ਨਾਲ ਗਦਾਰ ਵੀ ਪੈਦਾ ਕੀਤੇ ਆ। ਜੇ ਪਾਪੀ ਪੈਦਾ ਕੀਤੇ ਨਾਲ ਪੁੰਨੀ ਵੀ ਕੀਤੇ ਆ। ਤੋ ਸੰਸਾਰ ਦੀ ਸਾਰੀ ਕਾਇਨਾਤ ਪਰਮੇਸ਼ਰ ਨੇ ਇਸ ਤਰ੍ਹਾਂ ਵੰਡੀ ਹੋਈ ਹੈ ਤੇ ਹਰ ਇੱਕ ਚੀਜ਼ ਦੂਸਰੇ ਉੱਤੇ ਆਧਾਰ ਬਣਾ ਕੇ ਖਲੋਤੀ ਆ। ਜੇ ਪਾਪੀ ਨਾ ਹੁੰਦੇ ਤੇ ਪੁੰਨੀਆਂ ਦੀ ਕੋਈ ਕੀਮਤ ਨਹੀਂ ਸੀ, ਜੇ ਗੁਨਾਹਗਾਰ ਨਾ ਹੁੰਦੇ ਤੇ ਬਖਸ਼ਣ ਵਾਲੇ ਦੀ ਜ਼ਰੂਰਤ ਨਹੀਂ ਸੀ। ਸੋ ਉਹਦੀ ਲੀਲਾ ਬੜੀ ਅਚਰਜ ਹੈ।
ਮੈਂ ਇਤਿਹਾਸ ਦਾ ਪੰਨਾ ਤੁਹਾਡੇ ਸਾਹਮਣੇ ਆਰੰਭ ਕਰਨ ਲੱਗਾ। ਜਦੋਂ ਤੁਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਚਾਰ ਚੁਫੇਰੇ ਗੌਰ ਨਾਲ ਵੇਖੋਗੇ ਨਾ, ਤੁਹਾਨੂੰ ਬੜੇ ਬੜੇ ਭਗਤ ਮਿਲਣਗੇ, ਜਰਨੈਲ ਮਿਲਣਗੇ, ਸੰਤ ਮਿਲਣਗੇ ਔਰ ਸ਼ਹੀਦ ਮਿਲਣਗੇ, ਜਿਸ ਤਰ੍ਹਾਂ ਪਰਮੇਸ਼ਰ ਨੇ ਉਹਨਾਂ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਹੋਵੇ। ਜਦੋਂ ਇੱਕ ਸੜਕ ਅੰਮ੍ਰਿਤਸਰ ਤੋਂ ਖੇਮਕਰ ਨੂੰ ਜਾਂਦੀ ਹੈ, ਉਸ ਰਸਤੇ ਤੇ ਤੁਰਨ ਵਾਲਾ ਮੁਸਾਫਰ ਜਦੋਂ ਸਫ਼ਰ ਕਰਦਾ, ਪਹਿਲਾ ਪਿੰਡ ਜਿਹੜਾ ਉਹ ਝਬਾਲ ਨਗਰ ਆਉਂਦਾ ਹੈ। ਉੱਥੇ ਗੁਰੂ ਅਰਜਨ ਸਾਹਿਬ ਦੇ ਅਨੰਨ ਸੇਵਾਦਾਰ ਭਾਈ ਲਗਾ ਜੀ ਦਾ ਜਨਮ ਹੋਇਆ। ਇਸੇ ਨਗਰ ਦੀ ਭੂਮੀ ਤੋਂ ਮਾਤਾ ਭਾਗ ਕੌਰ ਨੇ ਜਨਮ ਲਿਆ, ਜਿਨੇ ਸਿੱਖ ਪੰਥ ਵਿੱਚ ਬਹੁਤ ਵੱਡੀ ਸੇਵਾ ਕੀਤੀ। ਨਾਲ ਦਾ ਪਿੰਡ ਪੰਜਵੜ ਹੈ, ਇੱਥੋਂ ਦੇ ਭੰਗੀ ਸਰਦਾਰਾਂ ਨੇ ਇਤਿਹਾਸ ਸਿਰਜਿਆ। ਅਗਲਾ ਪਿੰਡ ਗੱਗੋ ਬੂਆ ਹੈ, ਇਹ ਮੈਂ ਇੱਕੋ ਸੜਕ ਤੇ ਤੁਰਿਆ ਜਾ ਰਿਹਾ। ਇੱਥੋਂ ਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਬਾਬਾ ਵੀਰ ਸਿੰਘ ਜੀ ਹੋਏ ਆ, ਜਿਨ੍ਹਾਂ ਨੂੰ ਔਰੰਗਾਬਾਦੀ ਮਹਾਂਪੁਰਸ਼ ਕਿਹਾ ਗਿਆ, ਨੌਰੰਗਾਬਾਦੀ। ਤੋ ਗੁਰੂ ਕਿਰਪਾ ਕਰੇ ਅਗਲਾ ਪਿੰਡ ਸੁਰ ਸਿੰਘ ਹੈ। ਕੌਣ ਨਹੀਂ ਜਾਣਦਾ ਸੁਰ ਸਿੰਘ ਨੂੰ? ਉੱਥੋਂ ਦੀਆਂ ਦੋ ਮਹਾਨ ਹਸਤੀਆਂ ਪੈਦਾ ਹੋਈਆਂ, ਇੱਕ ਦਾ ਸਬੰਧ ਤੇ ਮੇਰੀ ਸੈਣੀ ਨਾਲ, ਦੋ ਢਾਡੀ ਨੱਥਾ ਤੇ ਅਬਦੁੱਲਾ। ਜੇ ਤੁਹਾਨੂੰ ਪੁੱਛਣਾ ਪਹਿਲੇ ਢਾਡੀ ਕਿਹੜੇ ਸੀ, ਤੇ ਨੱਥਾ ਤੇ ਅਬਦੁੱਲਾ, ਜਿਨ੍ਹਾਂ ਨੇ 6ਵੇਂ ਪਾਤਸ਼ਾਹ ਦੇ ਬਾਬਾ 'ਚ ਵਾਰਾਂ ਖਾਈਆਂ ਸੀ। ਦੂਸਰੀ ਮਹਾਨ ਸ਼ਕਤੀ ਬਾਬਾ ਬਹਾਦਰ ਬਾਬਾ ਬਿਧੀ ਚੰਦ ਜੀ ਹੋਏ ਆ। ਇਸ ਤੋਂ ਅਗਲਾ ਪਿੰਡ ਸਿੰਘਪੁਰਾ ਹੈ, ਇਹ ਨਵਾਬ ਕਪੂਰ ਸਿੰਘ ਦਾ ਪਿੰਡ ਹੈ। ਅੱਗੇ ਜਾਈਏ ਤੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਪਿੰਡ ਆ ਜਾਂਦਾ ਹੈ, ਪਊ ਪਿੰਡ। ਥੋੜਾ ਜਿਹਾ ਸੱਜੇ ਬੰਨੇ ਵੇਖੀਏ ਤੇ ਪਿੰਡ ਨਜ਼ਰ ਆਏਗਾ ਡੱਲ ਔਰ ਵਾਂ, ਜਿਹੜੇ ਮਾਝੇ ਦੇ ਰਹਿਣ ਵਾਲੇ, ਉਹਨਾਂ ਦਾ ਸਾਰਾ ਸੀਨ ਸਾਹਮਣੇ ਆ ਗਿਆ ਹੁਣ। ਨਾਲ ਦਾ ਪਿੰਡ ਹੈ, ਜਿਹਦੀ ਕਹਾਣੀ ਮੈਂ ਤੁਹਾਡੇ ਸਾਹਮਣੇ ਕਹਿਣ ਲੱਗਾ। ਮੇਰੀ ਮੁਰਾਦ ਪੂਲੇ ਤੋਂ ਹੈ ਤੇ ਮੁਰਾਦ ਹੈ ਭਾਈ ਤਾਰੂ ਸਿੰਘ ਤੋਂ। ਉਹ ਭਾਈ ਤਾਰੂ ਸਿੰਘ ਜਿਹਨੇ ਖੋਪੜੀ ਤੇ ਲਵਾ ਲਈ, ਪਰ ਉਹਨੇ ਕੇਸਾਂ ਨੂੰ ਤਲਾਂਜਲੀ ਨਹੀਂ ਦਿੱਤੀ। ਵਾਹਿਗੁਰੂ। ਜਿੱਥੇ ਅੰਮ੍ਰਿਤਸਰ ਦੀ ਧਰਤੀ ਦੇ ਅੰਦਰ ਭਗਤਾਂ ਦੇ, ਜਰਨੈਲਾਂ ਦੇ, ਸ਼ਹੀਦਾਂ ਦੇ ਪਿੰਡ ਹਨ, ਉੱਥੇ ਲਾਗੇ ਲਾਗੇ ਗਦਾਰਾਂ ਦੇ ਪਿੰਡ ਵੀ ਹੈਗੇ ਆ। ਜਦੋਂ ਤੁਸੀਂ ਜਲੰਧਰ ਤੋਂ ਸ੍ਰੀ ਅੰਮ੍ਰਿਤਸਰ ਜਾਓਗੇ ਨਾ, ਤੇ ਜੀਟੀ ਰੋਡ ਦੇ ਉੱਤੇ ਇੱਕ ਪਿੰਡ ਪੈਂਦਾ ਜੰਡਿਆਲਾ। ਹੁਣ ਤੇ ਉਹ ਸ਼ਹਿਰ ਬਣ ਚੁੱਕਾ ਹੈ ਜੰਡਿਆਲਾ ਗੁਰੂ। ਇਸ ਪਵਿੱਤਰ ਨਗਰ 'ਚ, ਮੈਂ ਪਵਿੱਤਰ ਨਗਰ ਬਾਬਾ ਹੰਦਾਲ ਜੀ ਦਾ ਕਰਕੇ ਕਹਿ ਰਿਹਾ, ਜਿਸ ਕਿਸੇ ਧਰਤੀ ਤੇ ਕਿਸੇ ਮਹਾਂਪੁਰਸ਼ ਦਾ ਜਨਮ ਹੋਵੇ, ਉਹ ਧਰਤੀ ਪਵਿੱਤਰ ਹੁੰਦੀ ਹੈ। ਹਰ ਕਮਾਦਾਂ ਨੂੰ ਕਾਂ ਘਿਆਰੀਆਂ ਨਿਕਲ ਆਉਂਦੀਆਂ। ਉਹ ਬਾਬਾ ਹੰਦਾਲ ਜਿਹੜਾ ਗੁਰੂ ਅਮਰਦਾਸ ਮਹਾਰਾਜ ਦਾ ਅਨੰਨ ਸੇਵਾਦਾਰ ਸੀ, ਤੇ ਆਟਾ ਗੁੰਨਦਿਆਂ ਪਰਾਤ ਵਿੱਚ ਅਰਕਾਂ ਤੱਕ ਬਾਹਾਂ ਲਿਬੜ ਜਾਂਦੀਆਂ ਸੀ, ਪਰ ਗੁਰੂ ਅਮਰਦਾਸ ਨੂੰ ਮਨ 'ਚ ਵਸਾ ਕੇ ਦਿਨ ਰਾਤ ਉਹ ਸਿੱਖੀ ਦੀ ਸੇਵਾ ਕਰਦਾ ਸੀ। ਗੁਰੂ ਅਮਰਦਾਸ ਮਹਾਰਾਜ ਨੇ 22 ਪ੍ਰਚਾਰਕ ਥਾਪੇ ਮਸ਼ੀਨਰੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ, ਜਿਨ੍ਹਾਂ ਨੂੰ ਆਪਾਂ ਮੰਜੀਆਂ ਕਹਿ ਦਿੰਦੇ ਹਾਂ। ਇਹਦੇ ਵਿੱਚ ਬੀਬੀਆਂ ਵੀ ਸ਼ਾਮਲ ਸਨ, ਜਿਨ੍ਹਾਂ ਨੂੰ ਆਪਾਂ ਪੀੜੇ ਕਹਿ ਦਿੰਦੇ ਹਾਂ। ਤੋ ਇਹ ਇੱਕ ਰੁਤਬਾ ਬਾਬੇ ਹੰਦਾਲ ਨੂੰ ਹੀ ਮਿਲਿਆ ਸੀ, ਪਰ ਇਹ ਸਿੱਖੀ ਬਾਬੇ ਹੰਦਾਲ ਦੇ ਨਾਲ ਹੀ ਖਤਮ ਹੋ ਗਈ। ਬਾਬੇ ਹੰਦਾਲ ਦੀ ਜਿਹੜੀ ਔਲਾਦ ਆ, ਉਹ ਸਿੱਖੀ ਤੋਂ ਬੇਮੁਖ, ਉਹਦੇ ਪੁੱਤ ਪੋਤਰੇ ਸਿੱਖੀ ਦੇ ਦੁਸ਼ਮਣ, ਉਹਦੇ ਗੱਦੀਦਾਰ ਸਿੱਖੀ ਦੇ ਕਾਤਲ। ਹਰ ਭਗਤ ਨਿਰੰਜਣੀਆ ਇਸ ਗੱਦੀ ਤੇ ਬੈਠਾ। ਉਹ ਪਾਪ ਅਹਿਮਦ ਸ਼ਾਹ ਅਬਦਾਲੀ ਦੇ ਵੇਲੇ ਉਹਨੇ ਕੀਤੇ, ਵੀ ਜਿਹੜੇ ਹੋਰ ਨਹੀਂ ਕਿਸੇ ਨੇ ਕੀਤੇ ਹੋਣੇ। ਭਾਈ ਤਾਰੂ ਸਿੰਘ ਜੀ ਪੂਲਿਆਂ ਦੇ ਰਹਿਣ ਵਾਲਾ, ਜਿਹੜਾ ਧਰਮੀ ਸਿੱਖ, ਆਏ ਗਏ ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣ ਵਾਲਾ, ਔਰ ਜਿੰਨੀ ਉਹਦੀ ਫਸਲ ਹੁੰਦੀ ਸੀ, ਪੇਟ ਨੂੰ ਊਣਾ ਰੱਖ ਕੇ ਨਾ, ਉਹ ਸਾਰੇ ਗੁਰਸਿੱਖਾਂ ਦੀ ਸੇਵਾ ਜੰਗਲਾਂ 'ਚ ਪ੍ਰਸ਼ਾਦੇ, ਦਾਲ ਪ੍ਰਸ਼ਾਦੇ ਨਾਲ ਕਰਿਆ ਕਰਦਾ ਸੀ। ਤੇ ਜਿਹੜਾ ਕੋਈ ਸਿੱਖੀ ਦੀ ਸੇਵਾ ਕਰੇ, ਜਿਹਦੇ ਨਾਲ ਸਿੱਖੀ ਵਧੇ ਫੁੱਲੇ, ਸਰਕਾਰਾਂ ਨੂੰ ਉਹ ਕਿਤਨਾ ਪਾਊਗਾ। ਅੱਜ ਵੀ ਵੇਖ ਲਓ ਤੁਸੀਂ, ਸਰਕਾਰਾਂ ਨਹੀਂ ਚਾਹੁੰਦੀਆਂ ਕਿ ਸਿੱਖੀ ਵਧੇ ਫੁੱਲੇ। ਜ਼ਮਾਨਾ ਬਦਲਿਆ ਪਰ ਪਾਲਿਸੀ ਉਹੀ ਆ। ਉਸ
ਭਗਤ ਨਿਰੰਜਣੀ ਨੇ ਜਾ ਕੇ ਜ਼ਕਰੀਏ ਖਾਂ ਦੇ ਦਰਬਾਰ ਜਿਸ ਤਰ੍ਹਾਂ ਭਾਈ ਤਾਰੂ ਸਿੰਘ ਦੇ ਖਿਲਾਫ ਇੱਕ ਰਿਪੋਰਟ ਦਰਜ ਕਰਾਈ, ਉਹਨਾਂ ਲੈਣਾ ਨੂੰ ਤੁਹਾਡੇ ਸਾਹਮਣੇ ਜੋੜੀ ਕਵਿਤਾ 'ਚ ਇੰਜ ਬਿਆਨ ਕਰ ਰਹੀ ਬਈ। ਸੁਣੋ ਖਾਨ ਬਹਾਦਰ ਜੀ, ਦੱਸਾਂ ਦਿਲ ਦੀ ਖੋਲ ਕਹਾਣੀ। ਕੰਮ ਕਾਫੀ ਵਿਗੜ ਗਿਆ, ਆ ਗਈ ਸਿਰ ਤੇ ਮੌਤ ਸਵਾਣੀ। ਓ ਤੇਰੀ ਹੀ ਜੂ ਅੰਦਰ ਪਏ ਨੇ ਸਿੱਖ ਮਾਰ ਲਲਕਾਰੇ, ਤਾਰੂ ਸਿੰਘ ਪੁੰਨਿਆ ਦਾ ਜਿਸ ਦੇ ਕੋਲ ਰਹਿਣ ਸਿੰਘ ਸਾਰੇ। ਸੁਣੋ ਖਾਨ ਬਹਾਦਰ ਜੀ, ਦੱਸਾਂ ਦਿਲ ਦੀ ਖੋਲ ਕਹਾਣੀ। ਓਏ ਦੱਸਾਂ ਦਿਲ ਦੀ ਖੋਲ ਕਹਾਣੀ। ਕੰਮ ਕਾਫੀ ਵਿਗੜ ਗਿਆ, ਆ ਗਈ ਸਿਰ ਤੇ ਮੌਤ ਸਵਾਣੀ। ਓ ਤੇਰੀ ਹੀ ਜੂ ਅੰਦਰ ਪਏ ਨੇ ਸਿੱਖ ਮਾਰ ਲਲਕਾਰੇ, ਤਾਰੂ ਸਿੰਘ ਪੁੰਨਿਆ ਦਾ ਜਿਸ ਦੇ ਕੋਲ ਰਹਿਣ ਸਿੰਘ ਸਾਰੇ। ਦਿਨ ਜੰਗਲੀ ਕੱਟਦੇ ਨੇ, ਰਲ ਕੇ ਰਾਤ ਮਾਰਦੇ ਡਾਕੇ। ਸੁਣਦੇ ਫਰਿਆਦ ਨਹੀਂ, ਥੱਕੀ ਦੁਨੀਆ ਸ਼ੋਰ ਮਚਾ ਕੇ। ਜੋ ਅੱਗੇ ਅੜਦਾ ਹੈ ਜਾਂਦੇ ਤੇਗ ਨਾ ਸੀਸ ਉਤਾਰੇ, ਤਾਰੂ ਸਿੰਘ ਪੁੰਨਿਆ ਦਾ ਜਿਸ ਦੇ ਕੋਲ ਰਹਿਣ ਸਿੰਘ ਸਾਰੇ। ਖੰਭਾਂ ਵਿੱਚ ਲੋਕ ਰਹਿੰਦੇ, ਸੰਨਾ ਰਾਤ ਘਰਾਂ ਨੂੰ ਲਾਉਂਦੇ। ਤਾਰੂ ਸਿੰਘ ਕਹਿੰਦਾ ਜੋ ਉਸ ਦਾ ਪਲ ਵਿੱਚ ਹੁਕਮ ਵਜਾਉਂਦੇ। ਵਫਾਦਾਰ ਹਕੂਮਤ ਦੇ ਚੁਣ ਚੁਣ ਖਾਣ ਚ ਸ਼ੀਲੇ ਮਾਰੇ, ਤਾਰੂ ਸਿੰਘ ਪੁੰਨਿਆ ਦਾ ਜਿਸ ਦੇ ਕੋਲ ਰਹਿਣ ਸਿੰਘ ਸਾਰੇ। ਓਏ ਪੱਟੀ ਦੇ ਹਾਕਮ ਦੀ ਹੋ ਪੱਟੀ ਦੇ ਹਾਕਮ ਦੀ ਕੀਤੀ ਮੌਤ ਸਿੰਘਾਂ ਦੇ ਟੋਲੇ। ਗੱਲ ਸੱਚੀ ਦੱਸਣ ਨਾ ਤੁਹਾਡੇ ਮੁਸਲਮਾਨ ਦਿਲ ਭੁੱਲੇ। ਓ ਮਾਸ਼ੀ ਦੀ ਕੰਨਿਆ ਤੋਂ ਤਾਰੂ ਸਿੰਘ ਨੇ ਕਹਿਣ ਗੁਜ਼ਾਰੇ, ਤਾਰੂ ਸਿੰਘ ਪੁੰਨਿਆ ਦਾ ਜਿਸ ਦੇ ਕੋਲ ਰਹਿਣ ਸਿੰਘ ਸਾਰੇ। ਤੱਕ ਸ਼ਾਹੀ ਫੌਜਾਂ ਨੂੰ, ਤੱਕ ਸ਼ਾਹੀ ਫੌਜਾਂ ਨੂੰ ਲੁੱਟਣ ਰਾਹਾਂ ਵਿੱਚ ਖਜ਼ਾਨੇ। ਨਿਤ ਕਤਲ ਕਰਨ ਬਦਲੇ ਉਹ ਤਾਂ ਲੱਭਦੇ ਫਿਰਨ ਬਹਾਨੇ। ਓ ਤੈਥੋਂ ਵੀ ਡਰਦੇ ਨਹੀਂ, ਥੱਕੇ ਖੋਰ ਬਣੇ ਹੰਕਾਰੇ, ਤਾਰੂ ਸਿੰਘ ਪੁੰਨਿਆ ਦਾ ਜਿਸ ਦੇ ਕੋਲ ਰਹਿਣ ਸਿੰਘ ਸਾਰੇ। ਜੋ ਟੈਕਸ ਲਗਾਉਂਦੇ ਸੀ ਉਹ ਵੀ ਸਨ ਇਹਨਾਂ ਦੇ ਸਾਥੀ, ਵੀ ਉਹ ਵੀ ਸਨ ਇਹਨਾਂ ਦੇ ਸਾਥੀ। ਧਨ ਚੁੱਕ ਲਿਜਾਵਣ ਲਈ ਇਹਨਾਂ ਕੋਲ ਊਂਠ ਤੇ ਹਾਥੀ। ਉਹ ਸਭ ਡਰਦੇ ਖੂਹਾਂ ਤੋਂ ਬੈਠੇ ਕੰਮ ਛੱਡ ਵਣਜਾਰੇ, ਤਾਰੂ ਸਿੰਘ ਪੁੰਨਿਆ ਦਾ ਜਿਸ ਦੇ ਕੋਲ ਰਹਿਣ ਸਿੰਘ ਸਾਰੇ। ਕੋਈ ਖਬਰ ਪਹੁੰਚਾਵਣ ਲਈ ਡਰਦਾ ਨਾ ਦਰਬਾਰ ਚ ਆਵੇ। ਤਾਰੂ ਸਿੰਘ ਸਿੰਘਾਂ ਨੂੰ ਸਾਰੀ ਖੁਫੀਆ ਰਫਟ ਪਹੁੰਚਾਵੇ। ਇਹ ਸਿੰਘ ਦੀ ਗੱਲ ਸੁਣਦਿਆਂ ਆ ਕੇ ਛੱਡ ਦੇਣ ਚੰਕਾਰੇ, ਤਾਰੂ ਸਿੰਘ ਪੁੰਨਿਆ ਦਾ ਜਿਸ ਦੇ ਕੋਲ ਰਹਿਣ ਸਿੰਘ ਸਾਰੇ। ਓ ਜਾ ਵਿੱਚ ਲੱਕ ਦੇ ਹੋ ਜਾ ਵਿੱਚ ਲੱਕ ਦੇ ਹਾਲਤ ਆਪ ਜੱਗ ਦੀ ਤੱਕੋ। ਕੋਈ ਆਰਡਰ ਸਖਤ ਕਰੋ, ਦੁਨੀਆ ਬਚੇ ਲੁੱਟ ਤੋਂ ਡੱਕੋ। ਭਗਤ ਨਿਰੰਜਨੀ ਦੀ ਮਸਤਾ ਖਾਨ ਬਨੀਤੀ ਤਾਰੇ, ਮਸਤਾ ਖਾਨ ਖਾਨ ਬਨੀਤੀ ਤਾਰੇ। ਤਾਰੂ ਸਿੰਘ ਪੁੱਲ
ਜਿਸ ਦੇ ਕੋਲ ਰਹਿਣ ਸਿੰਘ ਸਾਰੇ। ਸ਼ਿਕਾਇਤ ਕੀਤੀ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਹਰ ਭਗਤ ਰੰਦਣੀ ਨੇ ਵੀ ਜਿਹੜੀ ਸਰਕਾਰ ਦਿਨ ਰਾਤ ਲੱਕ ਬੰਨ੍ਹ ਕੇ ਸਿੱਖੀ ਨੂੰ ਮੁਕਾਉਣ ਤੇ ਜਿਨ੍ਹਾਂ ਹੱਇਆ ਕੀਤਾ, ਸਰਕਾਰ ਦੀ ਨੱਕ ਦੀ ਸੇਧ ਨੂੰ ਆ ਲਾਹੌਰ ਤੋਂ ਬਿਲਕੁਲ ਥੋੜੀ ਦੂਰ ਪਿੰਡ ਪੂਲਾ ਹੈ, ਇੱਥੋਂ ਦੇ ਰਹਿਣ ਵਾਲਾ ਚੜ੍ਹਦੀ ਕਲਾ ਵਾਲਾ ਸਿੰਘ ਭਾਈ ਤਾਰੂ ਸਿੰਘ, ਜਿਹਦੇ ਕੋਲ ਜਿਹੜਾ ਬਾਗੀਆਂ ਨੂੰ ਪਨਾਹ ਦਿੰਦਾ ਹੈ ਤੇ ਨੌਜਵਾਨ ਅੰਮ੍ਰਿਤ ਛਕ ਕੇ ਚੜ੍ਹਦੀ ਕਲਾ ਵਾਲਾ ਜੀਵਨ ਜੀਣ ਲੱਗ ਪਿਆ, ਉਹ ਸਰਕਾਰ ਵਾਸਤੇ ਚੈਲੰਜ ਬਣ ਗਏ। ਪੈਸਾ ਸਰਕਾਰ ਇਹੋ ਜਿਹਾ ਬੰਦਿਆਂ ਨੂੰ ਇਸੇ ਚੀਜ਼ ਦਾ ਦਿੰਦੇ ਆ ਵੀ ਕਿਹਨੇ ਆ ਕੇ ਰਿਪੋਰਟ ਕਰਨੀ ਆ। ਸੱਚ ਹੈ। ਗੁਰੂ ਕਿਰਪਾ ਕਰੇ, ਜਦੋਂ ਮੈਂ ਲਾਹੌਰ ਦਾ ਇਤਿਹਾਸ ਪੜ੍ਹਦਾ ਹਾਂ, ਇਹਨਾਂ ਮੁਗਲਾਂ ਦਾ ਇਤਿਹਾਸ, ਜ਼ਕਰੀਆ ਖਾਨ ਜਿਹੜਾ 2 ਦਹਾਕੇ ਇੱਥੇ ਸੂਬੇਦਾਰ ਆ, ਇਸ ਤੋਂ ਪਹਿਲਾਂ ਇਹਦਾ ਪਿਤਾ ਦਲੇਰੇ ਜੰਗ, ਇਹਦੇ ਮਰਨ ਤੋਂ ਬਾਅਦ ਇਹਦਾ ਪੁੱਤਰ ਯਹੀਆ ਖਾਨ ਤੇ 27 ਵਰੇ ਮੋਮਨ ਖਾਂ ਨੈਬ ਸੂਬੇਦਾਰ ਹੈ। 27 ਵਰੇ ਕੋਈ ਪਾਪ, ਕੋਈ ਗੁਨਾਹ, ਕੋਈ ਇਹੋ ਜਿਹਾ ਧੱਕਾ ਨਹੀਂ ਜਿਹੜਾ ਮੋਮਨ ਖਾਂ ਨੇ ਸਿੱਖਾਂ ਨੂੰ ਕੀਤਾ, ਸਿੱਖਾਂ ਨਾਲ ਨਾ ਕੀਤਾ ਹੋਵੇ। ਭਾਈ ਤਾਰਾ ਸਿੰਘ ਵਾਂਗ ਭਾਈ ਮਨੀ ਸਿੰਘ, ਜੇ ਮੈਂ ਨਖਾਸ ਚੌਕ ਨੂੰ ਸਿੱਖਾਂ ਦੀ ਕਰਬਲਾ ਕਹਿ ਦਿਆਂ ਨਾ ਤੇ ਸ਼ਾਇਦ ਮੈਂ ਗਲਤ ਨਹੀਂ ਹੋਊਂਗਾ। ਉੱਥੇ ਸਿੱਖ ਬੀਬੀਆਂ ਨੂੰ ਫੜ ਕੇ ਖੜਨ ਵਾਲਾ ਮੋਮਨ ਖਾਨ, ਸਵਾ ਮਣ ਦੇ ਪੀਸਨੇ ਪਸਾਉਣ ਵਾਲਾ ਮੋਮਨ ਖਾਨ, ਤੇ ਦੁੱਧ ਚੁੰਗਦਿਆਂ ਬੱਚਿਆਂ ਨੂੰ ਮਾਵਾਂ ਦੀਆਂ ਗੋਦੀਆਂ ਤੋਂ ਖਿੱਚ ਕੇ ਤਾਂ ਸੁੱਟ ਦੇਣਾ, ਦੂਜੇ ਜਲਾਦ ਨੇ ਨੇਜਾ ਕਰ ਦੇਣਾ, ਇਹ ਕੰਮ ਮੋਮਨ ਖਾਨ ਨੇ ਕੀਤੇ ਆ। ਮੋਮਨ ਖਾਨ ਨੂੰ ਹੁਕਮ ਹੋਇਆ ਜ਼ਕਰੀਆ ਖਾਨ ਵੀ ਫੌਜ ਦੀ ਟੁਕੜੀ ਲੈ ਜਾ, ਤਾਰੂ ਸਿੰਘ ਨੂੰ ਫੜ ਕੇ ਮੇਰੇ ਹਵਾਲੇ ਕਰ। ਆਂਦੇ ਫੌਜੀ ਦਸਤਾ ਲੈ ਕੇ ਜਦੋਂ ਪਿੰਡ ਪੂਲੇ ਵਿੱਚ ਆਇਆ, ਇੱਕ ਭਾਈ ਤਾਰੂ ਸਿੰਘ ਉਸ ਵੇਲੇ ਖੇਤਾਂ ਵਿੱਚ ਕੰਮ ਕਰ ਰਹੇ ਸਨ। ਭਾਈ ਤਾਰੂ ਸਿੰਘ ਦੇ ਖੇਤ ਅੱਜ ਵੀ ਮੌਜੂਦ ਆ, ਉਹ ਖੂਹ ਵੀ ਉੱਥੇ ਮੌਜੂਦ ਆ ਪਿੰਡ ਪੂਲੇ ਵਿਖੇ, ਜੇ ਖੂਹ ਦੇ ਉੱਤੋਂ ਆਪਣੀ ਖੇਤੀ ਸਿੰਜਦੇ ਹੁੰਦੇ ਸੀ। ਖੇਤਾਂ ਵਿੱਚ ਕੰਮ ਕਰ ਰਿਹਾ ਸੀ, ਕੋਈ ਸਿੱਖ ਦੌੜ ਕੇ ਗਿਆ, ਭਾਈ ਤਾਰੂ ਸਿੰਘਾ, ਮੋਮਨ ਖਾਨ ਲਾਹੌਰ ਤੋਂ ਤੇਰੀ ਗ੍ਰਿਫਤਾਰੀ ਵਾਸਤੇ ਪਹੁੰਚ ਚੁੱਕਾ ਹੈ, ਮੇਰੀ ਬੇਨਤੀ ਹੈ ਕਿ ਤੂੰ ਆਸਾ ਪਾਸਾ ਕਰ ਜਾ, ਆਪਣਾ ਟਾਈਮ ਨਿਕਾਲਾ। ਉਹਨੇ ਆਖਿਆ ਸਿੱਖਾ ਤੇਰਾ ਧੰਨਵਾਦ, ਪਰ ਜ਼ਿੰਦਗੀ ਬਚਾਉਣੀ, ਜ਼ਿੰਦਗੀ ਕਾਇਮ ਰੱਖਣੀ, ਇਹ ਉਸ ਅਕਾਲ ਪੁਰਖ ਦੇ ਇਖਤਿਆਰ ਹੈ। ਮੈਂ ਭੱਜ ਕੇ ਨਹੀਂ ਜਾਣਾ, ਮੈਂ ਕੋਈ ਗੁਨਾਹ ਨਹੀਂ ਕੀਤਾ, ਕੋਈ ਪਾਪ ਨਹੀਂ ਕੀਤਾ, ਸੋ ਡਰੇ ਜੋ ਪਾਪ ਕਮਾਉਂਦਾ ਧਰਮੀ ਵਿਕਸੇਤ। ਧਰਮੀ ਤੇ ਕੌਲ ਦੇ ਫੁੱਲ ਵਾਂਗੂ ਖਿੜਿਆ ਰਹਿੰਦਾ। ਆਖਰ ਪੁਲਿਸ ਦੀ ਧਾੜ ਖੇਤਾਂ ਵਿੱਚ ਗਈ, ਗ੍ਰਿਫਤਾਰ ਕਰ ਲਿਆ। ਮਾਂ ਨੂੰ ਪਤਾ ਲੱਗਾ ਭਾਈ ਤਾਰੂ ਸਿੰਘ ਦਾ ਕੋਈ ਭਰਾ ਨਹੀਂ ਸੀ, ਕੱਲੀ ਮਾਂ ਤੇ ਕੱਲੀ ਭੈਣ ਸੀ। ਉਹਦੇ ਪਿਤਾ ਬਾਰੇ ਵੀ ਇਤਿਹਾਸ ਖਮੋਸ਼ ਹੈ। ਭੈਣ ਨੂੰ ਪਤਾ ਲੱਗਾ, ਮਾਂ ਨੂੰ ਪਤਾ ਲੱਗਾ ਵੀ ਮੇਰੇ ਪੁੱਤਰ ਨੂੰ ਪਕੜ ਲਿਆ। ਮਾਂ ਸਾਹਮਣੇ ਆਈ, ਭੈਣ ਸਾਹਮਣੇ ਆਈ, ਕੁਝ ਮਾਂ ਨੇ ਬਚਨ ਕਹੇ, ਕੁਝ ਭੈਣ ਨੇ ਕਹੇ। ਮਾਂ ਨੇ ਆਖਿਆ ਪੁੱਤਰ ਤਾਰੂ ਸਿੰਘਾ, ਮੇਰੇ ਕਿਤੇ ਦੁੱਧ ਨੂੰ ਲਾਜ ਨਹੀਂ ਲਾਦੀ। ਬੇਟਾ ਤੂੰ ਗੁਰੂ ਗੋਬਿੰਦ ਸਿੰਘ ਦਾ ਵੀਰ ਸਪੁੱਤਰ ਹੈ, ਮੈਨੂੰ ਇਹ ਨਾ ਸੁਣਨਾ ਪਏ ਕਿ ਭਾਈ ਤਾਰੂ ਸਿੰਘ ਸਿੱਖੀ ਨੂੰ ਵੱਟਾ ਲਾ ਗਿਆ। ਭੈਣ ਨੇ ਆਖਿਆ ਵੀਰਾ ਸਾਨੂੰ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦਾ ਚੇਤਾ ਰਹਿਣਾ ਚਾਹੀਦਾ, ਜਿਹਨੇ ਧਰਮ ਤੋਂ ਸਾਰੇ ਨਿਸ਼ਾਵਰ ਕਰ ਦਿੱਤੇ। ਹੁਣ ਉਹ ਸਿੱਖੀ ਦੀ ਵਾਗ ਡੋਰ ਤੇਰੇ ਹੱਥ ਵਿੱਚ ਹੈ। ਮਾਂ ਨੇ ਫਿਰ ਕੁਝ ਲਫ਼ਜ਼ ਆਖੇ, ਬੇਟਾ ਮੈਨੂੰ ਪਾਲਦੀ ਨੂੰ ਤੈਨੂੰ 25 ਵਰੇ ਹੋ ਗਏ, 25 ਵਰੇ, ਤੇ ਬੇਟਾ ਤੇਰੇ ਤੋਂ ਬਿਨਾ ਮੈਨੂੰ ਕੋਈ ਮਾਂ ਆਖਣ ਵਾਲਾ ਨਹੀਂ।
ਮੈਨੂੰ ਇਹ ਪਤਾ ਵੀ ਜਿਹਨੂੰ ਲਾਹੌਰ ਨੂੰ ਲੈ ਤੁਰਦੇ ਹਨ, ਸ਼ਹੀਦ ਕਰਨ ਤੋਂ ਬਿਨਾਂ ਉਹਨੂੰ ਛੱਡਿਆ ਨਹੀਂ ਜਾਂਦਾ। ਬੇਟਾ ਮੈਂ ਤੈਨੂੰ ਆਖਰੀ ਸਿੱਖਿਆ ਦਿੰਨੀ ਆ, ਜਿੰਨਾ ਚਿਰ ਤੇਰੇ ਸਵਾਸਾਂ ਦੇ ਅੰਦਰ ਇਹ ਸਵਾਸਾਂ ਦੀ ਲੜੀ ਚੱਲਦੀ ਤੇਰੇ ਸਰੀਰ ਅੰਦਰ, ਵੇਖੀ ਕਿਤੇ ਸਿੱਖੀ ਨੂੰ ਦਾਗ ਨਾ ਲਾ ਦੀ। ਭਾਈ ਤਾਰੂ ਸਿੰਘ ਅੱਗਿਓਂ ਕੀ ਕਹਿ ਰਿਹਾ, ਮਾਂ ਕੀ ਸਿੱਖਿਆ ਦੇ ਰਹੀ ਆ। ਅੱਜ ਦੀਆਂ ਮਾਵਾਂ, ਅੱਜ ਦੀਆਂ ਦਾਦੀਆਂ, ਅੱਜ ਦੀਆਂ ਭੈਣਾਂ ਵੀ ਸੁਣਿਓ ਵੀ ਸਿੱਖੀ ਤੋਂ ਕੁਰਬਾਨ ਹੋਣ ਵਾਸਤੇ ਮਾਂ ਭੈਣ ਕੀ ਸਿੱਖਿਆ ਦੇ ਰਹੀਆਂ। ਬਈ ਕਹਿੰਦੀ ਮੈਂ ਤਾਰੂ ਸਿੰਘ ਦੀ ਸੁਣ ਲੈ ਗੱਲ ਮੇਰੀ ਵੇ, ਤੇਰੇ ਤੇ ਜਾਪੀ ਮੈਨੂੰ ਕਹਿਰ ਹਨੇਰੀ ਵੇ, ਝੂਠਾ ਸੰਸਾਰ ਪੁੱਤਰ ਤਨ ਖਾਕ ਦੀ ਤੇਰੀ ਵੇ, ਦੁੱਖ ਸੁੱਖ ਹਨ ਤਨ ਦੇ ਕੱਪੜੇ ਸ਼ੁਕਰ ਮਨਾਵੀ ਵੇ, ਸਿੰਘ ਹੈ ਦਸ਼ਮੇਸ਼ ਪਿਤਾ ਦਾ ਡੋਲ ਨਾ ਜਾਵੀ ਵੇ, ਸ਼ਕਿਆ ਹੈ ਪੌਲ ਖੰਡੇ ਦਾ। ਪੁੱਤਰ ਹਾਂ ਮਾਤਾ ਤੇਰਾ ਸ਼ੇਰਨੀ ਜਾਇਆ ਮੈਂ, ਦੁੱਖਾਂ ਵਿੱਚ ਪਾਤਨ ਝੂਠਾ ਅੱਗੇ ਅਜਮਾਇਆ ਮੈਂ, ਪੁੱਤਰ ਹਾਂ ਅਣਖੀ ਪਿਓ ਦਾ ਸਿੰਘ ਨਾ ਰਖਵਾਇਆ ਮੈਂ, ਚੱਲ ਕੇ ਤਕਲੀਫਾਂ ਸਿਰ ਤੇ ਪਾਣੀ ਨਿਤ ਗਾਵਾਂਗਾ, ਚੁੰਗੀਆਂ ਹੈ ਸ਼ੀਰ ਤੁਸਾਂ ਦਾ ਦਾਗਣਾ ਲਾਵਾਂਗਾ, ਛਕਿਆ ਹੈ ਪੌਣ ਖੰਡੇ ਦਾ। ਓਏ ਦਸੀ ਨਾ ਖਬਰ ਸਿੰਘਾਂ ਦੇ ਅਸਲੀ ਟਿਕਾਣੇ ਦੀ, ਰੱਖਣੀ ਹੈ ਲਾਜ ਬਚੜਿਆ ਸਤਿਗੁਰ ਦੇ ਬਾਣੇ ਦੀ, ਮਨ ਨੂੰ ਕਸਵੱਟੀ ਲਾਉਣੀ ਸਤਿਗੁਰ ਦੇ ਬਾਣੇ ਦੀ, ਸਿੱਖੀ ਵਿੱਚ ਫਰਕ ਪਵੇ ਨਾ ਬੰਦ ਬੰਦ ਕਟਵਾਵੀ ਵੇ, ਸਿੰਘ ਹੈ ਦਸ਼ਮੇਸ਼ ਪਿਤਾ ਦਾ ਡੋਲ ਨਾ ਜਾਵੀ ਵੇ, ਸ਼ਕਿਆ ਹੈ ਪੌਲ ਖੰਡੇ ਦਾ। ਓ ਰੱਖੀ ਹੈ ਨੀ ਧਰਮ ਦੀ ਤਵੀਆਂ ਤੇ ਬਹਿ ਕੇ ਤੇ, ਦੱਸਿਆ ਹੈ ਧਰਮ ਪਾਲਣਾ ਤਵੀਆਂ ਤੇ ਬਹਿ ਕੇ ਤੇ, ਹੋਈ ਤਾਂ ਅਮਰ ਅਮੜੀਏ ਕਸ਼ਟਾਂ ਵਿੱਚ ਪੈ ਕੇ ਤੇ, ਮੱਖਣਾ ਨਾਲ ਪਾਲੀ ਦੇਹੀ ਹੱਸ ਕੇ ਜਮਾਵਾਂਗਾ, ਚੁੰਗੀਆਂ ਹੈ ਸ਼ੀਰ ਤੁਸਾਂ ਦਾ ਦਾਗਣਾ ਲਾਵਾਂਗਾ, ਛਕਿਆ ਹੈ ਪੌਣ ਖੰਡੇ ਦਾ। ਜੀ ਸਿੰਘਾਂ ਦਾ ਦੁਸ਼ਮਣ ਪੱਕਾ ਜ਼ਕਰੀਆ ਖਾਨ ਹੈ, ਉਸ ਦੇ ਕੋਲ ਜਾ ਕੇ ਮੁਸ਼ਕਲ ਬਚਨੀ ਪੁੱਤ ਜਾਣ ਹੈ, ਛੱਡਣੇ ਨੀ ਸਿੰਘ ਜਿਉਂਦੇ ਕਹਿੰਦਾ ਬੇਈਮਾਨ ਹੈ, ਬੇਸ਼ੱਕ ਸਿਰ ਦੇਣਾ ਪੈ ਜੇ ਧਰਮ ਨਿਭਾਵੀ ਵੇ, ਸਿੰਘ ਹੈ ਦਸ਼ਮੇਸ਼ ਪਿਤਾ ਦਾ ਡੋਲ ਨਾ ਜਾਵੀ ਵੇ, ਸ਼ਕਿਆ ਹੈ ਪੌਲ ਖੰਡੇ ਦਾ। ਓ ਦੁਨੀਆ ਤੇ ਯਾਦ ਰਵੇਂਗੀ ਨੇਕੀ ਚੰਗਿਆਈ ਦੀ, ਹੋਵੇਗੀ ਪੂਜਾ ਮਾਤਾ ਤੁਹਾਡੀ ਸਿਖਲਾਈ ਦੀ, ਮੈਨੂੰ ਅਸ਼ੀਰਵਾਦ ਵੀ ਆਪ ਦੀ ਚਾਹੀਦੀ, ਦਿੱਤੀ ਜੋ ਤੁਸਾਂ ਟ੍ਰੇਨਿੰਗ ਪਾਸ ਹੋ ਜਾਵਾਂਗਾ, ਚੁੰਗਿਆ ਹੈ ਸ਼ੀਰ ਤੁਸਾਂ ਦਾ ਦਾਗਣਾ ਲਾਵਾਂਗਾ, ਛਕਿਆ ਹੈ ਪੌਲ
ਓਏ ਜੇ ਤੂੰ ਪੁੱਤ ਧਰਮ ਪਾਲਿਆ ਸ਼ੁਕਰ ਮਨਾਵਾਂਗੀ, ਧਰਮੀ ਮਾਵਾ ਚੋਂ ਪੁੱਤਰਾ ਮੈਂ ਵੀ ਅਖਵਾਵਾਂਗੀ, ਦਰਗਾਹ ਵਿੱਚ ਮੈਂ ਵੀ ਪੁੱਤਰਾ ਉਜਲੇ ਮੁਖ ਜਾਵਾਂਗੀ, ਅੰਤਮ ਅਰਦਾਸ ਅਸਾਂ ਦੀ ਪੂਰੀ ਕਰ ਜਾਵੀਂ ਵੇ, ਸ਼ੱਕਿਆ ਹੈ ਪੌਲ ਖੰਡੇ ਦਾ ਦਾਗ ਨਾ ਲਾਵੀਂ ਵੇ, ਸਿੰਘ ਹੈ ਦਸ਼ਮੇਸ਼ ਪਿਤਾ ਦਾ। ਉਹ ਕਰਦੇ ਹੁਣ ਵਿਦਿਆ ਮਾਤਾ ਪੁੱਤਰ ਨੂੰ ਪਿਆਰ ਦੇ, ਤਪਦਾ ਜੋ ਸੀਨਾ ਮਾਤਾ ਪਿਆਰ ਵਿੱਚ ਠਾਰ ਦੇ, ਸਿੰਘ ਜੋ ਦਸ਼ਮੇਸ਼ ਪਿਤਾ ਦੇ ਧਰਮੋਂ ਨਹੀਂ ਹਾਰਦੇ, ਮਸਤਾ ਕੁਖ ਮਾਤਾ ਜੀ ਦੀ ਸਫਲੀ ਕਰ ਜਾਵਾਂਗਾ, ਚੁੰਗਿਆ ਹੈ ਸ਼ੀਰ ਤੁਸਾਂ ਦਾ ਦਾਗ ਨਾ ਲਾਵਾਂਗਾ, ਸ਼ੱਕਿਆ ਹੈ ਪੌਲ ਖੰਡੇ ਦਾ। ਸਿੱਖ ਪੰਥ ਦੇ ਮਹਾਨ ਢਾਡੀ ਬਾਪੂ ਸੋਹਣ ਸਿੰਘ ਸੀਤਲ ਨੇ ਸਟੇਜ ਉੱਤੇ 4 ਲਫ਼ਜ਼ ਆਏ ਕਹੇ ਸੀ, ਮੈਨੂੰ ਚੇਤੇ ਆ ਗਏ। ਉਹ ਆਂਦਾ ਮਨੁੱਖ ਜੰਮਦਾ ਹੈ ਮਾਂ ਬਾਪ ਦੇ ਭਾਗੇ, ਜਿਉਂਦਾ ਹੈ ਆਪਣੇ ਬਦਲੇ, ਮਰ ਜਾਂਦਾ ਹੈ ਸੰਤਾਨ ਦੇ ਬਦਲੇ। ਮੈਂ ਆਪਣੇ ਆਪ ਨੂੰ ਵੇਹਨਾ, ਸੰਸਾਰ ਨੂੰ ਵੇਹਨਾ, ਰੱਬ ਵਰਗੀ ਸੱਚਾਈ ਬਾਪੂ ਸੋਹਣ ਸਿੰਘ ਸੀਤਲ ਨੇ ਕਹੀ ਹੈ। ਪਰ ਧਨ ਹੈ ਉਹ ਮਾਂ ਭਾਈ ਤਾਰੂ ਸਿੰਘ ਦੀ ਜਿਹੜੀ ਆਂਦੀ, ਬੇਟਾ ਮੇਰੇ ਕਿਤੇ ਦੁੱਧ ਨੂੰ ਲਾਜ ਨਾ ਲਾ ਦੀ, ਕਿਤੇ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਕਿਤੇ ਆਪਣੇ ਮਨ ਤੋਂ ਵਸਾਰ ਨਾ ਦੇ, ਕਿਤੇ ਜ਼ਿੰਦਗੀ ਦੇ ਵਿੱਚ ਲਾਲਚ ਚ ਆ ਕੇ। ਭੈਣ ਨੇ ਆਖਿਆ ਬੇਟਾ, ਪਰ ਭੈਣ ਨੇ ਆਖਿਆ ਭਰਾਵਾ ਇਹ ਸਿੱਖੀ ਦੀ ਧੁਜਾ, ਇਹ ਸਿੱਖੀ ਦਾ ਝੰਡਾ ਹੁਣ ਤੇਰੇ ਹੱਥ 'ਚ ਆ, ਤੇ ਸਿੱਖੀ ਦਾ ਝੰਡਾ ਹੁਣ ਨੀਵਾਂ ਨਾ ਹੋਵੇ, ਇਹ ਜ਼ਿੰਮੇਵਾਰੀ ਤੇਰੀ ਬਣਦੀ ਆ। ਮਾਤਾ ਨੂੰ ਭੈਣ ਨੂੰ ਦਿਲਾਸਾ ਦੇ ਕੇ ਆਖਿਆ, ਮਾਤਾ ਜੋ ਤੂੰ ਕਿਹਾ ਤੇਰਾ ਪੁੱਤਰ ਪੂਰੇ ਦੇ ਪੂਰੇ ਨੰਬਰ ਲੈ ਕੇ ਪਾਸ ਹੋਊਗਾ। ਪੁਲਿਸ ਦੀ ਧਾਲ ਲੈ ਕੇ ਤੁਰੀ ਆ ਇੱਥੋਂ, ਅਗਲੇ ਲਾਗੇ ਪਿੰਡ ਪੈਂਦਾ ਹੈ ਪੜਾਣਾ ਪਿੰਡ। ਜਦੋਂ ਪਤਾ ਲੱਗਾ ਪੜਾਣੇ ਨਗਰ ਦਿਆਂ ਲੋਕਾਂ ਨੂੰ, ਸੰਗਤਾਂ ਨੂੰ ਪਤਾ ਲੱਗਾ ਉਹ ਧਰਮੀ ਭਾਈ ਤਾਰੂ ਸਿੰਘ ਰੱਬ ਰੂਪ ਧਰਮਾਤਮਾ ਰੂਪ ਜਿਨੇ ਸਿੱਖੀ ਦੀ ਸੇਵਾ ਰਜ ਰਜ ਕੇ ਕੀਤੀ, ਉਹਦਾ ਪੰਥ ਵਿੱਚ ਬੜਾ ਵੱਡਾ ਮਾਣ ਸੀ। ਸਾਰੇ ਪਿੰਡ ਨੇ ਸਲਾਹ ਕੀਤੀ ਵੀ ਪੈਸੇ ਇਕੱਠੇ ਕਰੋ ਤੇ ਮੋਮਨ ਖਾਨ ਨੂੰ ਦੇ ਕੇ ਇਹਦਾ ਮੂੰਹ ਬੰਦ ਕਰ ਦਿਓ। ਸਾਰੇ ਭਾਈ ਤਾਰੂ ਸਿੰਘ ਦੇ ਕੋਲ ਆਏ, ਭਾਈ ਤਾਰੂ ਸਿੰਘਾ ਤੇਰੀ ਕੀਮਤੀ ਜ਼ਿੰਦਗੀ ਜਿਹੜੀ ਆ ਉਹ ਠੀਕਰੀਆਂ ਵੱਟੇ ਅਸੀਂ ਬਚਾ ਲੈਨੇ ਆ। ਭਾਈ ਤਾਰੂ ਸਿੰਘ ਨੇ ਆਖਿਆ ਤੁਹਾਡਾ ਧੰਨਵਾਦ, ਤੁਸੀਂ ਆਏ ਜੇ, ਪਰ ਜ਼ਿੰਦਗੀ ਪੈਸੇ ਦੇ ਦੇ ਕੇ ਨਹੀਂ ਬਚਾਉਣੀ, ਇਹ ਪੰਥ ਦੀ ਮਾਨਤ ਹੈ। ਕੁਝ ਨੌਜਵਾਨਾਂ ਨੂੰ ਪਤਾ ਲੱਗਾ, ਗੁਰਦੁਆਰੇ ਇਕੱਠੇ ਹੋਏ, ਉਹਨੇ ਆਖਿਆ ਵੀ ਜੇ ਨਹੀਂ ਪੈਸੇ ਦਿੱਤਿਆਂ ਮੰਨਦਾ ਤੇ ਪੁਲਿਸ ਵਾਲਿਆਂ ਨੂੰ ਢਾਲੋ, ਵੇਖੀ ਜਾਊਗੀ। ਇੱਕ ਬਜ਼ੁਰਗ ਨੇ ਸੁਣਿਆ, ਬਜ਼ੁਰਗ ਨੇ ਆਖਿਆ ਓਏ ਤੁਸੀਂ ਜੇ ਪੁਲਿਸ ਦਾ ਪੰਗਾ ਲਾਓਗੇ, ਭਾਈ ਤਾਰੂ ਸਿੰਘ ਜੇ ਫੇਰ ਜਾ ਕੇ ਪੇਸ਼ ਹੋ ਗਿਆ ਤਾਂ ਫੇਰ ਕਰੋਗੇ। ਭਾਈ ਤਾਰੂ ਸਿੰਘ ਕੋ ਬਜ਼ੁਰਗ ਆਇਆ, ਉਹਨੇ ਆਖਿਆ ਨਹੀਂ, ਮੇਰੇ ਇੱਕ ਕਰਕੇ ਸਾਰਾ ਪਿੰਡ ਤੁਸੀਂ ਮੁਸੀਬਤ ਨਾ ਮੁੱਲ ਲਓ, ਮੈਂ ਇਹ ਜਿਹੜੀ ਜ਼ਿੰਦਗੀ ਇਹ ਪੰਥ ਦੀ ਮਾਨਤ ਹੈ, ਇਹ ਮੈਨੂੰ ਸਮਾਂ ਮਿਲਿਆ। ਭਾਈ ਤਾਰੂ ਸਿੰਘ ਨੂੰ ਲੈ ਗਏ ਆ ਜ਼ਕਰੀਏ ਦੇ ਦਰਬਾਰ ਵਿੱਚ, ਜਿਸ ਤਰ੍ਹਾਂ ਨਿਹੰਗਾ ਸਿੰਘਾਂ ਦੀ ਰੀਤ ਨਾ, ਅਕਾਲ ਦੇ ਜਕਾਰੇ ਲਾ ਰਿਹਾ, ਅਕਾਲ ਦੇ ਜਕਾਰੇ ਭਾਈ ਤਾਰੂ ਸਿੰਘ ਲਾ ਰਿਹਾ। ਦੀਵਾਨ ਸਾਹਿਬ ਨੇ ਆਖਿਆ ਤਾਰੂ ਸਿੰਘ ਆਏ ਨਾ ਕੋਈ ਅੰਮ੍ਰਿਤਸਰ ਆ ਤੇ ਨਾ ਕੋਈ ਆਨੰਦਪੁਰ ਆ, ਇਹ ਸੂਬਾ ਲਾਹੌਰ ਦੇ ਰਹਿਣ ਵਾਲਾ ਜ਼ਕਰੀਆ ਖਾਨ, ਉਹਦੀ ਕਚਹਿਰੀ ਆ, ਤੇ ਇੱਥੇ ਅਸਲਾਮ ਕਹਿਣਾ ਹੀ ਪ੍ਰਵਾਨ ਕੀਤਾ ਜਾਂਦਾ। ਭਾਈ ਤਾਰੂ ਸਿੰਘ ਨੇ ਬੜੇ ਧੀਰਜ ਨਾਲ ਆਖਿਆ
ਉਸ ਪਰਮੇਸ਼ਰ ਵਾਹਿਗੁਰੂ ਨੇ ਹਰ ਇੱਕ ਬੰਦੇ ਨੂੰ ਜੀਣ ਦਾ ਹੱਕ ਦਿੱਤਾ। ਤੇ ਮੇਰਾ ਧਰਮ ਮੈਨੂੰ ਜੋ ਸਿਖਾ ਰਿਹਾ ਨਾ, ਮੈਂ ਉਹਦੇ ਮੁਤਾਬਕ ਆਪਣੀ ਜ਼ਿੰਦਗੀ ਜੀ ਰਿਹਾ। ਜ਼ਕਰੀਆ ਖਾਨ ਦਾ ਮੱਥਾ ਠਣਕਿਆ, ਉਹਨੂੰ ਪਿਛਲਾ ਇਤਿਹਾਸ ਚੇਤੇ ਆਇਆ। ਸੋਚਦਾ ਸੀ ਵੀ ਮੈਂ ਇਹਨੂੰ ਵਲਾਵੇਂ 'ਚ ਲੈ ਕੇ ਤੇ ਇਸਲਾਮ ਪ੍ਰਵਾਨ ਕਰਾ ਲੂੰਗਾ, ਪਰ ਜਦੋਂ ਇਤਿਹਾਸ ਵੇਖਿਆ ਨਾ ਪਿਛਲਾ, ਵੀ ਗੁਰੂ ਗੋਬਿੰਦ ਸਿੰਘ ਦੇ ਛੋਟੇ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਦੀ ਕਿੱਡੀ ਵੱਡੀ ਕੁਰਬਾਨੀ। ਜ਼ਕਰੀਆ ਖਾਨ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣੀਆਂ ਅੱਖਾਂ ਦੇ ਨਾਲ ਸ਼ਹੀਦ ਹੁੰਦਾ ਵੇਖਿਆ ਸੀ, ਅੱਖਾਂ ਦੇ ਨਾਲ। ਉਹਨੇ ਆਖਿਆ ਇਹਨਾਂ ਦੇ ਪੀਰ ਨੇ ਪਤਾ ਨਹੀਂ ਇਹਨਾਂ ਨੂੰ ਕਿਹੜੀ ਮਿੱਠੀ ਦੇ ਬਣਾਇਆ, ਇਹ ਮਰਨੀ ਮਰ ਜਾਂਦੇ ਆ ਪਰ ਧਰਮ ਤਬਦੀਲ ਨਹੀਂ ਕਰਦੇ। ਫਿਰ ਗੁੱਸੇ ਵਿੱਚ ਆ ਕੇ ਕਹਿਣ ਲੱਗਾ, ਉਹ ਤਾਰੂ ਸਿੰਘਾ, ਮਾਰ ਮਾਰ ਕੇ ਬੈਂਤ ਤੇਰਾ ਚੰਮ ਲਾ ਦੂੰਗਾ, ਜੇ ਬਚਣਾ ਚਾਹੁੰਦਾ ਨਾ ਤੇ ਸਲਾਮ ਪ੍ਰਵਾਨ ਕਰ ਲਾ। ਭਾਈ ਤਾਰੂ ਸਿੰਘ ਨੂੰ ਡਰਾਵੇ ਦੇ ਰਿਹਾ, ਆਂਦਾ ਵੀ ਤੂੰ, ਮੈਨੂੰ ਪਤਾ ਜੋ ਲੱਗਾ ਤੂੰ ਤੇਰੇ ਜਕਾਰਿਆਂ ਤੋਂ ਲੱਗਦਾ, ਤੇ ਜੋ ਤੇਰੀ ਖਬਰ ਆ ਰਹੀ ਸੀ ਨਾ ਵੀ ਤੂੰ ਸਿੰਘਾਂ ਨੂੰ, ਬਾਗੀ ਸਿੰਘਾਂ ਨੂੰ ਪਨਾਹ ਦਿਨਾ, ਰਾਤ ਨੂੰ ਡਾਕੇ ਧਾੜੇ ਮਾਰਦੇ ਜੇ, ਉਹ ਤੇਰੇ ਬਿਲਕੁਲ ਸੱਚੇ ਹੋ ਚੁੱਕੇ ਆ। ਤੇ ਜਿਹੜਾ ਪੱਟੀ ਵਾਲੀ ਕਹਾਣੀ ਆ ਉਹ ਤੋਂ ਤੂੰ ਮੁੱਕਰ ਨਹੀਂ ਸਕਦਾ, ਤੇ ਜੇ ਤੂੰ ਮੁੱਕਰੇਗਾ ਤੇ ਮੇਰੇ ਕੋਲ ਹਰ ਭਗਤ ਨਹੀਂ ਆ, ਉਹ ਤੇਰੇ ਖਿਲਾਫ ਉਸੇ ਵੇਲੇ ਗਵਾਹੀ ਦੇ ਕੇ ਤੇ ਤੇਰਾ ਜੁਰਮ ਸਾਬਤ ਕਰੂਗਾ। ਭਾਈ ਤਾਰੂ ਸਿੰਘ ਨੇ ਆਖਿਆ, ਜ਼ਕਰੀਆ ਖਾਨ, ਗਵਾਹ ਦੀ ਲੋੜ ਉਦੋਂ ਪੈਂਦੀ ਆ ਜਦੋਂ ਕਿਸੇ ਦੇ ਲੱਗੇ ਇਲਜ਼ਾਮ ਤੇ ਕੋਈ ਮੁਕਰੇ, ਤੇ ਫਿਰ ਗਵਾਹ ਲਿਆਂਦਾ ਜਾਂਦਾ ਉਹਦਾ ਜੁਰਮ ਸਾਬਤ ਕਰਨ ਵਾਸਤੇ। ਲੋੜ ਨਹੀਂ ਹਰ ਭਗਤ ਨਿਰੰਜਨੀ ਦੀ। ਤੇ ਗੱਲ ਰਹੀ ਭਗਤ ਨਿਰੰਜਨੀ ਦੀ, ਉਹਦੇ ਗੁੱਟ ਨੂੰ, ਉਹਦੇ ਜੁੱਟ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ। ਸਾਹਬ ਰਾਏ, ਕਰਮਾ ਛੀਨਾ, ਇਹ ਮੇਰੇ ਕੋ ਭੁੱਲੇ ਨਹੀਂ ਗਏ। ਜੋ ਇਹਨਾਂ ਨੂੰ ਤੁਸੀਂ ਬੁਲਾਉਣਾ, ਇਹਨਾਂ ਉਹ ਬੋਲੀ ਬੋਲਣੀ ਆ। ਤੇ ਪੱਟੀ ਹਾਲੀ ਕਹਾਣੀ ਤੋਂ ਮੈਂ ਮੁਕਰਦਾ ਨਹੀਂ, ਜੋ ਮੈਂ ਕੀਤਾ ਉਹ ਮੈਂ ਪ੍ਰਵਾਨ ਕਰਦਾ। ਤੁਸੀਂ ਆਖੋਗੇ ਵੀ ਪੱਟੀ 'ਚ ਭਾਈ ਤਾਰੂ ਸਿੰਘ ਨੇ ਕੀ ਕੀਤਾ ਸੀ? ਪੱਟੀ ਦੇ ਰਹਿਣ ਵਾਲਾ ਮੁਸਲਮਾਨ ਰਹੀਮ ਬਖਸ਼ ਮਾਸ਼ੀ, ਜਿਹੜਾ ਆਪਣੀ ਜਵਾਨ ਕੰਨਿਆ ਨੂੰ ਲੈ ਕੇ ਬਾਜ਼ਾਰ ਵਿੱਚ ਜਾ ਰਿਹਾ ਸੀ, ਤੇ ਪੱਟੀ ਦਾ ਹਾਕਮ ਜਾਫਰ ਬੇਗ ਆਪਣੇ ਸਿਪਾਹੀਆਂ ਨਾਲ ਲੰਘ ਰਿਹਾ ਸੀ। ਉਹਦੀ ਸੁੰਦਰ ਕੰਨਿਆ, ਸੁਨੱਖੀ ਕੰਨਿਆ ਵੇਖ ਕੇ ਬੇਈਮਾਨ ਹੋ ਗਿਆ। ਆਪਣੇ ਸਿਪਾਹੀਆਂ ਨੂੰ ਕਹਿਣ ਲੱਗਾ ਵੀ ਇਹ ਲੜਕੀ ਨੂੰ ਚੁੱਕ ਕੇ ਘੋੜੇ ਤੇ ਬਿਠਾ ਕੇ ਤੇ ਮੇਰੇ ਮਹਿਲਾਂ 'ਚ ਲੈ ਚੱਲੋ। ਆਪ ਧੀਆਂ ਭੈਣਾਂ ਵਾਲੇ ਜੇ, ਜਿਸ ਪਿਓ ਦੇ ਸਾਹਮਣੇ ਉਹਦੀ ਧੀ ਨੂੰ ਚੁੱਕ ਲਿਆ ਹੋਵੇ ਉਹਦਾ ਹਾਲ ਕੀ ਹੁੰਦਾ। ਬੜੇ ਤਰਲੇ ਕੱਢੇ, ਬੜੇ ਹਾੜੇ ਕੱਢੇ, ਪਰ ਜਾਫਰ ਉਹ ਮੰਨਿਆ ਨਹੀਂ। ਸਿਪਾਹੀ ਜੋਰਾ ਜਬਰੀ ਲੈ ਗਏ। ਜਾ ਕੇ ਮੋਮਨ ਖਾਨ ਦੇ ਕੋਲ ਰਿਪੋਰਟ ਕੀਤੀ ਵੀ ਮੇਰੀ ਗਰੀਬ ਦੀ ਕੰਨਿਆ ਜਾਫਰ ਬੇਗ ਨੇ ਚੁੱਕ ਲਈ ਆ। ਸ਼ਿਕਾਇਤ ਇੱਕ ਆਲਾ ਹਾਕਮ ਦੇ ਕੋਲ ਕਰ ਰਿਹਾ। ਐਸ ਕੰਨ ਥਣੀ ਸੁਣਿਆ ਤੇ ਐਸ ਥਣੀ ਕੱਢਦਾ। ਜ਼ਕਰੀਆ ਖਾਨ ਦੇ ਕੋਲ ਗਿਆ, ਉਹਨੇ ਵੀ ਦਰਬਾਰ ਚੋਂ ਕੱਢਤਾ। ਲਾਹੌਰ ਤੋਂ ਰੋਂਦਾ ਪਿੱਟਦਾ ਤੁਰਿਆ। ਇਹਨੂੰ ਪਿੰਡ ਪੂਲੇ ਵਿੱਚ ਸ਼ਾਮਾਂ ਪੈ ਗਈਆਂ। ਇੱਕ ਦੁੱਖਾਂ ਦਾ ਮਾਰਿਆ, ਇੱਕ ਪੇਟੋਂ ਭੁੱਖਾ, ਇੱਕ ਸਿਰ ਤੇ ਰਾਤ। ਸੋਚਿਆ ਮੈਂ ਇਸ ਰਾਤ ਪਿੰਡ ਵਿੱਚ ਰਾਤ ਕੱਟਾਂ। ਕਿਸੇ ਨੂੰ ਪੁੱਛਿਆ ਵੀ ਕੋਈ ਇਹੋ ਜਿਹਾ ਸਿੱਖ ਦਾ ਘਰ ਹੈ ਜਿਹੜਾ ਮੈਨੂੰ ਰਾਤ ਇੱਥੇ ਰਹਿਣ ਨੂੰ ਕੋਈ ਮੰਜਾ ਬਿਸਤਰਾ, ਕੋਈ ਕਮਰਾ ਦੇ ਦੇ। ਭਾਈ ਤਾਰੂ ਸਿੰਘ ਜੀ ਤੁਰਿਆ ਜਾ ਰਿਹਾ ਸੀ। ਆ ਬਾਬਾ, ਮੇਰਾ ਘਰ ਗੁਰੂ ਨਾਨਕ ਦਾ ਘਰ ਹੈ, ਤੈਨੂੰ ਪ੍ਰਸ਼ਾਦਾ ਵੀ ਮਿਲੇਗਾ, ਤੈਨੂੰ ਮੰਜਾ ਬਿਸਤਰਾ ਵੀ ਮਿਲੇਗਾ। ਭਾਈ ਤਾਰੂ ਸਿੰਘ ਧਰਮੀ ਘਰ ਲੈ ਗਿਆ ਉਸ ਬਜ਼ੁਰਗ ਨੂੰ। ਮਾਤਾ ਨੇ, ਭੈਣ ਨੇ ਪ੍ਰਸ਼ਾਦਾ ਤਿਆਰ ਕੀਤਾ। ਜਦੋਂ ਥਾਲੀ ਪਰੋਸ ਕੇ ਅੱਗੇ ਰੱਖੀ ਤੇ ਉਹਦੀਆਂ ਅੱਖਾਂ ਦੇ ਵਿੱਚੋਂ ਹੰਝੂ ਥਾਲੀ 'ਚ ਡਿੱਗ ਰਿਹਾ। ਭਾਈ ਤਾਰੂ ਸਿੰਘ ਨੇ ਆਖਿਆ, ਬਜ਼ੁਰਗਾ ਰੋਣਾ ਕਿਉਂ ਆ? ਕੀ ਦੱਸਾਂ ਸਿੱਖਾ, ਮੇਰਾ ਧਰਮ ਮੁਸਲਮਾਨ, ਸਰਕਾਰ ਸਾਡੀ ਮੁਸਲਮਾਨਾਂ ਦੀ, ਪਰ ਮੈਨੂੰ ਨਿਆਂ ਨਹੀਂ ਮਿਲਿਆ। ਸਾਰੀ ਕਹਾਣੀ ਭਾਈ ਤਾਰੂ ਸਿੰਘ ਨੂੰ ਉਸ ਬਜ਼ੁਰਗ ਨੇ ਦੱਸੀ। ਬੇਟਾ, ਮੈਂ ਰੋਟੀ ਮੂੰਹ 'ਚ ਪਾਉਣਾ,
ਮੇਰਾ ਮਨ ਬਾਹਰ ਕੱਢ ਦਿੰਦਾ। ਭਾਈ ਤਾਰੂ ਸਿੰਘ ਨੇ ਆਖਿਆ, ਬਾਬਾ ਤੂੰ ਪ੍ਰਸ਼ਾਦਾ ਛਕ। ਜੇ ਗੁਰੂ ਤੇਗ ਬਹਾਦਰ ਸਾਹਿਬ ਦਾ ਕਮਜ਼ੋਰਾਂ ਵਾਸਤੇ ਡੁੱਲਿਆ ਹੋਇਆ ਖੂਨ ਅਜੇ ਖੁਸ਼ਕ ਨਾ ਹੋਇਆ ਤੇ ਤੇਰਾ ਨਿਆਂ ਤੈਨੂੰ ਜ਼ਰੂਰ ਮਿਲੇਗਾ। ਆਂਦੇ ਨਾਲ ਚੜ੍ਹਦੀ ਕਲਾ ਵਿੱਚ ਸਿੱਖਾਂ ਨੂੰ ਲਿਆ, ਘੋੜਿਆਂ ਤੇ ਸਵਾਰ ਹੋਏ, ਰਾਤੋਂ ਰਾਤ ਜਾ ਕੇ ਜਾਫਰ ਬੇਗ ਦਾ ਦਰਵਾਜ਼ਾ ਤੋੜ ਕੇ ਉਹਨੂੰ ਕਤਲ ਕੀਤਾ ਤੇ ਉਹਦੀ ਕੰਨਿਆ ਨੂੰ ਛੁਡਾ ਕੇ ਉਸ ਬਜ਼ੁਰਗ ਦੇ ਹਵਾਲੇ ਕੀਤਾ। ਉਹਨੇ ਆਖਿਆ ਮੈਂ ਜੋ ਕੀਤਾ ਉਹ ਮੈਂ ਕੀਤਾ, ਮੈਂ ਮੁੱਕਦਾ ਨਹੀਂ, ਜੋ ਤੂੰ ਕਰਨਾ ਕਰ ਲਾ। ਭਾਈ ਤਾਰੂ ਸਿੰਘ ਨੂੰ ਕੀ ਕਹਿ ਰਿਹਾ? ਭਾਈ ਤਾਰੂ ਸਿੰਘ ਅੱਗਿਓਂ ਜਵਾਬ ਕੀ ਦੇ ਰਿਹਾ? ਖਾਨ ਜ਼ਕਰੀਆ ਕਿਤਨਾ ਡਾਲੇ ਦੇ ਰਿਹਾ ਤੇ ਭਾਈ ਤਾਰੂ ਸਿੰਘ ਜੀ ਚੜ੍ਹਦੀ ਕਲਾ ਦੇ ਨਾਲ ਜਿਸ ਤਰ੍ਹਾਂ ਉਹ ਜ਼ਕਰੀਏ ਦੇ ਦਰਬਾਰ ਵਿੱਚ ਗੱਜ ਰਿਹਾ ਲੈਣਾ, ਆਖਰੀ ਇੰਜ ਬਿਆਨ ਕੀਤੀਆਂ ਜਾ ਰਹੀਆਂ ਨੇ। ਪਾ ਕੇ ਖਾਨ ਮੱਥੇ ਵਟ ਬੋਲੇ, ਜ਼ਹਿਰੀ ਸੱਪ ਵਾਂਗ ਵਿਸਕੋਲੇ, ਰੱਖੇ ਕੋਲ ਸਿੰਘਾਂ ਦੇ ਟੋਲੇ, ਮਾਸ ਛਕਾਵੇ ਮੋਟੀਆਂ, ਚਰਖੀ ਚਾੜ ਉਡਾ ਦੂੰ ਬਾਗੀ ਰਾਜ ਦਿਆਂ, ਸਿੰਘਾਂ ਨੂੰ ਛਕਾਵੇ ਰੋਟੀਆਂ। ਉਹ ਆਖਿਆ ਸਿੰਘ ਨੇ ਮੁਸਕਰਾ ਕੇ ਬੈਠੇ, ਖਾਨ ਜੀ ਹੋਸ਼ ਪਲਾ ਕੇ, ਐਵੇਂ ਕਹੇ ਕੂੜ ਸਮਝਾ ਕੇ, ਲਾਚਰ ਮਸੂਬੀਆਂ, ਦਰਿਆਆਂ ਦੀ ਸੇਵਾ ਕਰਨੀ ਪੈਂਦੀ ਹੈ, ਸਿੰਘਾਂ ਦਾ ਧਰਮ ਸੂਬੀਆਂ। ਪਾ ਕੇ ਖਾਨ ਮੱਥੇ ਵਟ ਬੋਲੇ, ਜ਼ਹਿਰੀ ਸੱਪ ਵਾਂਗ ਵਿਸਕੋਲੇ, ਰੱਖੇ ਕੋਲ ਸਿੰਘਾਂ ਦੇ ਟੋਲੇ, ਮਾਸ ਛਕਾਵੇ ਮੋਟੀਆਂ, ਚਰਖੀ ਚਾੜ ਉਡਾ ਦੂੰ ਬਾਗੀ ਰਾਜ ਦਿਆਂ, ਸਿੰਘਾਂ ਨੂੰ ਤੂੰ ਸਿੰਘਾਂ ਨੂੰ ਛਕਾਵੇ ਰੋਟੀਆਂ। ਉਹ ਆਖਿਆ ਸਿੰਘ ਨੇ ਮੁਸਕਰਾ ਕੇ ਬੈਠੇ, ਖਾਨ ਜੀ ਹੋਸ਼ ਪਲਾ ਕੇ, ਐਵੇਂ ਕਹੇ ਕੂੜ ਸਮਝਾ ਕੇ, ਲਾਸ਼ਰ ਮਸੂਬੀਆਂ, ਦਰਿਆਆਂ ਦੀ ਸੇਵਾ ਕਰਨੀ ਪੈਂਦੀ ਹੈ, ਸਿੰਘਾਂ ਦਾ ਧਰਮ ਸੂਬੀਆਂ। ਜਿਹੜੇ ਸਿੰਘ ਸ਼ੰਭਾ ਵਿੱਚ ਰਹਿੰਦੇ, ਤੈਨੂੰ ਖਬਰ ਲੋਕ ਸਭ ਕਹਿੰਦੇ, ਡਾਕੇ ਦਿਨੇ ਰਾਤ ਨੇ ਪੈਂਦੇ, ਅੱਖਾਂ ਨੀਤਾਂ ਖੋਟੀਆਂ, ਚਰਖੀ ਚਾੜ ਉਡਾ ਦੂੰ ਬਾਗੀ ਰਾਜ ਦਿਆਂ, ਸਿੰਘਾਂ ਨੂੰ ਛਕਾਵੇ ਰੋਟੀਆਂ। ਉਹ ਨਾਖੋ ਮੇਰੀ ਨਹੀਂ ਬਗਾਨਾ, ਸਭ ਨੂੰ ਇੱਕ ਬਰਾਬਰ ਜਾਨਾ, ਹਿੰਦੂ ਮੁਸਲਮ ਇੱਕ ਸਮਾਨਾ, ਲਾਜਰ ਮਸੂਬੀਆਂ, ਦਰਿਆਆਂ ਦੀ ਸੇਵਾ ਕਰਨੀ ਪੈਂਦੀ ਹੈ, ਸਿੰਘਾਂ ਦਾ ਧਰਮ ਸੂਬੀਆਂ। ਰੱਖੇ ਕੋਲ ਪਗੋੜੇ ਬੰਦੇ, ਰੱਖੇ ਕੋਲ ਪਗੋੜੇ ਬੰਦੇ, ਰਲ ਕੇ ਰਾਤ ਤੋੜਦੇ ਜਾਂਦੇ, ਤੇਰੇ ਯਾਰ ਹੋ ਗਏ ਧੰਦੇ, ਨਾਲ ਡਕੇਟਾਂ ਝੋਟੀਆਂ, ਚਰਖੀ ਚਾੜ ਉਡਾ ਦੂੰ ਬਾਗੀ ਰਾਜ ਦਿਆਂ, ਸਿੰਘਾਂ ਨੂੰ ਛਕਾਵੇ ਰੋਟੀਆਂ। ਉਹ ਦੋਵੇਂ ਟਾਈਮ ਗੁਰੂ ਜਿਸ ਗਾਈਏ, ਖੇਤੀ ਕਰਕੇ ਕਿਰਤ ਕਮਾਈਏ, ਕੱਢ ਦਸਵੰਧ ਵੰਡ ਕੇ ਖਾਈਏ, ਤੈਨੂੰ ਪਰਮ ਸੂਬੀਆਂ, ਦਰਿਆਆਂ ਦੀ ਸੇਵਾ ਕਰਨੀ ਪੈਂਦੀ ਹੈ, ਸਿੰਘਾਂ ਦਾ ਧਰਮ ਸੂਬੀਆਂ। ਤੇਰੀਆਂ ਬਹੁਤ ਰਿਪੋਰਟਾਂ ਆਈਆਂ, ਭਗਤ ਨਿਰੰਜਣੀ ਦਵੇ ਦੁਆਈਆਂ, ਵਿੱਚ ਲੱਗ ਤੁਮਾਂ ਪਾਈਆਂ, ਰਕਮਾਂ ਲੁੱਟੇ ਮੋਟੀਆਂ, ਚਰਖੀ ਚਾੜ ਉਡਾ ਦੂੰ ਬਾਗੀ ਰਾਜ ਦਿਆਂ, ਸਿੰਘਾਂ ਨੂੰ ਛਕਾਵੇ ਰੋਟੀਆਂ। ਉਹ ਨਾ ਕੋਈ ਚੋਰ ਕਿਸੇ ਕੋ ਆਵੇ, ਨਾ ਕੋਈ ਸੰਨ ਕਿਸੇ ਦੀ ਲਾਵੇ, ਰੋਟੀ ਭੁੱਖਾ ਜ਼ਰੂਰੀ ਖਾਵੇ, ਤੈਨੂੰ ਪਰਮ ਸੂਬਿਆ, ਦਰਿਆਆਂ ਦੀ ਸੇਵਾ ਕਰਨੀ ਪੈਂਦੀ ਹੈ, ਸਿੰਘਾਂ ਦਾ ਧਰਮ ਸੂਬਿਆ। ਓਏ ਹੋ ਜਾ ਮੁਸਲਮਾਨ ਜਾ ਫੌਤ,
ਮੌਤ ਨਹੀਂ ਤਾਂ ਖੜੀ ਸਰਾਣੇ ਮੌਤ ਕਿਵੇਂ ਕਸ ਲੰਗੋਟੀਆਂ ਚਰਖੀ ਚਾੜ ਉਡਾ ਦੂੰ ਬਾਗੀ ਰਾਜ ਦਿਆਂ ਸਿੰਘਾਂ ਨੂੰ ਛਕਾਵੇ ਰੋਟੀਆਂ ਉਹ ਰਹੇਗਾ ਮਸਤ ਧਰਮ ਮਜਬੂਰਾ ਤੇਰਾ ਰਹੇਗਾ ਕੰਮ ਅਧੂਰਾ ਮੰਗੇ ਮੌਤ ਖੜਾ ਸਿੰਘ ਸੂਰਾ ਨੇਕ ਕਰਮ ਸੂਬਿਆਂ ਦਰਿਆਵਾਂ ਦੀ ਸੇਵਾ ਕਰਨੀ ਪੈਂਦੀ ਹੈ ਸਿੰਘਾਂ ਦਾ ਧਰਮ ਸੂਬਿਆ ਸਤਿ ਸ੍ਰੀ ਅਕਾਲ। ਅੱਗੇ ਕੀ ਹੋਇਆ ਜ਼ਿੰਦਗੀ ਰੀ ਤੇ ਕੱਲ ਨੂੰ ਫੇਰ ਇਸ ਤਰ੍ਹਾਂ ਇਹ ਲੜੀ ਹੁਣ ਲਗਾਤਾਰ ਚੱਲਦੀ ਜਾਣੀ ਅੱਗੇ। ਮੈਂ ਤੁਹਾਡਾ ਧੰਨਵਾਦ ਕਰਦਾ। ਗੁਰੂ ਕੇ ਕੀਰਤੀਆਂ ਨੂੰ ਵੀ ਸੁਣਦੇ ਜੇ, ਕਥਾਵਾਚਕ ਨੂੰ ਵੀ ਸੁਣਦੇ ਜੇ, ਸਾਡੇ ਜਥੇ ਨੂੰ ਸੁਣਦੇ ਜੇ, ਮਾਣ ਵੀ ਦਿੰਦੇ ਜੇ। ਗੁਰੂ ਤੁਹਾਡੇ ਤੇ ਰਹਿਮਤ ਕਰੇ, ਤਰਸ ਕਰੇ। ਅੰਮ੍ਰਿਤ ਵੇਲੇ ਜਾਗਣ ਦੀ ਦਾਤ ਮਹਾਰਾਜ ਖੁਸ਼ੀਆਂ ਦੇ ਨਾਲ ਤੁਹਾਨੂੰ ਨਵਾਜੇ। ਗੁਰੂ ਕਿਰਪਾ ਕਰੇ। ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦੇ ਹਾਂ। ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ। ਸੈਕਟਰੀ ਸਾਹਿਬ ਅਗਲਾ ਪ੍ਰੋਗਰਾਮ ਤੁਹਾਨੂੰ ਲਾਸ ਕਰਾਉਣਗੇ। ਰਾਗੀ ਸਾਹਿਬਾਨ ਸਾਰਿਆਂ ਦਾ ਧੰਨਵਾਦ। ਫਤਿਹ ਬੁਲਾਓ, ਕੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ। ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀਆਂ ਭਾਈ ਮਹਿਲ ਸੋਹਣਾ ਦੇ ਜਿਹੜਾ ਕਿ ਰੰਗ ਬੰਨ੍ਹ ਦਿੰਦੇ ਆ, ਕਿਉਂਕਿ ਬਹੁਤ ਚਿਰਾਂ ਤੋਂ ਕੌਮ ਦੀ ਸੇਵਾ ਕਰ ਰਹੇ ਆ। ਕਿਉਂਕਿ ਇਹਨਾਂ ਦੇ ਕੋਲ ਬਹੁਤ ਵੱਡੇ ਗੁਣ ਆ ਕਿ ਜਿਹੜਾ ਠੰਡਾ ਖੂਨ ਹੁੰਦਾ ਨਾ, ਉਹਨੂੰ ਜਿਵੇਂ ਆਪਾਂ ਥੋੜ੍ਹਾ ਜਿਹਾ ਤੇਜ਼ ਕਰ ਦਿੰਦੇ ਹਾਂ ਤਾਂ ਉਹ ਫਿਰ ਆਪੇ ਗਰਮ ਹੋਣ ਲੱਗ ਪੈਂਦਾ। ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਗੁਰੂ ਘਰ ਵਿੱਚ ਆ ਕੇ ਸੰਗਤਾਂ ਨੂੰ ਗੁਰੂ ਦੇ ਜਿਹੜਾ ਆਪਣਾ ਇਤਿਹਾਸ ਆ ਉਹਨੂੰ ਜੋੜਨ ਦਾ ਬਹੁਤ ਬਹੁਤ ਧੰਨਵਾਦੀ। ਕੱਲ੍ਹ ਦਾ ਪ੍ਰੋਗਰਾਮ ਸੇਮ ਹੀ ਆ, ਜਿਸ ਹਿਸਾਬ ਨਾਲ ਆਪਾਂ ਅੱਜ ਸੀਗਾ ਇਹ ਹਿਸਾਬ ਨਾਲ ਸਾਰੇ ਚੱਲਾਂਗੇ। ਹੁਣ ਮੈਂ ਬੇਨਤੀ ਕਰੂੰਗਾ ਭਾਈ ਸਾਹਿਬ ਨੂੰ ਆਨੰਦ ਸਾਹਿਬ ਦੀਆਂ 6 ਪੌੜੀਆਂ ਪੜ੍ਹ ਕੇ ਆਪਾਂ ਅਰਦਾਸ ਨਾਲ ਜੁੜਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਇਹ ਮਨ ਮੇਰਿਆ ਤਜ ਸਭ ਸਵਾਰਣਾ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਸਾਰੀ। ਕਹੇ ਨਾਨਕ ਮਨ ਮੇਰੇ ਸਦਾ ਰਹੂੰ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨਹਿਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰੂ ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਬੇਟੋ। ਜਿਸ ਦੀਆਂ ਇਹ ਵਡਿਆਈਆਂ ਕਹੇ ਨਾਨਕ ਸੁਣੋ ਸੰਤ ਹੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗੀ ਹੋ
ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਈ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਸਗਲ ਸਮਗਰੀ ਤੁਮਰੈ ਸੂਤਰ ਤਾਰੀ। ਤੁਮ ਤੇ ਤੁਮਰੀ ਗਤ ਮਿਤ ਤੁਮ ਹੀ ਜਾਨੀ। ਨਾਨਕ ਦਾਸ ਤੁਮਰੀ ਗਤ ਮਿਤ ਤੁਮ ਹੀ ਜਾਨੀ। ਨਾਨਕ ਦਾਸ ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨਾਮ ਸਿਮਰਉ ਸ਼੍ਰੀ ਹਰਿ ਰਾਇ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਆ ਘਰ ਨਉ ਦਿਆਵੈ ਤਾਈ। ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜਪੀਆਂ ਤਪੀਆਂ। ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ। ਦੇਖ ਕੇ ਅੰਡੜ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ ਦਿੱਤੇ ਬੰਦ ਬੰਦ ਕਟਾਏ। ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੇ ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਪਾਦਾ ਰੱਖਾ ਆਪ ਵਾਹਿਗੁਰੂ ਹੈ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ।
ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਬਾਣ ਨਿਤਾਣਿਆਂ ਦੇ ਤਾਣ ਨਿਉਟਿਆਂ ਦੀ ਓਟ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਓ। ਸੰਧਿਆ ਸਮੇਂ ਦੇ ਰਾਤਰੀ ਦੇ ਦੀਵਾਨ ਗਦਰੀ ਬਾਬਿਆਂ ਦੇ ਪਾਵਨ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਸਟੋਕਟਨ ਵਿਖੇ ਸਜਾਏ ਗਏ ਪਾਤਸ਼ਾਹ ਜੀਓ ਸਮੁੱਚੇ ਦੀਵਾਨ ਸਾਲਾਨਾ ਮਹਾਨ ਗੁਰਮਤਿ ਸਮਾਗਮ ਬਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੇ ਮਾਵਾਕ ਅਨੁਸਾਰ ਪਾਤਸ਼ਾਹ ਜੀਓ। ਖਾਲਸਾ ਸਾਜਨਾ ਪ੍ਰਗਟ ਦਿਵਸ ਵੈਸਾਖੀ ਦੇ ਦਿਹਾੜੇ ਨੂੰ ਸੰਬੰਧਿਤ ਸਤਿਗੁਰੂ ਜੀਓ ਆਪ ਜੀ ਦੀ ਮਹਾਨ ਬਖਸ਼ੇ ਕਿਰਪਾ ਦਿਆਲਤਾ ਸਦਕਾ ਅਤੇ 27ਵੇਂ ਮਹਾਨ ਨਗਰ ਕੀਰਤਨ ਨੂੰ ਸਮਰਪਿਤ ਆਪ ਜੀ ਦੀ ਬਖਸ਼ਿਸ਼ ਕਿਰਪਾ ਦਿਆਲਤਾ ਸਦਕਾ ਸਮੁੱਚੇ ਦੀਵਾਨਾਂ ਦੀ ਪਾਤਸ਼ਾਹ ਜੀਓ ਆਪ ਜੀ ਨੇ ਅੱਜ ਦੇ ਰਾਤਰੀ ਦੇ ਦੀਵਾਨਾਂ ਦੀ ਸੇਵਾ ਬਖਸ਼ਿਸ਼ ਕੀਤੀ। ਪਾਤਸ਼ਾਹ ਜੀਓ ਆਪ ਜੀ ਦੀ ਮਿਹਰ ਬਖਸ਼ੇ ਕਿਰਪਾ ਦਿਆਲਤਾ ਸਦਕਾ ਸੋਦਰ ਰਹਿਰਾਸ ਸਾਹਿਬ ਦੀ ਪਾਵਨ ਬਾਣੀ ਦੇ ਨਿਤਨੇਮ ਉਪਰੰਤ ਆਰਤੀ ਸ਼ਬਦ ਕੀਰਤਨ ਗੁਰ ਸ਼ਬਦ ਕਥਾ ਵਿਚਾਰ ਪਾਤਸ਼ਾਹ ਜੀਓ ਆਪ ਜੀ ਦੇ ਵੱਲੋਂ ਦਰੋਂ ਘਰੋਂ ਵਰਸਾਏ ਹੋਏ ਕਵੀਸ਼ਰ ਸਿੰਘਾਂ ਵੱਲੋਂ ਪਾਤਸ਼ਾਹ ਜੀਓ ਗੁਰ ਇਤਿਹਾਸ ਗੁਰਮਤਿ ਵਿਚਾਰਾਂ ਸ਼ਹੀਦਾਂ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਪਾਤਸ਼ਾਹ ਜੀਓ ਪਾਵਨ ਬਾਣੀ ਦਾ ਪਾਠ ਕਥਾ ਕੀਰਤਨ ਨਿਤਨੇਮ ਕਰਦਿਆਂ ਗੁਰ ਇਤਿਹਾਸ ਬੋਲਦਿਆਂ ਬੇਅੰਤ ਭੁੱਲਾਂ ਗੁੰਮ ਵਾਸਤੇ ਸਤਿਗੁਰੂ ਜੀਓ ਸੋਝੀ ਸੁਮਤ ਪ੍ਰਦਾਨ ਕਰਨੀ। ਜਿਨ੍ਹਾਂ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਗੁਰੂ ਕੇ ਲੰਗਰ ਦਰਬਾਰਾਂ ਵਿੱਚ ਸੇਵਾਵਾਂ ਭਟਾਵਾਂ ਕੀਤੀਆਂ ਪਾਤਸ਼ਾਹ ਜੀਓ ਸਮੁੱਚੀਆਂ ਸੰਗਤਾਂ ਦੀਆਂ ਹਰ ਪ੍ਰਕਾਰ ਦੀਆਂ ਸੇਵਾਵਾਂ ਭਟਾਵਾਂ ਪ੍ਰਵਾਨ ਕਰਨੀਆਂ। ਜਿਨ੍ਹਾਂ ਸੰਗਤਾਂ ਨੇ ਪਾਤਸ਼ਾਹ ਜੀਓ ਚੱਲ ਰਹੇ ਸਮੁੱਚੇ ਸਮਾਗਮਾਂ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀਆਂ ਸੇਵਾਵਾਂ ਕੀਤੀਆਂ ਪਾਤਸ਼ਾਹ ਜੀਓ ਸਮੁੱਚੀਆਂ ਸੰਗਤਾਂ ਦੀਆਂ ਹਰ ਪ੍ਰਕਾਰ ਦੀਆਂ ਸੇਵਾਵਾਂ ਭਟਾਵਾਂ ਪ੍ਰਵਾਨ ਕਰਨੀਆਂ। ਗੁਰਮਤਿ ਅਨੁਸਾਰ ਸਭ ਦੇ ਕਾਰਜ ਰਾਸ ਕਰਨੇ ਦਰੋਂ ਘਰੋਂ ਗੁਰਸਿੱਖੀ ਸੇਵਾ ਸਿਮਰਨ ਨਾਮ ਦੀ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਨੀ। ਪਾਤਸ਼ਾਹ ਜੀਓ ਪਾਵਨ ਦਰਬਾਰ ਵਿੱਚ ਸਮੁੱਚੀਆਂ ਸੰਗਤਾਂ ਵੱਲੋਂ ਤਿਹਾਵਲ ਕੜਾ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ। ਦਰ ਪ੍ਰਵਾਨ ਹੋਵੇ ਪ੍ਰਵਾਨ ਪ੍ਰਸ਼ਾਦ ਸੰਗਤ ਵਿੱਚ ਵਰਤੇ ਜੋ ਛਕੇ ਆਪ ਜੀ ਦਾ ਨਾਮ ਜਪੇ। ਪਾਤਸ਼ਾਹ ਜੀਓ ਕਿਰਪਾ ਕਰੋ ਦਰ ਆਈ ਸੰਗਤ ਨੂੰ ਪਾਵਨ ਇਲਾਹੀ ਸ਼੍ਰੀ ਮੁਖ ਵਾਕ ਬਖਸ਼ਿਸ਼ ਕਰਕੇ ਨਿਹਾਲ ਕਰੋ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਪਈ ਅਕਾਲ ਕੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲ ਬੋਚੈ ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਆਕੀ। ਖਵਾਰ ਹੋਈ ਸਭ ਮਿਲਾਂਗੇ ਬਚੇ ਖਵਾਰ ਹੋਈ ਸਭ ਮਿਲਾਂਗੇ ਬਚੇ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਦੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਸੁਖੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਂ ਕੈ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਂ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਨ। ਸਹਿਜ ਸਮਾਵਨ ਸੰਗ ਰਹਾਉ, ਜਨ ਕੇ ਚਰਨ ਵਸੈ ਮੇਰਹੀਆ ਰੈ। ਸੰਗ ਪੁਨੀਤਾ ਦੇਹੀ, ਜਨ ਕੀ ਧੂਰ ਦੇਹੋ ਕਿਰਪਾ ਨਿਧ। ਨਾਨਕ ਕੈ ਸੁਖ ਏਹੀ, ਜਨ ਕੇ ਚਰਨ ਵਸੈ ਮੇਰਹੀਆ ਰੈ। ਸੰਗ ਪੁਨੀਤਾ ਦੇਹੀ, ਜਨ ਕੇ ਧੂਰ ਦੇਹੋ ਕਿਰਪਾ ਨਿਧ। ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੁਹਿਲਾ ਰਾਗ ਗੌੜੀ ਦੀਪ ਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਤਿਤ ਕਰ ਗਾਵੋ ਸੋਹਿਲਾ, ਸਿਵਰਿਓ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਹੋਂ ਵਾਰੀ ਜਿਤ ਸੋਹਿਲੈ, ਸਦਾ ਸੁਖ ਹੋਏ ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ, ਦੇਖੇਗਾ ਦੇ ਬਣਿਹਾਰ। ਤੇਰੇ ਦਾਨੇ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸੁਮਾਰ। ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ। ਦੇਹੋ ਸੱਜਣ ਸੀਸੜੀਆਂ, ਜਿਉ ਹੋਵੈ ਸਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ, ਸਦੜੇ ਨਿਤ ਪਵਨ। ਸਦਨਹਾਰਾ ਸਿਮਰੀਐ ਨਾਨਕ, ਸੇ ਦੇ ਆਵਨ। ਰਾਗ ਆਸਾ ਮਹੱਲਾ ਪਹਿਲਾ। ਛੇ ਕਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ ਰਹਾਉ। ਵਿਸਵੇ ਚਸਿਆ ਘੜੀਆਂ ਪਹਿਰਾ, ਤਿੱਤੀ ਵਾਰੀ ਮਾਉ ਹੋਆ। ਸੂਰਜ ਏਕੋ ਰੁਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹੱਲਾ ਪਹਿਲਾ।
ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਲਿਆਨ ਲੋ ਪਾਵਨ ਚਵਰੋ ਕਰੇ ਸਗਲ ਬਨ ਰਾਏ ਫੂਲੰਤ ਜੋਤੀ ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ ਅਨਹਤਾ ਸ਼ਬਦ ਬਾਜੰਤ ਭੇਰੀ ਰਹਾਉ ਸਹਸ ਤਵ ਨੈਨੂ ਨਨ ਨੈਨ ਹੈ ਤੋਹਿ ਕਉ ਸਹਸ ਮੂਰਤ ਨਨਾ ਏਕ ਤੋਹੀ ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਸ ਤਵ ਗੰਧਿਵ ਚਲਤ ਮੋਹੀ ਸਭ ਮੈਂ ਜੋਤ ਜੋਤ ਹੈ ਸੋਏ ਤਿਸਦੈ ਚਾਨਣ ਸਭ ਮੈਂ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ ਜੋ ਤਿਸ ਭਾਵੈ ਸੋ ਆਰਤੀ ਹੋਏ ਹਰ ਚਰਨ ਕਮਲ ਮਕਰੰਦ ਲੋਭਿਤ ਮਨੋ ਅਨ ਦਿਨੋ ਮੋਹਿ ਆਹੀ ਪਿਆਸਾ ਕਿਰਪਾ ਜਲ ਦੇਹੇ ਨਾਨਕ ਸਾਰੰਗ ਕੋ ਹੋਏ ਜਾਤੇ ਤੇਰਾ ਨਾਈ ਵਾਸਾ ਰਾਗ ਗੌੜੀ ਪੂਰਬੀ ਮਹੱਲਾ ਚੌਥਾ ਕਾਮ ਕ੍ਰੋਧ ਨਗਰ ਬੋ ਭਰਿਆ ਮਨ ਸਾਧੂ ਖੰਡਲ ਖੰਡਾਹੇ ਪੂਰਬ ਲਿਖਤ ਲਿਖੇ ਗੁਰ ਪਾਇਆ ਮਨ ਹਰ ਲੈ ਮੰਡਲ ਮੰਡਾਹੇ ਕਰ ਸਾਧੂ ਅੰਜਲੀ ਪੁਨ ਵੱਡਾ ਹੈ ਕਰ ਡੰਡੋਤ ਪੁਨ ਵੱਡਾ ਹੈ ਰਹਾਉ ਸਾਖਤ ਹਰ ਸਾਧਨ ਜਾਣਿਆ ਤਿਨ ਅੰਤਰ ਹੋ ਮੈਂ ਕੰਡਾ ਹੈ ਜਿਉ ਜਿਉ ਚਲੇ ਚੁਬੈ ਦੁਖ ਪਾਵੈ ਜਮ ਕਾਲ ਸਹਿ ਸਿਰ ਡੰਡਾ ਹੈ ਹਰ ਜਨ ਹਰ ਹਰ ਨਾਮ ਸਮਾਣੇ ਦੁਖ ਜਨਮ ਮਰਨ ਭਉ ਖੰਡਾ ਹੈ ਅਬਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ ਹੈ ਹਮ ਗਰੀਬ ਮਸਕੀਨ ਪਾਵ ਤੇਰੇ ਹਰ ਰਾਖ ਰਾਖ ਵਡ ਵੱਡਾ ਹੈ ਜਨ ਨਾਨਕ ਨਾਮ ਆਧਾਰ ਟੇਕ ਹੈ ਹਰ ਨਾਮੇ ਹੀ ਸੁਖ ਮੰਡਾ ਹੈ ਰਾਗ ਗੌੜੀ ਪੂਰਬੀ ਮਹੱਲਾ ਪੰਜਵਾ ਕਰੋ ਬੇਨੰਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਵੇਲਾ ਇਹਾਂ ਖਾਟ ਚਲੋ ਹਰ ਲਾਹਾ ਆਗੇ ਬਸਨ ਸੁਹੇਲਾ ਔਦ ਕਟਹਿ ਦਿਨ ਸੁਰੈਣਾਰੇ ਮਨ ਗੁਰ ਮਿਲ ਕਾ ਸਵਾਰੇ ਰਹਾਉ ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ ਜਿਸੈ ਜਗਾਏ ਪੀ ਆਵੈ ਹੋ ਰਸ ਅਕਥ ਕਥਾ ਤਨ ਜਾਨੀ ਜਾ ਕੋ ਆਏ ਸੋਈ ਬਿਹਾਜੋ ਹਰ ਗੁਰ ਤੇ ਮਨੈ ਬਸੇਰਾ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨਾ ਹੋਏ ਗੋ ਫੇਰਾ ਅੰਤਰ ਜਾਮੀ ਪੁਰਖ ਵਿਦਾਤੇ ਸ਼ਰਧਾ ਮਨ ਕੀ ਪੂਰੇ ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਤੁਰੇ ਅੰਤਰ ਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਤੁਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਧ ਆਗੇ ਅਰਦਾਸ ਹਮਾਰੀ ਜੀਓ ਸਭ ਤੇ ਕਹੋ ਨਾਨਕ ਸਭ ਗੁਰੂ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੀਨ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ ਅਰਜਨ ਹਰ ਗੋਬਿੰਦ ਨੋ ਸਿਮਰਉ ਸ਼੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਧਿਆਈਆ ਜੇ ਡਿਠੈ ਸਭ ਦੁਖ ਜਾਏ ਤੇਗ ਬਹਾਦਰ ਸਿਮਰਿਆ ਕਰ ਨਉਣ ਦਿਆਵੈ ਤਾਏ ਸਭ ਥਾਈ ਹੋਈ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਣ ਨਿਤਾਣੇ ਦੇ ਤਾਂ ਨਿਉਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਜੀ ਦੀ ਕਿਰਪਾ ਸਦਕਾ ਸੰਧਿਆ ਸਮੇਂ ਦੇ ਰਾਤਰੀ ਦੇ ਦੀਵਾਨਾਂ ਦੀ ਸਮਾਪਤੀ ਤੋਂ ਉਪਰੰਤ ਆਪ ਜੀ ਦੇ ਪਾਵਨ ਸਰੂਪ ਜੀ ਦੀ ਸੇਵਾ ਸੰਭਾਲ ਸੋਹਿਲਾ ਬਾਣੀ ਦੇ ਪਾਠ ਕਰਵਾਦਾ ਘਾਟਾ ਸਤਿਗੁਰੂ ਜੀ ਭੁੱਲ ਚੁੱਕ ਮਾਫ ਕਰਨੀ ਚਾਰ ਪਹਿਰ ਦਿਨ ਆਪ ਜੀ ਦੇ ਭਾਣੇ ਅੰਦਰ ਬਤੀਤ ਹੋਇਆ ਰਹਿਣ ਲੱਗੀ ਭਾਣੇ ਅੰਦਰ ਬਤੀਤ ਕਰਾਉਣੀ ਆਪ ਜੀ ਦੀ ਸੁਖਾਸਨ ਤਿਆਰ ਹਨ ਆਪ ਜੀ ਵਿਰਾਜਮਾਨ ਹੋ ਅੰਮ੍ਰਿਤ ਵੇਲੇ ਦੇ ਜਾਗਣੀ ਦਰਸ਼ਨ ਦੀਦਾਰੇ ਸੇਵਾ ਸਿਮਰਨ ਨਿਤਨੇਮ ਦੀ ਦਾਤ ਬਖਸ਼ੇ ਕਰਨੀ ਆਗਿਆ ਬਖਸ਼ੋ ਜੀ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਥੇ ਜਾਏ ਬਹਿ ਮੇਰਾ